होगी भाभी तैयार? हाँ हरप्रीत तैयार तो होगी। भाभी बाल ही सोहनी लगी इन्नी है। थैंक यू। आ जा बह जा। भाभी जी लग गया? वैसे तो लग गया जी, सारी बहुत वधिया, पर फिर भी घर दियां दी आदत तो माड़ी मोटी आउंदी है मैनू। तैनू पता भाभी आ दिन दा मैं बाला डीक करी आंदी सी, मैं तो बाला चा भी मेरी भाभी आ गई। हुंदा ही है भैणां नूं चा, हुण जिवें मेरे भरा ते मैनू भी तो चा हैगा भी कदों व्याहिया जाऊगा, कदों मेरी भरजाई आऊगी, है एक सहेली बन जांदी है ना। हाँ जी भाभी, पर भाभी मैं तो हुक्म चलाया करूंगी, मैं कोई काम नहीं करना, मैं तो बह के खाया करूंगी सारा कुछ। चंगा कोई ना, चला ली तू हुक्म है, आही तो देना है तेरे, कोई गल नहीं जिवें तू क्या करेंगी मैं तो उवें कर लिया करूंगी। मैं तो मजाक करी नहीं है भाभी, कोई ना सारा काम कराया करूंगी तेरे नाल। ना ना तू तो ओदी पढ़ाई ते ध्यान दे, काम तो मैं आपे कर लिया करूंगी। मम्मी और की करी जांदे आ? कुछ नहीं बस तैयारी करी जांदे रोटियां दी। अच्छा किन्ने के जने आए बाहर? बाबा है नहीं कि अपने अपनी आ। अच्छा फिर तो हाँ ठीक है। ते नाले भाभी मैं कहंदी सीगी बाहर जाके मिठिया रोटियां बनाने, जो कोई भी काम ना समझ आवे ना पुआ नु जा मम्मी नु पूछ ली। कोई गल नहीं तू फिक्र ना कर, बाकी मैं मम्मी ने भी कहता सीगा, कहने कोई गल नहीं सानू पूछ ली, बाकी हूं तो मैनू आउंदा ही है सारा कुछ, मैं बना लूंगी। वैसे तो कई बार जे मम्मी तो डर लगे मैनू जा पुआ नु पूछ ली। ना ना मम्मी तो कदों डरना, मम्मी दा सुभाअ तो इन्ना वधिया। मम्मी वधिया तो है, कई बार ऊं हो जांदा ना। ना तू मैनू ऐ दस, व्याह तो दूजे दिन कॉलेज वग गई है, भाभी मेरे तो पहले नहीं जी लगदा, चल ऐ सी तू हुंदी तेरे नाल गल्लां कर लेंदी। चल भाभी तेनूं पता था किन्नी छुट्टियां बज गईआं सी, पहलां उधर भूआ दा उधर कराया आपां, फिर मैं इधर आई, बस छुट्टियां किन्नियां हो गईआं सी, कुछ टेस्ट जे चली जांदे ने। अच्छा चार दिन हुण तां लाएंगी इत्थे? हाँ हुण मैं लै के जाऊंगी। मैं तेनूं आए कहनी आ तू रही इत्थे पै, इत्थों वग जा करी कॉलेज, फिर भाभी उधर भूआ कल्ली रह जांदी, तेनूं पता तां हैगा। इत्थे मेरा भी नहीं कहना जी लगना। चल कुछ तू होएगी, चल तू ऐ भैणा वर्गा अपना तां है। कोई ना मैं आ जाया करूंगी, कुछ पता कि शुरू तो मैं भूआ कोल ही रही हाँ। अच्छा हाँ चल कोई गल नहीं, फिर गेड़ा मार जाया करी है। ठीक है, कोई ना तू भी आ जाया करी। हाँ कोई गल नहीं, मेरे पेके भी उत्थे है, मेरा तो गेड़ा वजदा ही रहूगा उत्थे। तो सोरे भी उत्थी है तेरे। हाँ चल चल मैं आनी है, मैंने एक बार दस दे जो मम्मी और ने बुलाया ना मैनू, तो मैंने लै जी कोई ना सद मैं के। तेन बुलाना आ जाऊंगी भाभी। ठीक चंगा है, संगी ना आपदा ही घर है। चंगा ठीक है ना, वो तो सारे किन्ने वधिया, किन्ना करदे आ मेरा, मैं तो देखो जमी जवाकरी जी है, किन्ना मोह करदी आ, बस हमेशा एवं ही रवे, कोई फिक ही ना पवे साडे रिश्तियां च। आ ले बन गई दाल? हाँ बस थोड़ी जी कसरत दाल सा। अच्छा बन जाती है बस। तो आटा उटा गुन लिया? हाँ आटा गुनना ही पेगा, मैं तो कह रही थी भी आप 5-7 घर इन्हों चीज़ें आवेंगे आप। हाँ बस जिन्नियाँ सोडे आउंदियाँ ने सरीका कबीला बनता उन्नी तो फिर देनी पैनी है। हाँ नाले 5-5 रोटियां पहले ला दूगी वह, बाकी फिर आप कर लेंगे। चल कोई नहीं जे हरप्रीत लग जू नाल आई तो। हाँ बनाया तो बना लैनिया, नहीं फिर आप पका लेंगे। चल सगनी है आहो ते बाय मारनु हरप्रीत नु। हरप्रीत ते साथ में लाउनी है जमनिंदर नु साथ के ले आ, पुत रोटी तैयार करनी है, फिर के वेला हो जन ले आनी है। होगी तैयारी सारी? हां तैयारी होगी, बस चल मैं बुला के लेनी है। बना लो फिर बंडे आवांगे आप दोनों, चल बड़ांगे। चल नाले आए हैं हरप्रीत आज इत्थे होर, ते फिर असि भी आज हुण भाई जावांगे, बहुत दिन हो गए सानू बैठे नु। चल कोई नहीं भने, बस आही सीगा मेनू तां भी चल इह चुल्ले चौंके चढ़ जे ते फिर आपदा जिवें मर्जी कम करी जावे। ओ मैं तैनू आए कहंदी सी मैं क्या भी जे मैं इतने हाँ तो जे ये जा आँदी एक अद्धा दिन भी राजपाल फोन कर देंगे आप। देख ला फिर तू गल करके हम तू जो हिसाब करना कम वह देख ला। हाँ भी ना जाते ना अस भग जाएंगे है ना। ये तो गल है, मैंने भैन आए कहनी सी, कहनी भी तू सत श्रीकाल पुत सत्या भी आए कहनी सी भी तुम दस दौ भी फिर मैं राजपाल भेजूंगी। चल कोई नहीं तू आप हाँ कम नेड़ लिए फिर फोन कर दी। आहो आ जा पुत तू उठ खड़ा इतों ला मैं उठती आ दाल जी परे तार दे ला के पतीली इधर आ जा पुत बह जा हरप्रीत तू पेड़े पूड़े करा दे नाल करा देने पूड़े। आहो आ तवा तार दे पुत उधर गर्म हो जाए। चल आ के हो जा उरे मेरे कन्नी कर दी। हां कोई ना पुत छोटे छोटे पेड़े कर लो केरा पहले टेंशन करी जांदी आ ला टेंशन का दी है करे की रोटियां नहीं पकाउंदी इना ता काम करदी है तू नहीं रोटियां ता पकाउनी है फिर भी ऐ फिकर जी हो जांदी कुछ गलती ना फिकर गलती है ते फिर की है होर ना कुछ नहीं हुंदा जहे जियां आउंदियां ला देख रा तू केड़ा बगाने करे आएगी हैं भी तैनू डर है किसी चीज दा नहीं नहीं पुआ जी ऐ तैनू। हां कोई ना पका ला पुत डरी जा नहीं हुंदा आपदा घर है सहज मैं तेरा बना ला जहे जियां बनदियां बस नाले तेरा हुण तेरा ही है काम सारा केड़ा कोई तां इत्थे होर बनाउणा किसे ने। हां जी पुआ जी थोड़ा कर बाला कर पुत देख सानू तां कहण दी लोड़ ही नहीं तू आप ही समझदार है।
ਤੇ ਤੂੰ ਮੇਰੀ ਗੱਲ ਸੁਣ ਵੀ ਆਪਾਂ ਹਾ ਕਰਕੇ ਰੋਟੀ ਰੋਟੀ ਬਣਵਾ ਕੇ ਤੇ ਆਪਾਂ ਚੱਲਾਂਗੇ। ਹਾਂ ਭੂਆ ਮੈਂ ਰਾਜਪਾਲ ਨੂੰ ਪੁੱਛਦੀ ਆ ਮਨਿੰਦਰ ਜੇ ਉਹ ਆ ਗਿਆ ਤਾਂ ਤੂੰ ਇੱਕ ਦਿਨ ਜਾ ਆਈ ਪੁੱਤ। ਭੂਆ ਜੀ ਤੁਸੀਂ ਰਹਿ ਪੈਂਦੇ ਨਹੀਂ ਹੁਣ ਪੁੱਤ ਕਿੰਨੇ ਦਿਨ ਤਾਂ ਹੋ ਗਏ ਮੈਨੂੰ ਇੱਥੇ ਬੈਠੀ ਨੂੰ ਤੇ ਹੁਣ ਤੈਨੂੰ ਸੁੱਖ ਨਾਲ ਰੋਟੀ ਲਾਤਾ ਤੇ ਹੁਣ ਆਪਦਾ ਕਰਿਓ ਨੌ ਸੱਸ ਕੰਮ ਧੰਦਾ ਤੇ ਅਸੀਂ ਵੀ ਆਪਦਾ ਘਰ ਸੰਭਾਲ ਗਏ ਜਾ ਕੇ। ਰਾਜਪਾਲ ਨੂੰ ਫੋਨ ਕਰਦੀ ਆ ਚੰਗਾ। ਹਾਂ ਕਰ ਲੋ। ਹਾਂ ਜੇ ਉਹ ਆ ਗਿਆ ਤਾਂ ਫਿਰ ਆਪਾਂ ਉਹਦੇ ਨਾਲ ਹੀ ਭੱਜ ਚੱਲਾਂਗੇ ਸਾਰੇ ਇਕੱਠੇ। ਠੀਕ ਹੈ ਕਹਿੰਦੇ ਸੀਗੇ ਵੀ ਸ਼ਾਇਦ ਆਉਣਗੇ ਉਹ। ਕਹਿੰਦੇ ਸੀ ਆਇਆ ਸੀ ਫੋਨ? ਹਾਂਜੀ ਕੀਤੀ ਸੀਗੀ ਮੈਂ ਗੱਲ। ਅੱਛਾ ਉਹ ਤੇਰੀ ਮੰਮੀ ਕਹਿੰਦੀ ਸੀ ਵਧੀਆ ਜਦੋਂ ਆ ਕੇ ਨਾਲ ਹੀ ਵਗ ਜੂਗੇ ਤੇ ਫਿਰ ਦੋ ਚਾਰ ਦਿਨਾਂ 'ਚ ਅਸੀਂ ਲੈ ਆਵਾਂਗੇ। ਮੇਰੀ ਗੱਲ ਸੁਣ ਮੈਨੂੰ, ਜਿਹੜੀ ਕੋਈ ਮੈਨੂੰ ਦੋ ਸਿਰ ਭਾਜੀ ਪਾਉਣੀ ਆ ਤੇ ਮੇਰਾ ਲੀੜਾ ਕੱਪੜਾ ਉਹ ਤਿਆਰ ਕਰ ਦੇ। ਚਲੋ ਉਹ ਤਾਂ ਮੈਂ ਕਰ ਦਿੰਦੀ ਆ, ਕੋਈ ਗੱਲ ਨਹੀਂ। ਮੰਮੀ ਬਾਬਾ ਸਾਰੀ ਪਾ ਦਈਏ, ਕਾਲਜ 'ਚ ਵੀ ਲੈ ਕੇ ਜਾਊਂਗੀ ਮੈਂ ਕੁੜੀਆਂ ਨੂੰ। ਚੰਗਾ ਲੈ ਜੀ। ਆਹੋ ਤੂੰ ਲੈ ਕੇ ਜਾਈਂ ਕਾਲਜ। ਖਾਲੀ ਹੱਥ ਹੀ ਆ ਗਈ ਕਹਿੰਦੀ ਕਾਲਜ। ਚਲ ਚੰਗਾ ਮੈਂ ਕਰਦੀ ਆ ਤਿਆਰੀ। ਉਹਦੇ ਤੈਨੂੰ ਕਾਲੀ ਸੀਗੀ ਨਾ ਪੁੱਤ ਤਾਂ ਕਰਕੇ। ਚਲ ਮੈਂ ਵੀ ਫਿਰ ਕਰਾਂ, ਹੋ ਤੇ ਬਣਾ ਦੋ ਤੁਸੀਂ ਫਿਰ, ਮੈਂ ਆਪਾਂ ਫੜਾ ਆਵਾਂਗੇ। ਨਹੀਂ ਮੈਂ ਫੜਾ ਆਵਾਂ ਕੱਲੀ ਸਾਰੇ ਘਰਾਂ। ਚੰਗਾ ਬਸ ਪਕਾ ਲਓ ਪੁੱਤਰ, ਆਮਦਾਰੀ ਨਾਲ ਕਾਲ ਨਹੀਂ ਹੈਗੀ। ਤੇ ਮੈਂ ਚੱਕ ਲਾਂ ਆਪਦਾ ਲੀੜਾ ਕੱਪੜਾ ਵੀ ਤੇ ਧੋਣ ਵਾਲੇ ਵੀ ਕੱਪੜੇ ਧੋਤੇ ਜਿਹੜੇ ਉੱਥੇ, ਕਰ ਲਾਂ ਇਕੱਠੇ। ਚੰਗਾ ਨਾਲੇ ਫੋਨ ਕਰ ਲਾਂ ਰਾਜਪਾਲ ਨੂੰ। ਕੋਈ ਨਹੀਂ ਪਕਾ ਲਓ ਫਿਰ ਮੈਂ ਵੰਡਿਆ। ਚੰਗਾ ਠੀਕ ਹੈ। ਹਰਪ੍ਰੀਤ ਰੋਟੀਆਂ ਠੀਕ ਹੈ ਨਾ? ਇੱਡੀਆਂ ਇੱਡੀਆਂ ਨਹੀਂ ਨਹੀਂ ਸਹੀ ਆ, ਹੈਂ ਬਣਾ ਦੋ ਬਸ। ਵਾਲੀਆਂ ਵੱਡੀਆਂ ਤਾਂ ਨਹੀਂ ਹੈਗੀਆਂ? ਨਹੀਂ ਨਹੀਂ ਮੈਨੂੰ ਤਾਂ ਡਰ ਜਾਂ ਲੱਗਿਆ ਨਾ ਮੈਂ। ਅੱਛਾ ਚਲ ਫਿਰ ਤਾਂ ਕੋਈ ਗੱਲ ਨਹੀਂ, ਬਟ ਹੌਲੀ ਹੌਲੀ ਲਾ ਦਿੰਦੇ ਹਾਂ। ਇਹ ਤਾਂ ਹੈ, ਕੰਮ ਤਾਂ ਹੁਣ ਤਾਂ ਸਾਰੇ ਕੀਤੇ ਹੋਏ ਆ, ਪਰ ਫਿਰ ਵੀ ਜੇ ਸਹੁਰੇ ਘਰੇ ਜਾਂਦੇ ਆ ਨਾ ਉਹ ਤਾਂ ਡਰ ਜਿਹਾ ਲੱਗਦਾ ਹੀ ਹੁੰਦਾ। ਨਹੀਂ ਪਤਾ ਕਿਹੜੀ ਗੱਲ 'ਚ ਨੁਕਸ ਕੱਢਦਾ। ਨਾ ਨਾ ਆਪਣੇ ਭਾਬੀ ਤੂੰ ਠੀਕ ਹੈ ਜੀ, ਜਿਵੇਂ ਤੁਸੀਂ ਕਹੋ। ਜੇ ਤੈਨੂੰ ਕੋਈ ਕੁਛ ਕਹਿਣ ਵੀ ਲੱਗਿਆ ਨਾ ਮੈਨੂੰ ਕਰਦੀ ਫੋਨ, ਮਿੰਟ 'ਚ ਭੱਜੀ ਆਉਂਗੀ ਮੈਂ। ਆਹੋ ਠੀਕ ਹੈ, ਤੂੰ ਤਾਂ ਥਾਣੇਦਾਰ ਨਹੀਂ ਹੈ ਨਾ ਕਰਦੀ। ਹੋਰ ਲਾਡਲੀ ਹੈ ਮੈਂ। ਠੀਕ ਹੈ ਜੀ, ਜਿਵੇਂ ਤੁਸੀਂ ਕਹੋ। ਹੁਣ ਤਾਂ ਤੂੰ ਨਨਾਣ ਆ ਮੇਰੀ। ਇੰਨਾ ਚਾਹ ਹੁੰਦਾ ਜੀ 5 ਦਿਨਾਂ ਪਹਿਲਾਂ ਤਿੱਥ ਤਿਉਹਾਰ ਦਾ ਦੇਖ ਲਾ, ਅੱਜ ਪਤਾ ਹੀ ਲੱਗਦਾ ਦੁਸਹਿਰਾ ਆ ਗਿਆ। ਮਨਿੰਦਰ ਦਾ ਕਿਵੇਂ ਫੋਨ ਆ ਗਿਆ? ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਮਨਿੰਦਰ, ਕਿਵੇਂ ਆ? ਠੀਕ ਹੈ ਵੀਰੇ, ਤੁਸੀਂ ਸੁਣਾਓ ਤੁਸੀਂ ਕਿਵੇਂ ਹੋ? ਵਧੀਆ ਵਧੀਆ। ਹੋਰ ਠੀਕ ਆ ਸਾਰੇ ਘਰੇ? ਹਾਂ ਹਾਂ। ਹੋਰ ਮੰਮੀ ਕਿਵੇਂ ਆ? ਠੀਕ ਆ ਸਭ। ਅੱਛਾ ਕੀ ਕਰੀ ਜਾਂਦੇ ਸੀ? ਕੁਛ ਨਹੀਂ, ਚਾਹ ਪੀ ਜਾਂਦਾ ਸੀ। ਅੱਛਾ ਉਹ ਨਾ ਮੈਂ ਤੁਹਾਨੂੰ ਐ ਪੁੱਛਦੀ ਸੀ ਅੱਜ ਤੁਸੀਂ ਆਉਂਗੇ ਲੈਣ ਮੈਨੂੰ। ਕਿਉਂ ਅੱਜ ਕੀ ਸੀ? ਲੈ ਅੱਜ ਕੀ ਹੋਣਾ ਸ਼ਮ ਲੈਣ ਨਹੀਂ ਹੁੰਦੇ ਵਿਆਹ ਤੋਂ ਬਾਅਦ ਹੈ ਹੁਣ। ਅੱਛਾ ਮੈਂ ਆਵਾਂ? ਇਹ ਹੋਰ ਨਾਲ ਤੂੰ ਕਹਿੰਦਾ ਸੀ ਮੰਮੀ ਵੀ ਆਊਗੀ, ਉੱਤੇ ਤਾਂ ਕਹਿੰਦਾ ਸੀ ਕੱਲ ਫੋਨ ਲਾਇਆ ਸੀਗਾ, ਹੁਣ ਭੁੱਲ ਗਿਆ ਵੀ ਬੈਠਾ। ਇਹ ਕੱਟ ਕੇ ਉਸ ਨੂੰ ਆਇਆ ਕਹਿੰਦਾ ਵੀ ਆਵੇ ਨਾ। ਉਹ ਮੈਨੂੰ ਆਏ ਸੀ, ਮੈਂ ਕਿਹਾ ਚੱਲ ਇੱਥੇ ਆਂਟੀ ਵਰਗੀਆਂ ਹੈਗੀਆਂ ਉਹ ਤਾਂ ਮੈਨੂੰ ਫੋਨ ਆ ਗਿਆ ਸੀ। ਅੱਛਾ ਤੇ ਮੈਂ ਕਿਹਾ ਵੀ ਬਾਈ ਆ ਜੂਗਾ, ਚੱਲ ਕਾਲਾ ਲੈ ਜੂ ਤੁਹਾਨੂੰ ਗੱਡੀ ਤੇ, ਮੈਂ ਕਿੱਧਰ ਹਿਬੜ ਹਿਬੜ ਕਰਦਾ ਆਊਂਗਾ। ਓਹੋ ਕਮਲਿਆ ਭਰਾ ਆਉਂਦਾ ਹੁੰਦਾ ਲੈਣ ਭੈਣ ਨੂੰ, ਪਹਿਲੀ ਐ ਤੂੰ ਕਮਾਲ ਕਰਦਾ। ਨਾਲ ਆ ਜਾਣਾ ਮੈਂ ਫਿਰ ਇਹਦੇ ਕਾਲੇ ਦੇ। ਹਾਂ ਹਾਂ ਭੂਆ ਨੇ ਕਹਿੰਦੀ ਸੀ ਗੱਡੀ ਲੈ ਆਇਓ ਹਨਾ, ਤਿੰਨ ਨੂੰ ਨਾਲ ਹੀ ਲੈ ਜਿਓ, ਇਹਨਾਂ ਨੇ ਵੀ ਆਉਣਾ। ਹਾਂ ਫਿਰ ਤਾਂ ਸਾਰੇ ਆ ਜਾਣਗੇ। ਹਾਂ ਤਿਆਰ ਆ ਫਿਰ ਤੂੰ ਜਮਾ? ਮੈਂ ਤਾਂ ਤਿਆਰ ਆ, ਉਸ ਮਿੱਠੀ ਰੋਟੀ ਬਣਾਈ ਜਾਂਦੀ ਸੀਗੀ। ਚਲ ਕੋਈ ਨਹੀਂ, ਮੈਨੂੰ ਦੱਸ ਦੇਣਾ ਕਦੋਂ ਕੁ ਤੁਰੋਗੇ ਤੁਸੀਂ। ਮੈਂ ਤੁਰ ਪੈਣਾ, ਮੈਂ ਘੰਟੇ ਕੁ ਤੱਕ ਮੜਾ ਜਿਹਾ ਸਿਰ ਜਾ ਦੁਖੀ ਜਾਂਦਾ ਸੀ, ਸੈੱਟ ਹੋਣ ਦੇ ਮੜਾ ਜਿਹਾ ਸਰੀਰ। ਅੱਛਾ ਮੰਮੀ ਆਉਗੀ ਲੈਣ? ਮੰਮੀ ਤੂੰ ਤਾਂ ਕੀ ਕਰਾਉਣਾ ਇੱਥੇ, ਘਰੀ ਮਿਲ ਪੂ ਮੰਮੀ ਤਾਂ। ਚਲ ਦੇਖ ਲਓ ਜਿਵੇਂ ਠੀਕ ਲੱਗਦਾ ਬਈ। ਠੀਕ ਆ ਚੱਲ ਕੋਈ ਨਾ, ਤੁਰਨ ਵੇਲੇ ਫੋਨ ਕਰੂੰਗਾ। ਹਾਂ ਤੇ ਉਹਨੇ ਕਾਲੇ ਨੂੰ ਪੁੱਛ ਲੈ ਕਿ ਗੱਲ ਕਰਨੀ ਕਾਲੇ ਨਾਲ। ਕਰ ਲੈਣਾ ਗੱਲ ਬਾਈ ਨਾ ਮੈਂ ਕੋਈ। ਹਾਂ ਗੱਡੀ ਪੁੱਛ ਲਈ ਨਾ ਉਹਨਾਂ ਦੀ, ਗੱਡੀ ਤੇ ਆ ਜੀ। ਕੋਈ ਗੱਲ ਨਹੀਂ, ਠੀਕ ਆ ਬਈ। ਠੀਕ ਆ ਠੀਕ। ਕਾਲੇ ਨਾ ਕਰਨੀ ਪਊ ਗੱਲ ਹੁਣ ਯਾਰ, ਮੋਟਰਸਾਈਕਲ ਤੇ ਤਾਂ ਹਿਸਾਬ 'ਚ ਨਹੀਂ ਆਉਣੀ ਗੱਲ। ਉਹ ਬਾਈ ਕਿਵੇਂ ਕਾਲੇ? ਠੀਕ ਆ ਕਹਿ ਰਿਹਾ ਪਾ। ਠੀਕ ਆ, ਕੀ ਕਰੀਏ ਨਾ? ਕੁਛ ਨਹੀਂ ਯਾਰ, ਲਾਈਟ ਹੀ ਨਹੀਂ ਆਈ, ਰਾਤ ਦੀ ਨਹਾਉਣਾ ਸੀ, ਮੈਂ ਪਾਣੀ ਤੱਤਾ ਚਾਲੇ ਦੀ ਕਰ ਲੈਂਦੇ ਹਾਂ। ਅੱਛਾ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਭੈਣ ਦਾ ਫੋਨ ਆਇਆ ਸੀਗਾ ਯਾਰ ਮੈਨੂੰ, ਨਾਲੇ ਆਂਟੀ ਵਰਗੀਆਂ ਆ ਜਾਣਗੀਆਂ ਨਾਲ ਲੈ ਕੇ ਉਹਨਾਂ ਨੂੰ ਆਪਾਂ ਜਾ ਕੇ ਵਿਹਲਾਂ ਤੋਂ। ਉਹ ਯਾਰ ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਤੂੰ ਜਾ ਆ। ਹੈਂ ਬਾਏ ਯਾਰ, ਬਾਈ ਕਿੱਧਰ ਬੱਸਾਂ ਤੇ ਯਾਰ ਹਿਬੜੇ ਹਿਬੜੇ ਕਰਦਾ ਜਾਊਂਗਾ ਮੈਂ, ਤਾਂ ਕਰਕੇ ਪੁੱਛਦਾ ਸੀ ਤੈਨੂੰ ਵੀ ਸੌਖਾ ਹੋ ਜੂ ਗੱਡੀ ਲੈ ਚੱਲਾਂਗੇ। ਜ਼ਰੂਰੀ ਤਾਂ ਨਹੀਂ ਬੱਸਾਂ ਤੇ ਜਾਣ ਦਾ, ਤੂੰ ਆ ਗੱਡੀ ਲੈ ਜਾ, ਮੇਰੇ ਵਾਲੀ ਤੇ ਚਾਬੀ ਉੱਥੇ ਪਈ ਆ, ਮੈਂ ਲਿਆ ਦਿੰਦਾ।
ਤੂੰ ਚੜਾ ਲਿਆ ਨਾਲੇ ਲੀੜਾ ਕੱਪੜਾ ਹੂ ਬੜੂਗਿਆਂ ਕੋਲੇ ਯਾਰ ਸਾਰਾ ਲੋਟ ਆ ਜੂ ਨਹੀਂ ਮੈਨੂੰ ਗੇੜਾ ਲਾਉਣਾ ਪਊਗਾ ਉਹ ਗੱਡੀ ਦੇ ਬਈ ਲਾਂਬੇ ਵਾਲਾ ਕੰਮ ਹੋ ਜਾਂਦਾ ਯਾਰ ਤੈਨੂੰ ਪਤਾ ਮੁੜ ਕੇ ਹਿਸਾਬ 'ਚ ਨਹੀਂ ਹੋਣੀ ਗੱਲ ਹੈ ਪੈਸਾ ਤਾਂ ਪਹਿਲਾਂ ਨਹੀਂ ਕੋਲੇ ਲਾਂਬੇ ਨੂੰ ਯਾਰ ਕਿੱਡੀ ਕੁ ਗੱਲ ਆ ਆਪਦਾ ਸਾਧਨਾ ਕਿਹੜਾ ਕਿਸੇ ਤੋਂ ਮੰਗ ਕੇ ਲਿਜਾਣਾ ਆਪਾਂ ਉਹ ਜਾਣਦਾ ਘੱਟਾਂ ਮੈਂ ਤੈਨੂੰ ਪਤਾ ਟ੍ਰੈਫਿਕ ਵਾਲੀ ਹੋਈ ਪਈ ਆ ਮੁੜ ਕੇ ਯਾਰ ਸੂਟਾਂ ਡੇ ਦਾ ਨਹੀਂ ਨਾ ਲੋਟ ਆਉਂਦਾ ਇਹ ਖੜੀਆਂ ਹਜੇ ਪਾਣੀ ਤਾਂ ਨਹੀਂ ਪਿਆਉਣਾ ਯਾਰ ਬਾਕੀ ਘਰੇ ਇਹ ਨਹੀਂ ਕੋਈ ਘਰ ਸੁਣਨੇ ਆ ਤਾਂ ਹੀ ਤਾਂ ਮੈਂ ਉੱਥੋਂ ਆਇਆ ਸੀ ਹੁਣ ਬੇਬੇ ਤਾਂ ਉੱਥੇ ਬੈਠੀ ਆ ਉਹ ਤਾਂ ਠੀਕ ਆ ਤਰੀ ਗੱਲ ਕਰਾਂ ਪਾਣੀ ਪੂਣੀ ਮੈਂ ਤੇਰੇ ਨਾਲ ਲੱਗ ਕੇ ਪਿਆ ਦੇਣਾ ਉਹਨੂੰ ਤਾਂ ਤਿਆਰ ਤੂਰ ਵੀ ਹੋਵਾਂਗੇ ਟਾਈਮ ਤਾਂ ਲੱਗ ਹੀ ਜਾਊ ਯਾਰ ਬਾਕੀ ਤੈਨੂੰ ਮੈਂ ਦੱਸਾਂ ਕਿ ਅੱਜ ਆਪਣੇ ਸਰਪੰਚ ਨੂੰ ਤੋਲਦੇ ਆ ਲੱਡੂਆਂ ਨਾਲ ਤੇ ਮੈਂ ਉੱਧਰ ਜਾਣਾ ਥੋੜਾ ਜਿਹਾ ਘੰਟਾ ਉੱਧਰ ਵੀ ਜ਼ਰੂਰੀ ਆ ਯਾਰ ਕਈ ਦਿਨ ਹੋ ਗਏ ਜਾਇਆ ਨਹੀਂ ਗਿਆ ਇੱਧਰ ਹੀ ਉਲਝੇ ਪਏ ਆ ਠੀਕ ਹੈ ਮੈਨੂੰ ਕੰਮ ਕੇ ਕੋਈ ਨੀ ਤੂੰ ਜਾ ਆ ਇੱਕ ਹੀ ਗੱਲ ਆ ਗੱਡੀ ਖੜੀ ਆ ਲੈ ਜਾ ਉਧਰੋਂ ਚੜਾ ਲਿਆ ਬਾਕੀ ਇੰਨੇ ਜਣੇ ਉਧਰੋਂ ਲੋਟ ਵੀ ਨਹੀਂ ਆਉਣੇ ਹਰਪ੍ਰੀਤ ਹੋ ਜੂ ਮੰਮੀ ਹੋ ਜੂ ਮਨਿੰਦਰ ਹੋ ਜੂ ਜਾਣੇ ਤਾਂ ਕਹੀ ਆ ਕਰਾਂ ਬਾਕੀ ਬੈਗ ਬੂਗ ਹੋ ਜਾਣਗੇ ਚੱਲਦਾ ਮੈਂ ਆਈ ਸੀਗਾ ਮੈਂ ਮੁੜ ਕੇ ਮੈਂ ਉਹਨਾਂ ਦੇਣੀ ਆ ਜਾਂਦੀ ਹੈ ਗੱਲ ਮੂਰੇ ਯਾਰ ਤੈਨੂੰ ਪਤਾ ਹੈ ਨਹੀਂ ਕੁਛ ਨਹੀਂ ਹੁੰਦਾ ਮੈਂ ਚਲਾਂਗਾ ਨਹੀਂ ਨਾ ਜਾਵੜੀ ਯਾਰ ਇਹਨੂੰ ਦੱਸ ਕੀ ਹੁੰਦਾ ਮੈਂ ਚਲਾਂਗਾ ਨਹੀਂ ਨਾ ਗੱਡੀਆਂ ਬਾਲਗਾ ਕੋਈ ਨਹੀਂ ਐਵੇਂ ਦਿੱਕਾ ਨਾ ਮੰਨਿਆ ਕਰ ਆਪਦਾ ਹੀ ਮਨ ਹੁਣ ਤਾਂ ਸਾਰਾ ਸਾਧਨ ਚੱਲ ਜਾਂਦਾ ਨਹੀਂ ਹੁਣ ਫਿਰ ਤੂੰ ਨਾ ਤੂੰ ਜਾਇਆ ਯਾਰ ਮੈਂ ਹੈਗਾ ਘਰੇ ਬਾਕੀ ਇਧਰ ਸੋਡੇ ਵਾਲੇ ਪਾਸੇ ਹੀ ਸੁਣਨਾ ਘਰ ਆ ਯਾਰ ਚੱਲ ਤੂੰ ਐਂ ਕਰੀ ਚਾਬੀ ਫੜਾ ਦੀ ਮੈਨੂੰ ਮੈਂ ਕਰਾਂ ਨਾਲ ਕੋਈ ਨਹੀਂ ਬਾਤ ਹੋ ਤਿਆਰ ਮੈਂ ਚਾਬੀ ਫੜਾ ਦਿੰਦਾ ਨਾਲੇ ਕਰਦਾ ਸਾਫ ਸੂਫ ਗੱਡੀ ਕਰ ਦਿੰਦਾ ਵਾ ਕੋਈ ਨਹੀਂ ਲੈ ਨਾ ਸਾਫ ਤਾਂ ਮੈਂ ਆਪ ਹੀ ਗੱਲ ਹੋਰ ਕੰਮ ਧੰਦਾ ਹੈਗਾ ਤਾਂ ਮੈਂ ਨਾਲ ਕਰਾ ਦਿੰਦਾ ਨਾ ਨਾ ਬਾ ਕੁਛ ਨਹੀਂ ਪਾਣੀ ਰਹਿ ਗਿਆ ਧਾਰਾਂ ਧੂਰਾਂ ਕੱਢ ਦਿੰਗਾ ਜੀ ਮੈਂ ਨੀਰਾ ਚਾਰਾ ਖਾਈ ਖੜੀਆਂ ਯਾਰ ਇਹ ਠੀਕ ਆ ਚੱਲ ਚੰਗਾ ਮੈਂ ਹੋ ਜਾਂ ਤਿਆਰ ਫਿਰ ਨਾਲ ਹੋ ਜਾ ਮਾਮਾ ਇਹ ਲਾ ਕੇ ਯਾਰ ਜਾ ਕੇ ਆਉਣਾ ਉਧਰ ਸਰਪੰਚ ਬਣੀ ਠੀਕ ਆ ਠੀਕ ਆ ਆਲੂ ਜੀ ਰੋਟੀ ਖਾ ਲਓ ਬਣ ਗਈ ਰੋਟੀ ਹਾਂ ਜੀ ਮਿੱਠੀਆਂ ਰੋਟੀਆਂ ਬਣਾਈਆਂ ਸੀ ਨਾ ਅੱਛਾ ਚਾਹ ਨਹੀਂ ਬਣਾਈ ਚਾਹ ਬਣੀ ਜਾਂਦੀ ਹੈ ਭੋਜੀ ਬਣਾਈ ਜਾਂਦੀ ਚਾਹ ਤਾਂ ਅੱਛਾ ਚਾਹ ਨਾਲ ਖਾਣੀਆਂ ਨੇ ਚੱਲ ਕੋਈ ਨਾ ਬਣ ਜੂਗੀ ਲਿਆਊਗੀ ਭੂਆ ਆ ਜਾਓ ਬਹਿ ਜਾਓ ਹੋਰ ਕੀ ਕਰੀ ਜਾਂਦੇ ਸੀ ਕੁਛ ਨਹੀਂ ਕਰਨਾ ਤਾਂ ਕੀ ਹੈ ਫੋਨ ਦੇਖ ਹੀ ਆਉਂਦਾ ਸੀਗਾ ਖਾ ਕੇ ਦੱਸੋ ਕਿਵੇਂ ਬਣੀਆਂ ਨੇ ਕਿਉਂ ਬਣਾਈਆਂ ਨਾ ਠੀਕ ਹੈ ਇਹਦੇ ਵਾਂਗੂ ਪੂਰੀਆਂ ਖਾਣ ਨੇ ਜੀ ਅੱਛਾ ਮੈਂ ਕਹਿੰਦੀ ਸੀ ਅੱਜ ਨਾ ਵੀਰੇ ਹੋਰੇ ਆਉਣਗੇ ਫੋਨ ਕੀਤਾ ਸੀਗਾ ਮੈਨੂੰ ਲੈਣ ਆਉਣਗੇ ਅੱਜ ਜਾਣਾ ਤੂੰ ਤੇ ਹੋਰ ਕਿਉਂ ਲੈ ਜਾਣਾ ਤਾਂ ਪਊਗਾ ਮੈਂ ਆਪਦੇ ਘਰੇ ਨਹੀਂ ਜਾਣਾ ਹੈਗਾ ਇੱਥੇ ਜੀ ਨਹੀਂ ਲੱਗਿਆ ਇਹ ਵੀ ਤੇਰਾ ਆਪਦਾ ਘਰ ਹੀ ਹੈ ਨਾ ਜੀ ਤਾਂ ਲੱਗ ਗਿਆ ਪਰ ਫਿਰ ਵੀ ਇੱਕ ਵਾਰੀ ਮਿਲਣ ਨੂੰ ਤਾਂ ਦਿਲ ਕਰਦਾ ਹੈ ਘਰੇ ਨਾਲੇ ਹੁੰਦੀ ਹੈ ਰਸਮ ਰਿਵਾਜ ਵੀ ਇੱਕ ਵਾਰੀ ਤਾਂ ਲੈ ਕੇ ਜਾਂਦੀ ਆ ਚੱਲ ਕੋਈ ਨਾ ਚੌੜ ਕਰਦਾ ਮੈਂ ਜਾ ਆਈ ਤੂੰ ਕਿੰਨੇ ਦਿਨ ਲਾ ਕੇ ਆਵਾਂ ਦੇਖ ਲੈ ਜੀ ਲੱਗ ਜੂਗਾ ਤਾਂ ਦੱਸੋ ਨਾ ਆ ਜੀ ਇੱਕ ਅੱਧੇ ਦਿਨ ਬਾਅਦ ਇੱਕ ਅੱਧੇ ਦਿਨ ਹੀ ਲਾ ਕੇ ਆਵਾਂ ਤੇ ਹੋਰ ਹੁਣ ਬਹੁਤ ਮਨ ਹਟਾ ਲਈ ਉੱਥੇ ਤੂੰ ਹੁਣ ਤੇਰਾ ਘਰ ਇਹੀ ਹੈ ਇੱਥੇ ਹੀ ਰਹਿਣਾ ਪਊਗਾ ਤੈਨੂੰ ਦੋ ਚਾਰ ਦਿਨ ਤਾਂ ਲਾਇਆ ਉਹਨੂੰ ਚੱਲ ਦੇਖ ਲੈ ਮਰਜ਼ੀ ਹੈ ਤੇਰੀ ਕੌਣ ਕੌਣ ਆਊਗਾ ਮਤਲਬ ਸ਼ਾਇਦ ਵੀਰਾ ਕਹਿੰਦਾ ਸੀ ਕਾਲੇ ਬਾਲੀ ਨੂੰ ਵੀ ਨਾਲ ਲੈ ਕੇ ਆਉਣਗੇ ਉਹ ਤੇ ਮੰਮੀ ਨਹੀਂ ਆਉਂਦੇ ਸ਼ਾਇਦ ਮੰਮੀ ਨਹੀਂ ਆਉਂਦੇ ਮੈਨੂੰ ਉਹਨਾਂ ਤੇ ਮੈਨੂੰ ਤਾਂ ਹੀ ਕਿਹਾ ਵੀ ਨਹੀਂ ਆਉਂਦੇ ਮੰਮੀ ਬਾਕੀ ਕੋਈ ਪਤਾ ਨਹੀਂ ਹਜੇ ਕੀ ਰਾਇ ਬਣੂਗੀ ਉਹਨਾਂ ਦੀ ਘਰੇ ਆ ਜਾਂਦੇ ਮੰਮੀ ਵੀ ਇੱਥੇ ਵਧੀਆ ਮਿਲ ਜਾਂਦੇ ਨਾਲੇ ਮੈਂ ਤਾਂ ਕਿਹਾ ਸੀਗਾ ਹੁਣ ਬਾਕੀ ਵੀਰੇ ਦੇ ਸਿਰ ਤੇ ਅਬ ਕਿਵੇਂ ਕਹਿੰਦਾ ਉਹ ਅੱਛਾ ਬਾਕੀ ਆਏ ਨਾ ਫਿਰ ਗੱਡੀ ਕਾਲੀ ਵੀਰ ਦੀ ਹੋਊਗੀ ਨਾ ਤੇ ਭੂਆ ਹਰਨ ਵੀ ਨਾਲ ਹੀ ਜਾਣਾ ਫਿਰ ਬੈਠਣ ਬੁੱਠਣ ਦੀ ਵੀ ਪ੍ਰੋਬਲਮ ਹੋਊਗੀ ਹਾਂ ਭੂਆ ਕਹਿੰਦੀ ਸੀ ਕਹਿੰਦੀ ਮੈਂ ਜਾਣਾਗਾ ਬਹੁਤ ਦਿਨ ਹੋ ਗਏ ਹੁਣ ਤਾਂ ਮੈਂ ਤਾਂ ਕਿਹਾ ਸੀਗਾ ਵੀ ਹਰਪ੍ਰੀਤ ਨੂੰ ਤੂੰ ਤਾਂ ਰਹਿ ਪਾ ਇੱਥੇ ਅੱਛਾ ਤੇ ਕਹਿੰਦੀ ਪਾਪ ਮੇਰੇ ਪੇਪਰ ਚੱਲੀ ਜਾਂਦੇ ਕਹਿੰਦੀ ਚੱਲ ਜਾ ਵੜਨ ਦੇ ਐਵੇਂ ਲੜੂਗੀ ਤੇਰੇ ਨਾਲ ਇੱਥੇ ਤੈਨੂੰ ਪਤਾ ਨਹੀਂ ਇਹਦੇ ਸੁਭਾਅ ਦਾ ਐਡਾ ਚੰਗਾ ਤਾਂ ਸੁਭਾਅ ਇੰਨੇ ਤਾਂ ਪਿਆਰ ਨਾਲ ਬੋਲਦੀ ਆ ਪਿਆਰ ਨਾਲ ਕਿੱਥੋਂ ਬੋਲਦੀ ਆ ਵਧੀਆ ਕੀਤਾ ਮੰਮੀ ਨੇ ਇਹਨੂੰ ਉੱਥੇ ਛੱਡਿਆ ਪਿਆ ਮੇਰੇ ਨਾਲ ਤਾਂ 24 ਘੰਟੇ ਲੜਦੀ ਰਹਿੰਦੀ ਸੀ ਉਹ ਭੈਣ ਭਰਾ ਤਾਂ ਹੀ ਹੁੰਦਾ ਹੁਣ ਮੈਂ ਤੇ ਰਾਜ ਪਰ ਹਮੇਸ਼ਾ ਹੀ ਲੜਦੇ ਰਹਿੰਦੇ ਐ ਤਾਂ ਨਹੀਂ ਹੈਗਾ ਸਾਡੇ 'ਚ ਪਿਆਰ ਨਹੀਂ ਹੈਗਾ ਚਲ ਕੋਈ ਨਾ ਕਦੋਂ ਕਹਾਉਣਗੇ ਉਹ ਪਤਾ ਨਹੀਂ ਉਹ ਤਾਂ ਕਾਲ ਕਰੂਗਾ ਵੀਰ ਅੱਛਾ ਤੇ ਫਿਰ ਦੱਸੂਗਾ ਵੀ ਅਸੀਂ ਤੁਰ ਪਏ ਚਲ ਠੀਕ ਹੈ ਫਿਰ ਮੈਂ ਵੀ ਨਾ ਨੂੰ ਲੈਣਾ ਗਾ ਨਾਲੇ ਸਮਾਨ ਸਮੂਨ ਲਿਆਉਣਾ ਖਾਣ ਪੀਣ ਵਾਸਤੇ ਤੁਸੀਂ ਜਾਣਦੇ ਨਹੀਂ ਸੀਗਾ ਕਿਤੇ ਨਾ ਮੈਂ ਤਾਂ ਕਿੱਥੇ ਜਾਣਾ ਇੱਥੇ ਆ ਚਲੋ ਠੀਕ ਹੈ ਫਿਰ ਮੰਮੀ ਨੂੰ ਪੁੱਛ ਕੇ ਮੈਂ ਸਮਾਨ ਦੱਸ ਦਿੰਦੀ ਹਾਂ ਕੀ ਲੈ ਕੇ ਆਉਣਾ ਤੁਹਾਨੂੰ ਠੀਕ ਆ ਤੇ ਹੋਰ ਦੱਸੋ ਰੋਟੀ ਬਹੁਤ ਸਵਾਦ ਆ ਇੱਕ ਹੋਰ ਲਿਆ ਦੇ ਠੀਕ ਹੈ ਲਿਆ ਦੀ ਨਾ ਚਾਹ ਲਿਆਉਣੀ ਹੈ ਲੈ ਉਹ ਮੰਮੀ ਆ ਜਾ ਬਰੇ ਲਾ ਤੇ ਹੁਣ ਮੁੜਨਾ ਵੀ ਆ ਆ ਗਈ ਆ ਗਈ ਕੀ ਕਰਨਾ ਕਾਲੀ ਕਰਦਾ ਕਾਲੀ ਹੁਣ ਕਰਨੀ ਹੈਗੀ ਤੈਨੂੰ ਪਤਾ ਹੈਗਾ ਤੇ ਸਤਿਆਰ ਦਾ ਟਾਈਮ ਆ ਭੀੜ ਹੁੰਦੀ ਆ ਰਾਹਾਂ 'ਚ ਚਲ ਉਹ ਤਾਂ ਗੱਲ ਠੀਕ ਹੈ ਮੈਂ ਤੈਨੂੰ ਐਂ ਕਹਿੰਦੀ ਸੀ ਮੈਂ ਨਾ ਬਾਈ ਚੱਲਾਂ ਤੇਰੇ ਨਾਲ ਉਹ ਤੂੰ ਉੱਥੇ ਕੀ ਕਰਨਾ ਦੱਸ ਹੁਣ ਮੁੜ ਕੇ ਦਊਂਗਾ 2 ਘੰਟੇ ਨੂੰ ਮੈਂ ਮੁੜ ਕੇ ਤਾਂ ਆਵੇਂਗਾ ਸੁੱਖ ਨਾਲ ਪਹਿਲੀ ਵਾਰ ਲੈਣ ਜਾਣਾ ਕੁੜੀ ਨੂੰ ਅਗਲੇ ਐਂ ਕਹਿਣਗੇ ਵੀ ਇਕੱਲਾ ਹੀ ਭਰਾ ਆ ਗਿਆ ਉਹ ਕੋਈ ਨਹੀਂ ਬਾਕੀ ਨਾ ਗੱਡੀ ਦੇ ਵਿੱਚ ਜਗ੍ਹਾ ਮਿਲਣੀ ਆ 4-5 ਜਣ ਤੇ ਆਪ ਹੋ ਗਏ ਹਰਪ੍ਰੀਤ ਹੋ ਗਈ ਆਂਟੀ ਹੋ ਗਈ ਮਨਿੰਦਰ ਹੋ ਗਈ ਸਮਾਨ ਹੋ ਗਿਆ ਮੈਂ ਹੋ ਗਿਆ ਤਾਂ ਹੀ ਤਾਂ ਕਾਲਾ ਨਹੀਂ ਜਾਂਦਾ ਨਾਲ ਅੱਛਾ ਉਹਨਾਂ ਨੇ ਕਿਹਾ ਵੀ ਨਾਲ ਹੀ ਆਵਾਂਗੇ ਅਸੀਂ ਹਾਂ ਸਾਰੇ ਆਉਣਗੇ ਉੱਥੋਂ ਇਕੱਠੇ ਅੱਛਾ ਮੈਂ ਤਾਂ ਕਾਲੇ ਨੂੰ ਵੀ ਕਹੀ ਮੈਂ ਤੂੰ ਚੱਲ ਬੜ ਯਾਰ ਗੱਡੀ ਦਾ ਲਾਂਭਾ ਹੋ ਜਾਂਦਾ ਮੰਬਗਾਨੀ ਜੀ ਦਾ ਤੇ ਕਾਲਾ ਜਾਂਦਾ ਨਹੀਂ ਤੇਰੇ ਨਾਲ ਇਹ ਕਹਿੰਦਾ ਮੇਰਾ ਘਰੇ ਨਹੀਂ ਲੁੱਟਣ ਦਾ ਕੰਮ ਧੰਦਾ ਯਾਰ ਮੈਂ ਤਾਂ ਕਹਿੰਦੀ ਪੁੱਤ ਲੈ
ਯਾਦ ਹੀ ਅੱਜ ਤਾਂ ਮੇਰੇ ਪਹਿਲੀ ਵਾਰ ਜਾਂਦੇ ਆ ਸਾਲੀ ਹੱਥ ਜਾਂਦੇ ਸੋਹਣੇ ਵੀ ਨਹੀਂ ਲੱਗਦੇ ਤੇ ਹੋਰ ਨਾਲੇ ਕਹਿ ਕੇ ਲਿਆਈ ਵੀ ਰੱਖਾਂਗੇ ਅਸੀਂ ਕੁਛ ਦਿਨ ਹਾਂ ਬਸ ਉਹ ਤਾਂ ਕੋਈ ਨਹੀਂ ਕਹਿ ਦਾਂਗੇ 5-4 ਦਿਨ ਰੱਖ ਲਾਂਗੇ ਹੋਰ ਬਾਹਲੇ ਦਿਨ ਤੱਕ ਹੀ ਰੱਖਣਾ 5-4 ਦਿਨ ਹੀ ਚੱਲ ਬਾਹਲੇ ਦਿਨ ਕਿੱਥੇ ਆ ਕਈ ਵਾਰਾਂ ਕਿਤੇ ਆਇਆ ਕਹਿੰਦੇ ਵੀ ਚੱਲ ਅੱਜ ਲੈ ਜਾਓ ਕੱਲ ਨੂੰ ਅਸੀਂ ਲੈ ਆਵਾਂਗੇ ਨਹੀਂ ਉਹ ਤਾਂ ਹੋਈ ਗੱਲ ਕਰ ਲਾਂਗੇ ਚੱਲ ਕਰ ਦੇਣਾ ਲਾਡੀ ਨੂੰ ਕਹਿ ਦੂੰਗਾ ਹਾਂ ਲਾਡੀ ਨੂੰ ਕਹਿ ਦੇ ਚੱਲ ਜਾਵਾਂ ਫਿਰ ਮੈਂ ਸੱਸ ਨੂੰ ਵੀ ਕਹਿ ਦੀ ਵਗ ਜਾ ਫਿਰ ਠੀਕ ਹੈ ਲਿਆਉਣਾ ਚੱਲ ਮੈਂ ਇੱਥੇ ਕਿਉਂ ਨਹੀਂ ਕਰ ਲਈਆਂ ਕੇ ਗੱਲਾਂ ਮੈਂ ਤੈਨੂੰ ਆਂਟੀ ਅਰਗੇ ਨੂੰ ਵੀ ਲੈ ਕੇ ਆਉਣਾ ਨਾਲ बार भाग जूगी चल फिर भी तो मैं सारूंगी बिना किधर जा आई ਹਾਈ ਤਾਂ ਤਾਂ ਜਨ ਹੋ ਜਾ ਬਸ ਬੈ ਰੋਟੀਆਂ ਵੰਡ ਕੇ ਆਈਆਂ ਪੁੱਤ ਤੇਰੇ ਬਾਬੂ ਨੇ ਪਕਾਈਆਂ ਜਿਹੜੀਆਂ ਹਾਂ ਸਾਰਿਆਂ ਨੇ ਮੰਨਿਆ ਲੈ ਚਲ ਵਧੀਆ ਕੀਤਾ ਅੱਧੇ ਕਿਤਾ ਖੁਸ਼ ਐ ਚਾਚੇ ਜੱਗਰ ਕਾ ਤੈਨੂੰ ਪਤਾ ਹੀ ਆ ਫਿਰ ਮੱਛੀ ਜਾਣਦੇ ਕੁਛ ਨਹੀਂ ਹੁੰਦਾ ਅਸੀਂ ਉਹਨਾਂ ਦੀ ਪਰਵਾਹ ਹੀ ਨਹੀਂ ਕਰਦੇ ਕਹਿੰਦੀ ਸੀਗੀ ਹਾਂ ਅਕੇ ਕਰਮ ਵਾਲੀ ਐ ਮਿੰਦੋ ਅਕੇ ਜਿਹਦੇ ਅਕੇ ਇਹ ਜੀ ਨਾਂਦਾ ਐ ਤੇ ਅਕੇ ਦੇਖ ਲੈ ਪੁੱਤ ਵਿਆਹ ਤਾਂ ਲੈ ਹਾਂ ਤੇ ਮੈਂ ਕਿਹਾ ਭਾਈ ਪੁੱਤ ਤਾਂ ਵਿਆਹਣਾ ਸੀ ਸੁੱਖ ਨਾਲ ਜਦੋਂ ਵਿਆਹ ਦੇ ਲਾਇਕ ਸੀਗਾ ਹਾਂ ਤੇ ਮੈਂ ਕਿਹਾ ਵੀ ਫਿਰ ਆਪਦਾ ਭੈਣ ਭਾਈ ਨਹੀਂ ਕੰਮ ਆਊ ਤਾਂ ਹੋਰ ਕੌਣ ਆਊਗਾ ਤੇ ਅਸੀਂ ਕਿਹੜਾ ਕਿਸੇ ਦਾ ਮਾੜਾ ਕਰਦੇ ਆ ਵਿਆਹ ਨੂੰ ਲੈ ਹੁਣ ਵੀ ਮੇਰਾ ਤਾਂ ਸਕੀ ਵਿਆਹ ਨਹੀਂ ਹੁੰਦਾ ਸੀ ਹਾਂ ਤੇ ਫਿਰ ਮੈਂ ਕਹਿਣ ਤਾਂ ਲੱਗੀ ਸੀ ਹੋ ਜਾਂਦਾਗਾ ਮੈਂ ਕਹਿਣ ਤਾਂ ਲੱਗੀ ਸੀ ਮੈਂ ਕਿਹਾ ਵੀ ਤੂੰ ਤਾਂ ਜਦੋਂ ਤੇਰੇ ਨਾਂ ਆਉਂਦੀ ਆ ਮੱਥੇ ਵੱਟ ਪਾ ਲੈਣੀ ਐ ਤੇ ਚਾਹ ਦੀ ਘੁੱਟ ਵੀ ਨਹੀਂ ਪੁੱਛਦੀ ਤੇ ਮੇਰੀ ਪਤਾ ਕਿੰਨੀ ਆਗਤ ਭਗਤ ਕਰਦੇ ਉਹ ਮੈਂ ਪੁੱਛ ਗੱਲ ਕਰਦੇ ਆ ਤੇ ਫਿਰ ਮੈਂ ਸਮਾਰੂ ਹੀ ਆਪਦੇ ਭੈਣ ਭਰਾ ਦਾ ਕੰਮ ਉਹੀ ਤਾਂ ਗੱਲ ਐ ਹਾਂ ਜਰਦੇ ਨਹੀਂ ਭੈਣੇ ਹੁਣ ਉਹ ਹਾਂ ਹਾਂ अपने बनोर करते सारे सद ले जिदे जिदे देख तुसी गए आए सी ठीक है ना मिठिया रोटियां फड़ा दिया चल चुगलियां कर दी ਲੈਗੀ ਕੋਈ ਹਿੱਸਾ ਪੱਤੀ ਦੇ ਕੇ ਗਈ ਇਹਨਾਂ ਨੂੰ ਸਾਰਾ ਕੁਛ ਹਾਂ ਹੁਣ ਇਹ ਆਪ ਨੂੰ ਲੁੱਕ ਦੇ ਆ ਦੇ ਕੇ ਉਹ ਸਾਰਾ ਕੁਛ ਗਈ ਆ ਤੇ ਜੋ ਨਾਨਕ ਚੱਕ ਪਰ ਨਹੀਂ ਉਦੋਂ ਫਿਰੇ ਲੁੱਕ ਗਏ ਹਾਂ ਗੱਲ ਤਾਂ ਉਹੀ ਆ ਨਾ ਵੀ ਬੂਆ ਹੁਣ ਮੇਰੀ ਗੱਲ ਸੁਣ ਜਦੋਂ ਉਹਨੇ ਕੁਛ ਲੁਕੋਇਆ ਨਹੀਂਗਾ ਠੀਕ ਹੈ ਤੇ ਤਾਂ ਹੀ ਤਾਂ ਉਹਦੀ ਹੁਣ ਭੁਗਤ ਨਹੀਂ ਰਹੀ ਜੇ ਰੱਖਦੀ ਉਹੀ ਜ਼ਮੀਨ ਆਪਦੇ ਕੋਲੇ ਫਿਰ ਪਤਾ ਲੱਗਦਾ ਫਿਰ ਬੂਆ ਬੂਆ ਹੁੰਦੀ ਫਿਰ ਪੁੱਛ ਗੱਲ ਕਰਦੇ ਬੂਆ ਨੂੰ ਐਵੇਂ ਹੀ ਆ ਪੁੱਤ ਬਸ ਹਾਲ ਮੈਂ ਤਾਂ ਹੀ ਕਹਿੰਦੀ ਆ ਵੀ ਆਪਣੀ ਆਂ ਹੀ ਬਣੀ ਰਹੇ ਚੱਲ ਤੇਰਾ ਘਰ ਵੱਜ ਗਿਆ ਤੇਰਾ ਬਾਹਰ ਦਾ ਬਣ ਜੇ ਤਾਂ ਚੱਲ ਵਧੀਆ ਇਧਰਲੇ ਕੰਨ ਚ ਪਾਓ ਦੂਜੇ ਕੰਨ ਚ ਕੱਢੋ ਲੋਕਾਂ ਦੀਆਂ ਸੁਣੋ ਨਾ ਠੀਕ ਹੈ ਨਾ ਆਪਾਂ ਨੂੰ ਸੁਣਦੀ ਹਾਂ ਆਪਾਂ ਕੀ ਲੈਣਾਗਾ ਸਾਡੇ ਆਪਣੇ ਮਰੀ ਜਾਂਦੇ ਪਕਾਈ ਇਹਨਾਂ ਨੂੰ ਤੂੰ ਨਾਲ ਤਾਂ ਚਾਹ ਪਾਣੀ ਪੀਣਾ ਰੋਟੀ ਖਾ ਲਾ ਖਾਣੀ ਆ ਕੋਈ ਤਰੀ ਫਿਰਦੀ ਆ ਤੇ ਭੂਆ ਜਾਣਾ ਤੂੰ ਅੱਜ ਜਾਉਂਗੀ ਫਿਰ ਅੱਜ ਮਨਿੰਦਰ ਆ ਗਿਆ ਫੋਨ ਕਰ ਲੈ ਮਨਿੰਦਰ ਨੇ ਫੋਨ ਹਾਂ ਕਹਿੰਦੀ ਸੀਗੀ ਮਨਿੰਦਰ ਕਹਿੰਦੀ ਐਂ ਕਰਕੇ ਆਊਗਾ ਕਹਿੰਦੀ ਮੈਂ ਲੱਲਾ ਕਾਲਾ ਵੀਰਾ ਵੀ ਆਊਗਾ ਨਾਲ ਅੱਛਾ ਤੇ ਨਾਲ ਉਹ ਰਾਜਪਾਲ ਆਊਗਾ ਮੈਂ ਪੁੱਛਿਆ ਜੀ ਮੈਂ ਕਿਹਾ ਮੰਮੀ ਨੂੰ ਵੀ ਕਹਿ ਜਾਂਦੀ ਆਪ ਜੀ ਨੂੰ ਵੀ ਉਹ ਵੀ ਆ ਜਾਂਦੀ ਤੇ ਕਹਿੰਦੀ ਕਿ ਨਹੀਂ ਫਿਰ ਘਰੇ ਨਹੀਂ ਸੀ ਘਰੇ ਖਾਲੀ ਸੀਗਾ ਤਾਂ ਕਰਕੇ ਚਲ ਫਿਰ ਦੋਨੇ ਘਰ ਸੁਣਿਆ ਚਲ ਉਹਦੀ ਮਰਜ਼ੀ ਆ ਉਹਨਾਂ ਦਾ ਆ ਜਾਊਗੀ ਤੇ ਫਿਰ ਅਸੀਂ ਉਹਨਾਂ ਦੇ ਨਾਲ ਹੀ ਵਗ ਜਾਾਂਗੇ ਮੈਂ ਤੇ ਹਰਪ੍ਰੀਤ ਚਲ ਦੇਖ ਲਿਓ ਫਿਰ ਠੀਕ ਹੈ ਨਾ ਰਾਜਪਾਲ ਦਿਉਟੀ ਵਗ ਜਾਂਦਾ ਸੀ ਹਨਾ ਕੋਈ ਆਪਦਾ ਘਰ ਦਾ ਲੀੜਾ ਕੱਪੜਾ ਲੋਟ ਕਰਨੀ ਆ ਕੋਈ ਨਵਾਂ ਧਰਨੀ ਆ ਕੋਈ ਪੁਰਾਣਾ ਕੱਢਣੀ ਆ ਉਹ ਬੁੜੀਆਂ ਦਾ ਦੇਖ ਹੁੰਦਾ ਬਾਕੀ ਨਾਲੇ ਆਏ ਨਾ ਮੈਨੂੰ ਆਏ ਕਿਹਾ ਮੈਂ ਜਿਹੜੇ ਤੇਰੇ ਕਾਗਜ਼ ਪੱਤਰ ਉੱਥੇ ਪਏ ਆ ਤੂੰ ਸਾਰੇ ਉੱਥੋਂ ਕਾਗਜ਼ ਪੱਤਰ ਆਪਦੇ ਚੱਕ ਲਿਆ ਠੀਕ ਹੈ ਉਦੋਂ ਬਾਅਦ ਇੱਥੇ ਆਪਾਂ ਚੈੱਕ ਕਰਾ ਲਾਂਗੇ ਫੈਲ ਫੂਲ ਲਾਉਂਦੇ ਹੋ ਜਾਾਂਗੇ ਉਹ ਤਾਂ ਚੱਲ ਹੁਣ ਤੁਸੀਂ ਸ਼ੁਰੂ ਕਰ ਹੀ ਦਿਓ ਬਸ ਹੁਣ ਆਪਾਂ ਲੇਟ ਨਾ ਕਰੋ ਕੰਮ ਹਨਾ ਤੇ ਹੋਰ ਫਿਰ ਬਾਅਦ ਕਹਿੰਦੇ ਇਹਨਾਂ ਦਾ ਨੰਬਰਾਂ ਦਾ ਟਾਈਮ ਹੁੰਦਾ ਕੋਈ ਜੇ ਕਿਤੇ ਇਹ ਟਾਈਮ ਟੱਪ ਜੇ ਬਾਅਦ ਫਿਰ ਨੰਬਰ ਲੈ ਵੀ ਮਿੱਟੀ ਹੋ ਜਾਂਦੇ ਆ ਬਸ ਠੀਕ ਹੈ ਪੁੱਤ ਹੁਣ ਆਪਾਂ ਹੋਰ ਕਰਨਾ ਕੀ ਹੈ ਬਸ ਇਸੇ ਕੰਮ ਤੇ ਹੀ ਆ ਠੀਕ ਹੈ ਨਾ
ਚੱਲ ਫਿਰ ਠੀਕ ਆ ਬੇਬੇ ਮੈਂ ਨਾ ਆ ਜਾਗਾ ਚੰਗਾ ਚੱਲ ਤੂੰ ਐਂ ਕਰੀ ਹੁਣ ਜਿਹੜੇ ਖੇਤ ਵਾਲੇ ਰਹਿ ਗਏ ਆਪਣੇ ਘਰ ਉਹਨਾਂ ਨੇ ਪੱਤਲਾਂ ਪਾ ਕੇ ਸਾਰਿਆਂ ਦੇ ਲਾਡੀ ਨੂੰ ਫੜਾ ਦੀ ਚੰਗਾ ਇਹ ਫੜਾਇਆ ਹੋਊਗਾ ਆਪਣੇ ਆਹੋ ਇਹ ਫੜਾ ਦੂਗਾ ਹੁਣ ਮੈਂ ਇੱਥੋਂ ਇੰਨਾ ਨਹੀਂ ਤੋਰਾ ਫੇਰਾ ਹੁੰਦਾ ਬਸ ਉਹਦੇ ਨਾਲ ਮੈਂ ਜਿਹੜੇ ਚਾਰ ਘਰ ਸੀ ਉਹਦੋਂ ਬੰਡਾ ਲੈ ਲੈਂਦੇ ਹਾਂ ਅੰਦਰ ਹੀ ਪਏ ਨੇ ਤੇ ਤੂੰ ਐਂ ਕਰ ਰੋਟੀ ਪਾਣੀ ਆਦੇ ਖਾ ਲਾ ਤੇ ਉਸ ਤੋਂ ਬਾਅਦ ਫਿਰ ਜਾਣਾ ਹੋਊਗਾ ਪਾਤੀ ਭਾਜੀ ਭੂਜੀ ਤੇ ਕੱਪੜੇ ਪਾ ਰਹਾ ਮੈਂ ਬਸ ਠੀਕ ਤਿਆਰ ਕਰਕੇ ਬੈਠੀ ਆ ਬਸ ਚੱਲ ਮੈਂ ਵੀ ਜਾਮ ਆਜ ਤਾਂ ਬਹੁਤ ਦਿਨ ਹੋ ਗਏ ਜੀ ਤਾਂ ਕਰਦਾ ਨਹੀਂ ਜਾਣ ਨੂੰ ਜੀ ਲੱਗਿਆ ਆਇਆ ਤਾਂ ਨਹੀਂ ਕਰਦਾ ਰਹਿ ਵਾਸਤੇ ਤੈਨੂੰ ਕਹਿੰਨੇ ਆ ਫਿਰ ਤੂੰ ਕਹਿੰਨੇ ਹੁਣ ਘਰੇ ਨਹੀਂ ਸਰਦਾ ਉਹ ਆਇਆ ਫਿਰ ਹਮਣੇਂਦਰ ਉੱਥੇ ਹੀ ਜਾਊਗੀ ਨਾਲ ਹੀ ਮੇਰੇ ਨਾਲ ਹੀ ਲੈ ਜਾ ਆਹੋ ਜਦੋਂ ਆਇਆ ਕਰੂੰ ਲੈ ਆਇਆ ਕਰੂੰ ਇੱਥੇ ਆਹੋ ਜਦੋਂ ਉੱਥੇ ਜਾਇਆ ਕਰੂੰ ਉੱਥੇ ਲੈ ਜਾ ਕਰੂੰਗੀ ਹਾਂ ਹੀ ਕਰੀ ਬਸ ਰਾਜਪਾਲ ਤੇਰੀ ਮੰਮੀ ਨਹੀਂ ਆਈ ਬੱਤਾ ਉਹ ਤਾਂ ਫਿਰ ਮੈਂ ਤਾਂ ਹੀ ਵੀ ਲੈ ਕੇ ਆਇਆ ਜੀ ਮੈਂ ਗੱਡੀ 'ਚ ਬੈਠਣ ਨੂੰ ਜਗ੍ਹਾ ਥੋੜੀ ਹੈਗੀ ਫਿਰ ਔਖੇ ਹੁੰਦੇ ਜਾਵਾਂਗੇ ਸਾਰੇ ਰਾਹ ਹਾਂ ਅਸੀਂ ਵੀ ਜਾਣਾ ਇੱਧਰੋਂ ਹੋਰ ਸਮਾਨ ਸਮੂਨ ਵਾਵਾ ਹੋ ਜਾਂਦਾ ਨਾ ਹਾਂ ਸਮਾਨ ਤਾਂ ਸੁੱਖ ਨਾਲ ਸਾਡਾ ਹੀ ਮੈਂ ਦੂਜੇ ਲੇਬਾਂ ਇੱਥੇ ਪਈਆਂ ਹਜੇ ਇਸ ਗੱਲ ਦਾ ਮੇਰਾ ਬਾਈ ਨੂੰ ਵੀ ਲੈ ਕੇ ਆਇਆ ਕਾਲੇ ਨੂੰ ਨਾਲ ਮੈਂ ਮੈਂ ਔਖੇ ਹੋਈ ਜਾਵਾਂਗੇ ਫਿਰ ਘਰ ਵੀ ਸੁਣਨਾ ਸੀਗਾ ਘਰ ਵੀ ਹਾਂ ਉਹ ਕਹਿੰਦਾ ਪਸੂ ਢਾਂਡੇ ਦਾ ਔਖਾ ਹੋ ਜਾਂਦਾ ਮਗਰੋਂ ਯਾਰ ਹੋਰ ਸਾਰੀ ਚੱਕ ਤਰ ਹੋ ਗਈ ਸਮਾਨ ਦੀ ਹਾਂ ਹੋਰ ਤਾਂ ਸਾਰਾ ਨਿਬੜ ਗਿਆ ਜੀ ਚੱਲ ਵਧੀਆ ਹੋ ਗਿਆ ਬੱਤ ਤੇ ਆਉਣ ਦੀ ਕੋਈ ਦਿੱਕਤ ਤਾਂ ਨਹੀਂ ਆਈ ਬਈ ਨਾ ਦਿੱਕਤ ਤਾਂ ਕੀ ਆਉਣੀ ਹੌਲੀ ਹੌਲੀ ਆ ਗਿਆ ਬਸ ਸੜਕ ਜੀ ਪੱਟੀ ਪਈ ਆ ਰੋੜੇ ਜੇ ਪਏ ਪਏ ਤਾਂ ਕਰਕੇ ਬਸ ਟਾਈਮ ਲੱਗ ਗਿਆ ਇਹ ਬਾਬਾ ਜਰਦੀ ਆਈ ਹੈਗੀ ਹੁਣ ਵੋਟਾਂ ਤੋਂ ਬਾਅਦ ਮਾੜਾ ਮੋਟਾ ਜੇ ਹੋ ਗਿਆ ਹਾਲੇ ਤਾਂ ਕੋਈ ਨਾ ਕੋਈ ਹੋ ਜੂਗਾ ਨਹੀਂ ਇਹ ਤੋਂ ਪਹਿਲਾਂ ਤਾਂ ਮੁਸ਼ਕਲ ਹੀ ਸੀਗਾ ਜੀ ਇਹ ਤਾਂ ਹੈ ਹੋਰ ਸੁਣਾ ਠੀਕ ਰਹੀ ਮਨਿੰਦਰ ਤੂੰ ਹਾਂ ਹਾਂ ਵੀਰੇ ਵੀ ਮੈਂ ਤਾਂ ਜਮਾ ਠੀਕ ਹਾਂ ਹੋਰ ਕੋਈ ਪਰੇਸ਼ਾਨੀ ਦਿੱਕਤ ਕੋਈ ਨਾ ਨਾ ਕੋਈ ਪਰੇਸ਼ਾਨੀ ਨਹੀਂ ਬਈ ਸਾਰੇ ਬਾਲੇ ਵਧੀਆ ਬੋਲਦਾ ਚੱਲਦਾ ਤਾਂ ਨਹੀਂ ਕੋਈ ਉੱਚਾ ਨਹੀਂ ਮਾਂ ਨਾ ਨਾ ਲੈ ਵੇਖ ਲਾ ਬੋਲਣਾ ਨਾ ਸਾਨੂੰ ਤੇ ਪਿਆਰੀ ਹੈ ਜੇ ਤੇਰੀ ਭੈਣ ਹੈ ਤਾਂ ਨਹੀਂ ਉਹ ਤਾਂ ਠੀਕ ਹੈ ਉਹ ਤਾਂ ਠੀਕ ਹੈ ਜੀ ਛੋੜ ਕਰਦਾ ਇਹਦਾ ਆਤੀ ਐਂ ਕਹਿੰਦਾ ਚਲ ਹੋ ਜਾ ਤਿਆਰ ਫਿਰ ਕੋਈ ਨਹੀਂ ਨਾਲੇ ਮਾਂ ਐਂ ਕਹਿੰਦਾ ਸੀਗਾ ਇੱਥੇ ਆਪਣਾ ਬੜਾ ਕਰ ਲੈਂਦੇ ਗੱਲ ਬਾਈ ਯਾਰ ਗਾਣਾ ਕਰਦਾ ਗੱਲ ਮੈਂ ਪੰਜ ਚਾਰ ਦਿਨ ਲਾਏ ਹੂੰ ਮਨਿੰਦਰ ਹੁਣ ਹਾਂ ਇਹਦੀ ਮੰਮੀ ਆਉਂਦੀ ਹੈ ਪੁੱਛ ਲੈਂਦੇ ਕੋਈ ਨਹੀਂ ਉਹਨੂੰ ਹਾਂ ਆ ਗਏ ਗੱਡੀ ਚ ਬੈਠਣ ਨੂੰ ਚਲ ਕੋਈ ਨਹੀਂ ਫੇਰ ਆਜੂ ਕਦੇ ਚਲੋ ਤੁਸੀਂ ਕਰ ਲਓ ਹਾਂਜੀ ਹਾਂਜੀ ਤੁਸੀਂ ਗੱਲਾਂ ਬਾਤਾਂ ਕਰ ਲਓ ਮੈਂ ਬਾਈ ਨੂੰ ਮਿਲ ਪਾ ਮੇਰੇ ਹੋ ਜਾ ਤਿਆਰ ਹੈ ਠੀਕ ਹੈ ਵੀਰੇ ਮੈਂ ਹੁਣ ਤਾਂ ਤਿਆਰ ਹੀ ਆ ਬਸ ਆਪਾਂ ਸਮਾਨ ਹੀ ਚੱਕਣਾ ਪੁੱਤ ਪਰ ਬਹਿ ਜਾ 10 ਮਿੰਟ ਬਾ ਮੈਂ ਬਾਈ ਨਾਲ ਕਰ ਲੈਣਾ ਗੱਲ ਕਰ ਲੈ ਗੱਲਬਾਤ ਚਲ ਕੋਈ ਨਹੀਂ ਭਾਬੀ ਪਾ ਲੈ ਸਾਰਾ ਸਮਾਨ ਜੇ ਕੋਈ ਕੱਪੜਾ ਲੀੜਾ ਰਹਿੰਦਾ ਤਾਂ ਮੈਨੂੰ ਦੱਸ ਦੇ ਮੈਂ ਪਾ ਲੈਣੀ ਆ ਲੈ ਬਾਲੇ ਸਮਾਨ ਦੀ ਕੀ ਲੋੜ ਹੈਗੀ ਜਿਹੜੇ ਨਵੇਂ ਨਵੇਂ ਸੂਟ ਆ 2-4 ਉਹ ਲੈ ਜੂਗੀ ਬਾਕੀ ਦਾ ਸਮਾਨ ਪਿਆ ਹੀ ਹੋ ਉੱਥੇ ਕੱਪੜੇ ਉਹ ਪਾ ਲੂਗੀ ਜਾ ਕੇ ਕੋਈ ਬੋਟੀ ਦਾ ਸਮਾਨ ਲੈ ਜੂਗੀ ਕਿਉਂ ਇੰਨਾ ਭਾਰ ਚੱਕਣਾਗਾ ਹਾਂ ਮੰਮੀ 2-4 ਸੂਟ ਹੀ ਪਾਇਆ ਬਾਕੀ ਤਾਂ ਉੱਥੇ ਹੈਗੇ ਆ ਸੂਟ ਪਾਉਣ ਨੂੰ ਮੈਂ ਤੈਨੂੰ ਐਂ ਕਹਿੰਦੀ ਸੀ ਮੈਂ ਦੋ ਜਿਹੜੇ ਸੂਟ ਇਹਨੂੰ ਮੁੜਦੀ ਨੂੰ ਲਾਉਣੇ ਆ ਦੋ ਤੇ ਕੁੜਤਾ ਪਜਾਮਾ ਰਾਜਪਾਲ ਦਾ ਤੇ ਉਹ ਬੈਗ ਨਾ ਭੁੱਲ ਜੀ ਨਾ ਕੋਈ ਜੋ ਤਾਂ ਮੇਰਾ ਸਾਰਾ ਕੁਝ ਪੈਕ ਕੀਤਾ ਪਿਆਗਾ ਆਹੋ ਇਹਦੇ ਵੀ ਪਾਤੇ ਦੋ ਸੂਟ ਕੁੜਤਾ ਪਜਾਮਾ ਪਾਤਾਗਾ ਇੱਕ ਤੇ ਹੋਰ ਜਿਹੜਾ ਕੁਝ ਹੈਗਾ ਤੁਸੀਂ ਦੱਸ ਦੀ ਮੈਨੂੰ ਉਹ ਬਸ ਹੋਰ ਤਾਂ ਕੀ ਹੋਣਾ ਸੀ ਆਹੀ ਸਮਾਨ ਮੁੜਦੀ ਦੇ ਹੁੰਦੇ ਜਿਹੜੇ ਬਾਜੀ ਸਾਰੀ ਪਾਈ ਪਈ ਹੈਗੀ ਬਸ ਤੇ ਲੀੜਾ ਕੱਪੜਾ ਜਿਹੜਾ ਦਿੱਤਾ ਤੁਹਾਨੂੰ ਭਾਈ ਤੇ ਉਹ ਵੀ ਤੇਰਾ ਲੈ ਜੀ ਹੁਣ ਬਸ ਇੱਕ ਥਾਂ ਧਰ ਲਓ ਸਮਾਨ ਤੇ ਗੱਡੀ 'ਚ ਤੇਰਾ ਹੀ ਦੇਵਾਂਗੇ ਹਾਂ ਤੂੰ ਵੀ ਆਪਦੇ ਲੈ ਜੀ ਜਿਹੜੇ ਦੋ ਸੂਟ ਵਿਆਹ ਲਿਆ ਸਮਾਲੀ ਉੱਥੇ ਪਰਸ ਪੁਰਸ ਲਿਆ ਦੇ ਨਾਲ ਸਮਾਨ ਧਰ ਲੈਣਗੇ ਚੱਲ ਰੋਟੀ ਖਾ ਕੇ ਤੁਰ ਪਾਂਗੇ ਫਿਰ ਤੇ ਹੋਰ ਤਿਆਰ ਤਾਂ ਕਰੀ ਜਾਂਦਾਂਗਾ ਰੋਟੀ ਰੋਟੀ ਹੁਣ ਆਏ ਸੀ ਮਿੱਠੀਆਂ ਰੋਟੀਆਂ ਖਾਦੀਆਂ ਸੀ ਭੁੱਖ ਜੀ ਤਾਂ ਹੈ ਨਹੀਂ ਸੀ ਤੇ ਕੋਈ ਨਹੀਂ ਕੋਈ ਨਾ ਰਾਜਪਾਲ ਦਾ ਖਾ ਕੇ ਜਾਊਗਾ ਹਾਂ ਉਹ ਪਹਿਲੀ ਵਾਰ ਆਇਆ ਜੋ ਹਾਂ ਚੱਲ ਕੋਈ ਨਹੀਂ ਖਵਾ ਦਿਓ ਫਿਰ ਚੱਲ ਭਾਬੀ ਮੈਨੂੰ ਮੈਂ ਸਮਾਨ ਚੱਕ ਦੇ ਆਪਣਾ ਜਦ ਰੋਟੀ ਦੇ ਸਮਾਨ ਨਾਲੇ ਸਾਰਾ ਚੰਗਾ ਨਾਲੇ ਰੋਟੀ ਪਾਣੀ ਦਾ ਕਰਾਉਣੀ ਮੈਂ ਆਹੋ ਤੇ ਮਨਿੰਦਰ ਤੂੰ ਹੁਣ ਆਏ ਕਰੀ ਪੁੱਤ ਸਾਰੇ ਆਪਦੇ ਕਾਗਜ਼ ਪੱਤਰ ਜਿਹੜੇ ਤੇਰੀ ਫਾਈਲ ਫੂਲ ਹੈ ਆਪਦਾ ਆਧਾਰ ਕਾਰਡ ਸਭ ਕੁਝ ਚੱਕ ਲਈ ਆਉਂਦੀ ਚੰਗਾ ਹਾਂਜੀ ਉਹਨਾਂ ਨਾਲ ਗੱਲ ਹੋ ਗਈ ਸੀਗੀ ਤੇ ਹੁਣ ਮੈਂ ਸਾਰੇ ਕਾਗਜ਼ ਪੱਤਰ ਧਿਆਨ ਨਾਲ ਵੇਖ ਕੇ ਲਿਆਉਂਗੀ ਮੈਂ ਹਾਂ ਹੁਣ ਆਏ ਆਪਾਂ ਲੇਟ ਨਹੀਂ ਕਰਦੇ ਫਿਰ ਆਪਦਾ ਜਿਹੜਾ ਭਾਈ ਆਪਦੀ ਕਾਗਜ਼ਾਂ ਦੀ ਕਾਰਵਾਈ ਕਰ ਦਿਓ ਫਿਰ ਹਨਾ ਹਾਂ ਮੈਂ ਵੀ ਇਹੀ ਕਹਿੰਦੀ ਸੀਗੀ ਮੈਨੂੰ ਆਇਆ ਨਾ ਮੁੜ ਕੇ ਡੇਟ ਨਾ ਟੱਪ ਜੀ ਹਨਾ ਮੁੜ ਕੇ ਫਾਈਲ ਲੱਗੇ ਨਾ ਤਾਂ ਹੀ ਕਹਿੰਦੀ ਆ ਪੁੱਤ ਵੀ ਆਪਾਂ ਨੂੰ ਕਿਹੜਾ ਇੱਥੇ ਕੰਮ ਦਾ ਲਾਹਾ ਕੋਈ ਆਪ ਤੁਸੀਂ ਜਿਹੜਾ ਆਪਦਾ ਬਾਹਰ ਜਾਣ ਵਾਲਾ ਉਹ ਤੋਰੂਗਾ ਤੋਰੋ ਹੁਣ ਠੀਕ ਹੈ ਨਾ ਠੀਕ ਹੈ ਭੂਆ ਜੀ ਹਾਂ ਬਸ ਮੈਂ ਜਾ ਕੇ ਆਪਦੇ ਕਾਗਜ਼ ਪੱਤਰ ਦੇਖ ਲੂੰਗੀ ਤੇ ਪੁੱਛਾਂਗੇ ਏਜੰਟ ਨੂੰ ਜਾ ਕੇ ਹਾਂ ਤੇ ਫਿਰ ਤੂੰ ਨਾਲ ਜਾ ਕੇ ਮੁੜ ਕੇ ਵਗ ਜਾਓ ਜਦੋਂ ਆਈ ਦੋਨੇ ਜਾਣੇ ਠੀਕ ਹੈ ਠੀਕ ਹੈ ਨਾ ਕੰਮ ਦਾ ਨਹੀਂ ਪੁੱਤ ਲਾਲ ਚ ਆਪਾਂ ਨੂੰ ਹੁਣ ਜਿਹੜਾ 1300 ਹੋਣਾ ਤੇ ਚੱਲ ਲਾਡੀ ਦਾ ਉਹ ਪੂਰਾ ਹੋ ਜਾਊਗਾ ਪੁੱਤ ਚੰਗਾ ਚੱਲ ਆਏ ਭੂਆ ਜੀ ਬਾਹਰ ਵਗ ਜਾਾਂਗੇ ਨਾਲੇ ਘਰ ਦਾ ਇੱਥੇ ਦਾ ਕੁਝ ਬਣ ਜੂਗਾ ਨਾਲੇ ਵੀਰ ਦਾ ਕੁਝ ਬਣ ਜੂਗਾ ਸਹੀ ਗੱਲ ਹੈ ਗਈ ਚੱਲ ਭਈ ਆਪਾਂ ਤਾਂ ਹੀ ਕਹਿੰਦੇ ਉਹਦਾ ਵੀ ਜਵਾਕ ਦਾ ਬਣ ਜੇ ਤੇਰੇ ਬਰਾਬਰ ਦਾ ਹੋ ਜੇ ਹਨਾ ਉਹੀ ਤਾਂ ਗੱਲ ਕੁਝ ਵੀ ਬਾਰੀ ਫਿਕਰ ਨਹੀਂ ਹਾਂ ਫਿਕਰ ਤਾਂ ਪੁੱਤ ਹੁੰਦਾ ਹੀ ਹੈ ਹੁਣ ਤੂੰ ਵਿਆਹ ਵੇਲੇ ਕਿੰਨੀ ਫਿਕਰ ਕਰਦੀ ਸੀ ਕਿਵੇਂ ਹੋਊਗਾ ਉਹ ਸਾਰਾ ਕੁਝ ਹੋ ਗਿਆ ਨਾ
ਪਰਮਾਤਮਾ ਆਪੇ ਹੱਥ ਦੇ ਕੇ ਕਰਦਾ ਸਭ ਕੁਛ। ਬਸ ਐਂ ਹੀ ਹੈ, ਮਤਲਬ ਕਹਿੰਦੇ ਬਸ ਰੱਬ ਦੀ ਮਿਹਨਤ ਨੂੰ ਫਲ ਲਾਵੇ, ਹੌਲੀ ਹੌਲੀ ਆਪਦਾ ਘਰ ਬਣਾਏ ਤੇ ਇਹਦਾ ਘਰ ਵੀ ਬਣ ਜਾਏਗਾ, ਸਭ ਕੁਛ ਹੋ ਜਾਊਗਾ, ਤੂੰ ਜਮਾਂ ਫਿਕਰ ਨਾ ਕਰ, ਠੀਕ ਹੈ ਨਾ। ਚੱਲ ਐਂ ਕਰ, ਚੱਕ ਲਾ ਆਪਦਾ ਸਮਾਨ ਸਮੂਨ ਤੇ ਮੈਂ ਰੋਟੀ ਪਵਾ ਦਿਆਂ ਨਾਲ, ਚੰਗਾ? ਠੀਕ ਹੈ ਭੂਈ। ਹਾਂ ਰਹਿ ਨਾ ਜਾਵੇ ਉਸੇ, ਆਉਣਾ ਸਭ ਚੱਕ ਲਈ ਡੱਬਾ ਸਾਰਾ ਹੋ ਜਾਏਗਾ। ਠੀਕ ਹੈ ਭੂਈ। ਹੋਰ ਬਾਈ, ਹੋਰ ਵਧੀਆ ਰਿਹਾ ਬਿਆਨ? ਲੜਾਈ ਪੜਾਈ ਤੋਂ ਬਚਤ ਰਹੀ? ਹਾਂ ਹਾਂ, ਲੜਾਈ ਪੜਾਈ ਵਾਲ ਤਾਂ ਹੈ ਨਹੀਂ ਸੀ ਕੋਈ ਆਪਣਾ, ਬਾਕੀ ਦਾਰ ਦੂਰ ਹੈ ਨਹੀਂ, ਪੀਂਦੇ ਨਹੀਂ ਨਾਲ ਦੇ ਜਿਹੜੇ ਹੈਗੇ ਆ ਨਾ, ਪੀਂਦੇ ਖਰਾਬ ਕਰਨ ਵਾਲੇ ਮਾਂ ਨਾ ਹੈ ਹੀ ਨਹੀਂ ਸੀ, ਬਾਕੀ ਬਾਹਲਾ ਆਪਾਂ ਇਕੱਠ ਕਰਿਆ ਨਹੀਂ ਸੀਗਾ, ਤੈਨੂੰ ਪਤਾ ਤਾਂ ਹੈ ਬਈ, ਕਾਹਲੀ ਕਾਹਲੀ ਹੋਇਆ ਆਪਣਾ ਘਰ ਜਿਹੜਾ ਹੋਇਆ ਹੈ ਨਾ, ਹੈ ਬਾਹਲੇ ਦਾ ਇਕੱਠ ਦਾ ਤੱਦਰ ਮਾਮ ਦਾ ਫਾਇਦਾ ਵੀ ਹੈ ਨਹੀਂ ਕੋਈ ਬਾਹਲਾ, ਆਪਣਾ ਲਾਂਬੇ ਦਾ ਕੰਮ ਹੋ ਜਾਂਦਾ। ਹੋਰ ਬਾਕੀ ਇੱਕ ਮਾਮਾ ਸੀਗਾ ਬਸ, ਉਹ ਬਾਹਰ ਜਾ ਉੜਿਆ, ਉਹਦੇ ਕਰਕੇ ਬਸ ਮੈਨੂੰ ਆਇਆ ਸੀ, ਉਹੀ ਬੜਾ ਖਰਾਬ ਕਰਦਾ। ਇੱਕ ਦਾ ਰਿਸ਼ਤੇਦਾਰ ਹੁੰਦਾ ਹੀ ਹੈ। ਹਾਂ ਬਸ, ਮਾਮੀ ਆਈ ਸੀ, ਉਹ ਵੀ ਮਾੜਾ ਮੋਟਾ ਤਾਂ ਕਰਦੀ ਸੀ ਖਰਾਬ, ਪਰ ਆਇਆ ਉੱਥੇ ਬੁੜੀਆਂ ਨੇ ਗੱਲ ਸਾਂਭ ਲਈ। ਉਹ ਠੀਕ ਹੈ ਕੰਮ ਕਰ? ਹਾਂ ਹਾਂ ਵਧੀਆ ਬਾਈ, ਤੂੰ ਦੱਸ ਕੀ ਬਣਦਾ? ਕੁਛ ਨਹੀਂ, ਬਸ ਮੈਂ ਭਾਈ ਨੂੰ ਹੀ ਲੈਣ ਆਇਆ ਸੀਗਾ, ਮੈਂ ਯਾਰ 4 ਦਿਨ ਮਿਲੇ ਉਹ ਚਲਾ। ਹਾਂ ਇਹ ਤਾਂ ਗੱਲ ਠੀਕ ਆ, ਕਰ ਦੱਸਦੀ ਸੀ ਮੇਰੇ ਕੋਲ, ਕਰਦੀ ਸੀ ਗੱਲਾਂ, ਤੇ ਕੰਮ ਕਰ ਵਧੀਆ ਚੱਲਦਾ? ਹਾਂ ਕੰਮ ਕਰ ਠੀਕ ਆ, ਵਾ ਟਾਈਮ ਪਾਸ ਹੋਈ ਜਾਂਦਾ ਵਧੀਆ ਯਾਰ। ਨਾ ਮੈਂ ਤਾਂ ਐਂ ਕਹਿੰਦਾ ਸੀ ਯਾਰ, ਸਿਕਿਉਰਿਟੀ ਗਾਰਡ 'ਚ ਕੋਈ ਪਹਿਲਾ ਫਾਇਦਾ ਤਾਂ ਹੈ ਨਹੀਂ, ਕੋਈ ਹੋਰ ਨੌਕਰੀ ਦੇਖ ਲੈਂਦਾ, ਵਧੀਆ ਪੜ੍ਹਿਆ ਲਿਖਿਆ ਹੈ ਨਾ। ਉਹ ਦੇਖੀ ਜਾਂਦੇ ਨਾਲ ਨਾਲ, ਹੁਣ ਕਿਰਾਂ ਜਿੰਨਾ ਕੰਮ ਮਿਲਦਾ ਉਹਨਾਂ ਦਾ ਕਰ ਲਵੇ। ਹਾਂ ਉਹ ਤਾਂ ਗੱਲ ਠੀਕ ਆ, ਜਾਇਆ ਜਾ ਬੈਠਣ ਦਾ ਚੰਗਾ ਹੀ ਹੈ ਕਿ ਨਹੀਂ? ਹਾਂ ਇਹ ਤਾਂ ਗੱਲ ਹੈਗੀ ਆ, ਬਾਕੀ ਕਰੀ ਜਾਂਦੇ ਟਰਾਈ, ਗਾਹਾਂ ਜੇ ਕੋਈ ਵਧੀਆ ਨੌਕਰੀ ਮਿਲ ਗਈ ਫਿਰ ਉੱਥੇ ਲੱਗ ਜਾਵਾਂਗੇ, ਹੋਰ ਕੀ ਆ ਫਿਰ। ਤਾਂ ਮੈਂ ਕਰੂੰਗਾ ਗੱਲ ਕਿਸੇ ਨਾਲ, ਮੇਰਾ ਲਿਆਜੀ ਹੈਗਾ ਤੇ ਉਹ ਨਾ ਕਰਦਾ ਗੱਲ, ਫਿਰ ਕਿਤੇ ਚੰਗੇ ਟਿਕਾਣੇ ਤੇ ਲਾਉਣੇ ਆ ਤੈਨੂੰ। ਹਾਂ ਇਹ ਤਾਂ ਹੈ, ਇਹਦੇ ਨਾਲ ਯਾਰ ਮੇਰੇ ਸਾਲ ਆਈ ਚਲਾਈ ਚੱਲਦੀ ਆ ਬਈ, ਤੁਹਾਨੂੰ ਪਤਾ 10-12 ਹਜ਼ਾਰ ਨਾਲ ਹੁਣ ਕੋਈ ਬੜਾ ਕੋਈ ਗਤੀ ਪੈਣ ਵਾਲੀ ਗੱਲ ਨਹੀਂ ਨਾ। ਹਾਂ ਉਹੀ ਤਾਂ ਗੱਲ, ਉਹਨਾਂ ਆਪਦਾ ਖਰਚਾ ਹੋ ਜਾਂਦਾ, ਤੇਲ ਪਾਣੀ ਦਾ ਖਰਚਾ ਹੋ ਜਾਂਦਾ, 2-3 ਹਜ਼ਾਰ ਤਾਂ ਬਚਦਾ ਹੀ ਕੱਖ ਨਹੀਂ, ਮਗਰ ਪਕਾਈ ਫੁਆਰੀ ਹੋ ਜਾਂਦੀ ਆ, ਮਗਰ ਮੈਂ ਨਾ ਕੋਈ ਸ਼ੌਂਕ ਹੀ ਨਹੀਂ ਪੂਰਾ ਕਰਦਾ ਦੇ। ਉਹ ਤਾਂ ਗੱਲ ਹੈਗੀ ਆ, ਮੈਂ ਤੈਨੂੰ ਐਂ ਕਹਿੰਦਾ ਸੀ ਵੀ 2-4 ਲੱਖ ਰੁਪਇਆ ਜੇ ਕਿਤੇ ਆਪਾਂ ਇਕੱਠਾ ਕਰ ਲਈ, ਮੈਂ ਮੰਨ ਲਾ ਵੀ ਆਪਾਂ ਕਿਸੇ ਤੋਂ ਫੜ ਤੜ ਕੇ, ਠੀਕ ਹੈ, ਕੋਈ ਆਪਦਾ ਕੰਮ ਤੋਰ ਲੇ, ਉਹ ਵੀ ਠੀਕ ਆ। ਉਹਦਾ ਕੀ ਕੋਈ ਰੀਜ਼ਨ? ਪਤਾ ਕੀ ਗੱਲ ਆ ਬਈ, ਪੈਸੇ ਇਕੱਠੇ ਕਰਨੇ ਔਖੇ ਆ ਨਾ ਪਹਿਲਾਂ, ਹੁਣ ਤੈਨੂੰ ਪਤਾ ਵਿਆਹ ਕਰਕੇ ਇਹੋ ਜਿਹਾ ਸਿਸਟਮ ਆਪਣਾ ਹੈ ਨਹੀਂ ਨਾ, ਕੋਈ ਭੈਣ ਭਾਈ ਨਹੀਂ ਸਾਥ ਦਿੰਦਾ ਮੌਕੇ ਤੇ, ਪਹਿਲਾਂ ਹੀ ਵਿਆਹ ਜੀ ਫੜਿਆ ਸੀ। ਉਹ ਤਾਂ ਗੱਲ ਠੀਕ ਆ ਤੇਰੀ, ਮੈਂ ਤੈਨੂੰ ਐਂ ਕਹਿੰਦਾ ਸੀ ਵੀ ਜਦੋਂ ਹੁਣ ਅਮਰਿੰਦਰ ਦਾ ਕਰਾਂਗੇ ਬਾਹਰ ਦਾ, ਪੈਸੇ ਫੜਾਂਗੇ, ਠੀਕ ਹੈ, ਜਿੱਥੇ 24-25 ਲੱਖ ਫੜਾਂਗੇ, ਠੀਕ ਆ, ਤੇ ਉੱਥੇ ਕਿਤੇ 2-3 ਲੱਖ ਦਾ ਹੋਰ ਬਾਹਰ ਉੱਤਾ ਮਾਰ ਲਾਂਗੇ, ਠੀਕ ਆ, ਉੱਥੇ ਨਾਲ ਤੇਰਾ ਵੀ ਕੰਮ ਤੋਰ ਲਈ ਤੂੰ ਇੱਥੇ। ਹਾਂ ਜੇ 5-10 ਹਜ਼ਾਰ ਤਾਂ ਵੱਧ ਫੜਦੀ ਪਏ, ਮੈਂ ਤੂੰ ਬਹਿ ਭੇਰੀ ਹੋ ਆਪੇ। ਹਾਂ ਉਹੀ ਗੱਲ ਆ ਨਾ, ਮਤਲਬ ਵੀ ਆਪਦਾ ਨਾਲ ਭਰਾ ਯਾਰ ਖੜਾ ਹੁੰਦਾ ਕੋਈ ਵੱਡੀ ਗੱਲ ਨਹੀਂ ਹੈ। ਬਾਕੀ ਮੈਂ ਤੈਨੂੰ ਐਂ ਕਹਿੰਦਾ ਯਾਰ, ਵੀ ਆਪਦਾ ਕੰਮ ਜਿਹੜੇ ਕੰਮ ਕਰਦਾ ਤੂੰ ਉਹ ਕੰਮ ਨੂੰ ਜੀ ਲਾ ਕੇ ਕਰੇਂ, ਉੱਥੇ ਮਾਰ ਨਹੀਂ ਪੈਂਦੀ। ਇਹ ਤਾਂ ਹੈ ਯਾਰ, ਹਾਂ ਤਰੋਂ ਮਨੋਂ ਕਰੀਦਾ ਹੁੰਦਾ। ਹਾਂ ਚਾਹੇ ਤੂੰ ਸਿਕਿਉਰਿਟੀ ਕਰਦਾ ਯਾਰ, ਉੱਥੇ ਵੀ ਮੰਨ ਲਾ, ਠੀਕ ਹੈ, ਵੀ ਤੇਰੀ 4 ਬੰਦੇ ਇੱਥੇ ਸ਼ੋਭਾ ਹੀ ਕਰਨ ਵੀ ਹਾਂ ਯਾਰ ਇਹ ਬੰਦੇ ਵਰਗਾ ਬੰਦਾ ਨਹੀਂ ਬਾਈ। ਤੂੰ ਜਾ ਕੇ ਦੇਖੀ ਉੱਥੇ ਮੇਰੇ ਨਾਲ, ਤੂੰ ਆਪ ਹੀ ਤੂੰ ਮੰਨੇਗਾ ਵੀ ਸਲੂਟ ਮਾਰਦੇ ਆ ਯਾਰ ਆਪਾਂ ਨੂੰ, ਸਾਰੇ ਬੰਦੇ ਇੱਜ਼ਤ ਕਰਦਾ ਹਰੇਕ। ਉਹ ਇਹ ਤਾਂ ਗੱਲ ਠੀਕ ਹੈ, ਚੱਲ ਵਧੀਆ ਗੱਲ ਆ, ਬਣੀ ਚੰਗੀ ਹੈ ਯਾਰ ਲੋਕਾਂ ਨਾਲ, ਠੀਕ ਹੈ, ਜੇ ਬਣਾਵਾਂਗੇ ਤਾਂ ਕੱਲ੍ਹ ਨੂੰ ਕੋਈ ਬੰਦਾ ਆਪਣੇ ਕੰਮ ਹੀ ਆ ਜਾਂਦਾ। ਇਹ ਤਾਂ ਹੈ ਯਾਰ, ਹਾਂ ਉੱਥੇ ਲੱਗਦਾ ਰਹਿੰਦਾ ਬੰਦਾ, ਬਸ ਕਈ ਵਾਰੀ ਕੋਈ ਇਹੋ ਜਿਹਾ ਬੰਦਾ ਹੀ ਥਾ ਜਾਂਦਾ, ਠੀਕ ਹੈ, ਵੀ ਕਿਸੇ ਦੀ ਕਿਸੇ ਨਾਲ ਬਣਦੀ ਹੁੰਦੀ ਹੈ, ਚਿਹਰੇ ਚੁਰ ਮੈਂ ਨਾਲ, ਠੀਕ ਹੈ, ਲਵਾ ਦਿੰਦਾ ਕੰਮ ਤੇ ਮਨਿੰਦਰ ਉੱਥੇ ਜਾਊਗੀ, ਚੱਲ 4 ਦਿਨ ਲਾਉਣੇ ਹੋਏ, 5 ਦਿਨ ਲਾਉਣੇ ਹੋਏ, ਠੀਕ ਹੈ, ਉੱਥੇ ਉਦੋਂ ਬਾਅਦ ਚ ਜਦੋਂ ਹੁਣ ਉਹਨੇ ਆਉਣਾ ਹੋਇਆ, ਜਿਹੜੇ ਸਾਰੇ ਕਾਗਜ਼ ਪੱਤਰ ਮਨਿੰਦਰ ਦੇ ਆ ਵੀ ਉਹ ਤੁਸੀਂ ਕਿਹੜਾ ਭੇਜ ਦੋ, ਅਸੀਂ ਚੈੱਕ ਕਰਾ ਲਾਂਗੇ ਇਥੋਂ। ਆਪਣੇ ਬਠਿੰਡੇ ਹੈਗੇ ਇੱਥੇ ਵੀਜ਼ਾ ਪੁਆਇੰਟ ਦੇ, ਉਹ ਵਧੀਆ ਵੀਜ਼ਾ ਵੂਜ਼ਾ ਲਵਾ ਦਿੰਦੇ ਹੈਗੇ, ਤੇ ਬਾਕੀ ਨੰਬਰ ਸੋਹਣੇ ਆ ਗਏ, ਕੋਈ ਐ ਨੀ ਹੈਗਾ ਕੰਮ, ਮੈਂ ਗੱਲ ਕਰੀ ਸੀ, ਕਹਿੰਦੇ ਕੰਮ ਤਾਂ ਖੜਦਾ ਨੀ ਜਿਹੜੇ ਸਾਨੂੰ ਤੁਸੀਂ ਦੱਸਦੇ ਹੋ ਇੰਨੇ ਨੰਬਰ ਨੇ, ਠੀਕ ਹੈ, ਵਧੀਆ ਬੈਂਡ ਤੇ। ਹਾਂ ਤੇ ਬਾਕੀ ਕਹਿੰਦਾ ਤੁਸੀਂ ਜਿਹੜੀ ਆਪਦੀ ਕਾਗਜ਼ੀ ਕਾਰਵਾਈ ਹੈ ਉਹ ਸਹੀ ਕਰ ਦੋਗੇ, ਫਿਰ ਤਾਂ ਹੱਸ ਕੇ ਵੀ ਜਾਊਗਾ, ਠੀਕ ਹੈ। ਹਾਂ ਚੱਲ ਕਰ ਲਓ ਤੁਸੀਂ ਉਹਦੇ ਨਾਲ ਗੱਲ। ਹਾਂ ਉਹ ਤਾਂ ਮੈਂ ਗੱਲ ਕਰੀ ਆ, ਬਸ ਤੁਸੀਂ ਡਾਕੂਮੈਂਟ ਮੜੇ ਧਿਆਨ ਨਾਲ ਭੇਜ ਦਿਓ, ਡਾਕੂਮੈਂਟ ਤੇ ਯਾਦ ਕਰਾ ਦੂੰਗਾ ਮਨਿੰਦਰ ਦਾ, ਮੈਂ ਕੋਈ ਨਹੀਂ ਚੱਕ ਲਊਗਾ ਜਿੱਦਾਂ ਤੁਸੀਂ ਜਾਣਾ ਹੈ ਨਾ। ਹਾਂ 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 ਉਹਦੇ ਚੱਕ ਲਊ ਨਾਲ ਤੇ। ਹੋਰ ਰੋਟੀ ਪਾਣੀ ਖਾ ਲਿਆ ਸੀ? ਹਾਂ ਸਾਰਾ ਕੁਝ ਖਾ ਲਿਆ, ਬਸ ਜਾਣਾ ਮੈਂ ਟਾਈਮ ਨਾਲ ਬਾਈ ਤੈਨੂੰ। ਨਾ ਕੋਈ ਗੱਲ ਨਹੀਂ, ਬੈਠ ਮੈਂ ਚਾਹ ਲੈ ਕੇ ਆਉਣਾ ਕੋਈ। ਓਏ ਕਾਹਨੂੰ ਚਾਹ ਹੁਣ ਤਾਂ? ਉਹ ਨਹੀਂ ਨਹੀਂ ਕੋਈ ਨਾ, ਚਾਹ ਤਾਂ ਪੀ ਆਜੋ ਆਂਟੀ। ਉਹ ਨਹੀਂ ਬਾਈ ਹੁਣ ਤੈਨੂੰ ਪਤਾ ਟਾਈਮ ਖਿੱਚ ਮੈਂ ਆ, ਮੈਂ ਤੈਨੂੰ ਐਂ ਕਹਿੰਦਾ ਸਮਾਨ ਸਮੂਨ ਰੱਖਤਾ ਸਾਰਾ ਗੱਡੀ 'ਚ, ਚੱਲ ਪਤਾ ਸਮਾਨ ਤਾਂ ਸਾਰਾ ਰੱਖਤਾ ਤੇ ਰਹਿਣਾ ਜਾਵੇ ਕੋ ਨਾ ਕੁਝ ਨਹੀਂ ਯਾਰ, ਸਮਾਨ ਤਾਂ ਸਾਰਾ ਰੱਖ ਚੱਲ ਗਿਆ ਮਨਿੰਦਰ। ਚਲੋ ਠੀਕ ਆ ਜੀ, ਚੰਗਾ ਠੀਕ ਆ ਜੀ, ਚੱਲ ਚੰਗਾ ਭਾਈ, ਚੰਗਾ ਮਿਲ ਗਿਆ, ਹੋ ਗਿਆ ਕਾਰਜ ਤੁਹਾਡਾ, ਚੰਗਾ ਪੁੱਤ ਆ ਜੀ ਫਿਰ ਹੁਣ, ਨਾਲੇ ਮੇਰੇ ਕੋਲ ਗੇੜਾ ਮਾਰ ਲਿਆ ਕਰੀ ਵੱਧ ਬਾਨੇ ਨਾ, ਆਵਾਂਗੇ ਫਿਰ ਲੈਣ ਦਾ ਆਵਾਂਗੇ। ਹਾਂ ਆ ਜਾਓ, ਚੰਗਾ ਠੀਕ ਹੈ ਮੰਮੀ ਧਿਆਨ।
ਬਥੇਰੀਆਂ ਛੁੱਟੀਆਂ ਹੋ ਗਈਆਂ ਹੁਣ ਆ ਜਾਓ ਆਹੋ ਫੇਰ ਆਉਂਗੀ ਜਦੋਂ ਭਾਬੀ ਆ ਗਈ ਚੱਲ ਚੰਗਾ ਹਾਂ ਚੱਲ ਪੁੱਤ ਹਾਂ ਆ ਜਾਓ ਮੈਨੂੰ ਲੱਗਦਾ ਇਹਦੇ ਭਾਈ ਨੂੰ ਬਾਲੀ ਕਰ ਗਿਆ ਪਹਿਲਾਂ ਹੀ ਜਾ ਕੇ ਖੜ ਗਿਆ ਗੇਟ ਕੋਲ ਹਜੇ ਤੱਕ ਆਏ ਨਹੀਂ ਮਾਂ ਸਾਦ ਕੇ ਮੈਂ ਤਾਂ ਕਿਹੜੇ ਵੇਲੇ ਦੀ ਦੇਖੀ ਜਾਂਦੀ ਸੀ ਕਿਵੇਂ ਮੈਂ ਜੀ ਮੈਂ ਤਾਂ ਠੀਕ ਹੈ ਤੂੰ ਦੱਸ ਹਾਂ ਭੈਣ ਜੀ ਠੀਕ ਹੈ ਸਤਿ ਸ਼੍ਰੀ ਅਕਾਲ ਆਂਟੀ ਸਤਿ ਸ਼੍ਰੀ ਅਕਾਲ ਪੁੱਤ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਭੈਣ ਜੀ ਮੈਂ ਦੂਜਾ ਮੈਂ ਜਾ ਬਹਿ ਜਾ ਪੁੱਤ ਚੱਕ ਲਿਆ ਮੈਂ ਪਾਣੀ ਲਿਆ ਮੈਂ ਬਹਿ ਜਾਓ ਚੱਲ ਕੋਈ ਨਹੀਂ ਬਹਿ ਜਾ ਮੈਂ ਪੀ ਕੇ ਆਈ ਬਹਿ ਜਾ ਬਹਿ ਜਾ ਹੋਰ ਦੱਸ ਠੀਕ ਠਾਕ ਨੇ ਠੀਕ ਹੈ ਮੈਂ ਤਾਂ ਤੇ ਹੋਰ ਪੁੱਤ ਜੀ ਲੱਗ ਗਿਆ ਸੀ ਹਾਂ ਮੰਮੀ ਲੱਗ ਹੀ ਗਿਆ ਸੀ ਪਰ ਰੋਟੀ ਨਹੀਂ ਆਉਂਦਾ ਮੰਨ ਜਾਣਾ ਔਖਾ ਲੱਗਦਾ ਮੇਰਾ ਕਿਹੜਾ ਤੇਰੀ ਮਾਂ ਦਾ ਜੀ ਨਹੀਂ ਲੱਗਿਆ ਤੇਰੇ ਬਿਨਾ ਹੈ ਤੈਨੂੰ ਕਾਲੀ ਲੱਗੀ ਸੀ ਕਿ ਵਿਆਹੁੰਦੀ ਹੁਣ ਤੇਰਾ ਜੀ ਨਹੀਂ ਲੱਗਦਾ ਨਹੀਂ ਪੁੱਤ ਕੀ ਕਰਾਂ ਆ ਤੇਰੀ ਆਂਟੀ ਬੈਠੀ ਇਹਨੂੰ ਕਾਲੀ ਸੀ ਹੁਣ ਤੁਹਾਨੂੰ ਫੇਰ ਕਰਤਾ ਮੁੱਕ ਗਿਆ ਮੈਂ ਤਾਂ ਕਾਲੀ ਸੀ ਇਹ ਤਾਂ ਗੱਲ ਠੀਕ ਹੈ ਭੈਣ ਜੀ ਫਿਕਰ ਤਾਂ ਮੁੱਕ ਗਿਆ ਚੱਲ ਠੀਕ ਹੈ ਲੈ ਹੁਣ ਜਵਾਬ ਦਾ ਰਹੇਗਾ ਚੱਲ ਇਹ ਮੇਰਾ ਹੋ ਜੂਗਾ ਆਂਟੀ ਜੀ ਤੁਹਾਡਾ ਨਹੀਂ ਜੀ ਲੱਗਦਾ ਰਾਜਪਾਲ ਦਾ ਕਰ ਦੋ ਵਿਆਹ ਨਹੀਂ ਪੁੱਤ ਚੱਲ ਇਹਦਾ ਵੀ ਕਰਾਂਗੇ ਹੈ ਜਿਵੇਂ ਇਹਦਾ ਹੋ ਗਿਆ ਉਵੇਂ ਇਹਦਾ ਹੋ ਜੂਗਾ ਕੋਈ ਕਿਸਮਤ ਹੁੰਦੀ ਹੈ ਤਾਂ ਭੂਆ ਹੁਣ ਰਾਜਪਾਲ ਵਾਸਤੇ ਵੀ ਲੱਭਦੇ ਕੋਈ ਕੁੜੀ ਕੋਈ ਨਾ ਪਾਲ ਦੇਾਂਗੇ ਸਹੀ ਗੱਲ ਹੈ ਹੁਣ ਇਹਦਾ ਵੀ ਤੁਸੀਂ ਕਰਾਉਣਾ ਹੈ ਹਾਂ ਕੋਈ ਨਾ ਕੋਈ ਨਾ ਫਿਰ ਇਹਨਾਂ ਦਾ ਬਾਹਰ ਜਾਣ ਦਾ ਕਰ ਦਈਏ ਹਾਂ ਮੈਂ ਤਾਂ ਮਨ 'ਚ ਵੀ ਐਂ ਸੋਚ ਲਿਆ ਸੀ ਵੀ ਚੱਲ ਹੁਣ ਤਾਂ ਮੈਂ ਕਹਿੰਦੀ ਆ ਨੇੜੇ ਆ ਚੱਲ ਮਿਲ ਜਾਓ ਜਦੋਂ ਬਾਹਰ ਭੱਗ ਜੂਗੀ ਉਦੋਂ ਕਿਵੇਂ ਮੇਰਾ ਜੀ ਲੱਗੂਗਾ ਓਏ ਹੁਣ ਤਾਂ ਦੇ ਫੋਨ ਹੈਗਾ ਉਹ ਜੇ ਵੀਡੀਓ ਕਾਲ ਤੇ ਗੱਲਾਂ ਹੁੰਦੀਆਂ ਸਾਹਮਣੇ ਬੰਦਾ ਬੈਠਾ ਰਹਿੰਦਾ ਮੈਂ ਸਾਰੇ ਨੂੰ ਉੱਥੇ ਸੱਦ ਲੂੰਗੀ ਇਹ ਤਾਂ ਠੀਕ ਹੈ ਪੁੱਤ ਦੇਖ ਲੈ ਸਾਰਿਆਂ ਨੂੰ ਕਿੱਥੇ ਸੱਦ ਲਈਏ ਤੂੰ ਹਾਂ ਕਿਉਂ ਸੱਦਣ ਉੱਗੀ ਹੈ ਜਦੋਂ ਪੱਕੀ ਪਰ ਪਹਿਲਾਂ ਪੈਰ ਲਾਲਾ ਜਾ ਕੇ ਕੋਈ ਗੱਲ ਨਹੀਂ ਸਾਡਾ ਤਾਂ ਬਾਤ ਸੋਚ ਨਹੀਂ ਗੱਲ ਸਹੀ ਹੈ ਤੇਰਾ ਵੀਰਾ ਠੀਕ ਕਹਿੰਦਾ ਹੈ ਹਾਂ ਹੋਰ ਕੋਈ ਵਿਆਹ 'ਚ ਕੋਈ ਲੜਾਈ ਪੜਾਈ ਕੋਈ ਬੋਲਾ ਚੱਲਾ ਤੇ ਨਹੀਂ ਕੁਛ ਨਹੀਂ ਹੋਇਆ ਭੈਣ ਜੀ ਵਧੀਆ ਵਿਆਹ ਹੋ ਗਿਆ ਚੱਲ ਵਧੀਆ ਤੇ ਤੇਰੀ ਸੱਸ ਠੀਕ ਸੀ ਉੱਥੇ ਹਾਂਜੀ ਹਾਂਜੀ ਮੰਮੀ ਸਾਰੇ ਵਧੀਆ ਸੀ ਚੱਲ ਪੁੱਤ ਤੇ ਫਿਰ ਕਹਿ ਕੇ ਦਿਨਾਂ ਦੀ ਛੁੱਟੀ ਦਿੱਤੀ ਹੁਣ ਤਿੰਨ ਚਾਰ ਦਿਨ ਦਿੱਤੀ ਆ ਚੱਲ ਪੁੱਤ ਕਹਿੰਦਾ ਸੀ ਮੈਨੂੰ 4-5 ਦਿਨ ਕਹਿੰਦੀ ਮੈਂ 5 ਦਿਨ ਕਹਿਤਾ ਸੀ ਚੱਲ ਪੁੱਤ ਬਹੁਤ ਹੈ 5 ਦਿਨ ਬਹੁਤ ਹੈ ਇਹਨਾਂ ਪਾਸ ਪਾਸ ਆ ਜਾਂਦਾ ਨਾਲੇ ਆਏ ਆ ਪਹਿਣੀ ਹੁਣ ਆਪਾਂ ਇਹਨੂੰ ਇੱਥੇ ਬਿਠਾ ਕੇ ਰੱਖਾ ਕੇ 10 ਦਿਨ 15 ਦਿਨ ਹਾਂ ਭੈਣ ਜੀ ਫਿਰ ਹੁਣ ਆਏ ਕਿਹਾ ਵੀ ਆਪਦੇ ਕਾਗਜ਼ ਪੱਤਰ ਲੈ ਦੀ ਭਾਈ ਆਪਦੀ ਫਾਈਲ ਦਾ ਪਤਾ ਕਰਿਓ ਹਾਂ ਠੀਕ ਹੈ ਪੁੱਤ ਹਾਂ ਚੱਲ ਭੈਣ ਜੀ ਮੈਂ ਤਾਂ ਕੀ ਬਿਠਾ ਕੇ ਕਰਨਾ ਚੱਲ 2 ਦਿਨ ਆਈ ਮਿਲ ਗਈ ਭਗ ਜੂਗੀ ਚੱਲ ਚੱਲ ਲੈ ਗਈ ਵੀ ਉਹ ਕੰਮ ਨਾ ਲੇਟ ਕਰੋ ਜਿਹੜੇ ਦੀ ਖਾਤਰ ਆਪਾਂ ਵਿਆਹ ਕੀਤਾ ਇਹਨਾਂ ਦਾ ਨਾ ਨਾ ਹੁਣ ਤਾਂ ਆਪਦੇ ਕਾਗਜ਼ ਪੱਤਰ ਭਾਈ ਕੁੜੀਏ ਪੂਰੇ ਕਰ ਲਾ ਆਪਦੇ ਸਾਰੇ ਹਾਂਜੀ ਮੰਮੀ ਲੈ ਕੇ ਜਾਊਂਗੀ ਨਾਲ ਸਾਰੇ ਕਾਗਜ਼ ਪੱਤਰ ਹਾਂ ਨਾਲ ਲੈ ਜੀ ਪਾਲੀ ਕਦੇ ਭੁੱਲ ਜੇ ਮੌਕੇ ਤੇ ਨਹੀਂ ਨਹੀਂ ਹਾਂ ਹੀ ਕਰੂੰਗੀ ਪਹਿਲੇ ਪਰਸ ਪਾ ਕੇ ਰੱਖ ਲੂੰਗੀ ਚੱਲ ਅਸੀਂ ਜਾਣੇ ਆ ਹੁਣ ਅਸੀਂ ਵੀ ਦੇਖ ਲਈਏ ਘਰ ਬਾਰ ਕਾਇਦਨ ਹੋ ਗਏ ਛੱਡੇ ਨੂੰ ਤੇ ਮੈਂ ਚਾਹ ਬਣਾਉਣੀ ਆ ਚਾਹ ਪੀ ਕੇ ਵੱਜ ਜਾ ਨਹੀਂ ਹੁਣ ਅਸੀਂ ਪੀਂਦੇ ਨਹੀਂ ਅੱਡੀ ਚਾਹ ਤਾਂ ਪੀਓ ਚੱਲ ਬਣਾ ਲਾ ਮੰਮੀ ਚਾਹ ਤੂੰ ਪੀ ਹੋਰ ਮੈਂ ਬਣਾਉਣੀ ਆ ਚਾਹ ਨੂੰ ਪੀਏ ਪੁੱਤ ਰਹਿਣ ਦੇ ਬਸ ਨਹੀਂ ਆ ਜਾ ਭੂਆ ਉਧਰ ਹੀ ਪੀ ਲਾਂਗੇ ਚਾਹ ਹੋਰ ਦੱਸ ਕੀ ਕਰੋਗੇ ਲੈ ਬਾਤਾਂ ਲੈ ਪੁੱਤ ਇਧਰ ਕਿਹੜਾ ਜ਼ਹਿਰ ਪਾਉਣਾ ਵਿੱਚ ਦੁੱਧ ਵੀ ਪੁੱਤੀ ਪਾ ਦਿੰਦੇ ਆ ਆ ਬਾਈ ਜ਼ਹਿਰ ਪਾ ਦੇਣ ਫਿਰ ਵੀ ਇਹਨਾਂ ਨੂੰ ਹੋਰ ਵੀ ਨਹੀਂ ਇਹ ਤਾਂ ਹੀ ਮਜ਼ਾਕ ਹੀ ਹੈ ਤੈਨੂੰ ਪਤਾ ਹੀ ਹੈ ਮੰਮੀ ਉੱਥੇ ਵੀ ਆਈ ਮਖੌਲ ਕਰੀ ਗਿਆ ਇਹ ਵੀ ਇਹਦਾ ਹੀ ਨਹੀਂ ਹੈਗਾ ਵੀ ਕਿੱਥੇ ਗੱਲ ਕਰਨੀ ਹੈ ਇਹ ਕਹਿੰਦਾ ਮਖੌਲ ਆ ਕੇ ਉਧਰ ਪੀ ਲਾਂਗੇ ਕੁੜੀ ਕਿਤੇ ਹੁਣ ਆਏ ਤਾਂ ਨਹੀਂ ਕਹਿੰਦੇ ਮੇਰੇ ਭਾਣ ਦਾ ਵਿਆਹ ਹੋ ਗਿਆ ਚੱਲ ਬੁੜੀਆਂ ਜਾਂ ਜ਼ਹਿਰ ਪਾ ਦਿਆਂ ਦੁੱਧ ਦੀ ਪੱਤੀ ਕਹਿਣਾ ਮਤਲਬ ਦੁੱਧ ਦੀ ਹਜੇ ਤਾਂ ਲੋੜ ਹੈ ਬਾਹਲੀ ਸੋਡੀ ਹਜੇ ਤਾਂ ਤੇਰਾ ਰਿਸ਼ਤਾ ਕਰਾਉਣਾ ਮੈਂ ਇਹ ਤਾਂ ਗਾਉਂ ਰੱਖ ਮੇਰੇ ਤੇ ਕਰ ਇਹ ਤਾਂ ਹੈਗਾ ਸਹੀ ਗੱਲ ਹੈ ਚੱਲ ਵਧੀਆ ਪੁੱਤ ਕਹਿੰਦੇ ਹੁੰਦੇ ਜੇ ਤੂੰ ਸੌਖੀ ਹੈ ਤਾਂ ਹੀ ਮੇਰੀ ਆਤਮਾ ਸੌਖੀ ਰਹੂਗੀ ਨਹੀਂ ਤੈਨੂੰ ਪਤਾ ਮਾਂ ਪਿਓ ਦਾ ਤਾਂ ਤੜਫਣਾ ਹੀ ਹੁੰਦਾ ਹੈ ਹਾਂਜੀ ਮੰਮੀ ਇਹ ਤਾਂ ਹੈ ਉਹ ਤਾਂ ਮੈਂ ਇਹਨਾਂ ਸਾਹਮਣੇ ਕਹਿ ਦੇਣੀ ਵੀ ਜੀ ਲੱਗ ਗਿਆ ਪਰ ਸੱਚੀ ਮੇਰਾ ਜੀ ਜਮਾਂ ਹੀ ਨਹੀਂ ਲੱਗਿਆ ਉੱਥੇ ਤੈਂ ਸੀਗਾ ਕਦੋਂ ਘਰੇ ਆਵਾਂ ਕੋਈ ਨਾ ਪੁੱਤ ਜੀ ਤਾਂ ਉੱਥੇ ਹੀ ਲਾਉਣਾ ਪਊ ਹੌਲੀ ਹੌਲੀ ਲੱਗ ਜਾਣਾ ਹੁੰਦਾ ਕੇਰਾ ਤਾਂ ਉੱਪਰੇ ਘਰ ਦਾ ਹੁੰਦਾ ਹੀ ਹੈ ਹਾਂ ਮੰਮੀ ਐ ਤਾਂ ਹੈ ਕਿਹਾ ਕਿਹਾ ਤਾਂ ਔਖਾ ਜਿਹਾ ਲੱਗਦਾ ਹੈਗਾ ਤੇ ਬਸ ਹੁਣ ਮੇਰੀ ਗੱਲ ਸੁਣ ਆਪਦੇ ਕਾਗਜ਼ ਪੱਤਰ ਸਾਰੇ ਲੈ ਜੀ ਤੂੰ ਬਾਹਰ ਦਾ ਕਰ ਲਾ ਆਪਦਾ ਪੁੱਤ ਮੰਮੀ ਮੈਂ ਇਹਨਾਂ ਨੂੰ ਕਹਿ ਤਾਂ ਸੀਗਾ ਮੈਂ ਕਿਹਾ ਵੀ ਹੁਣ ਆਪਾਂ ਫਾਈਲ ਲਾ ਲ ਗਿਆ ਨਹੀਂ ਪਤਾ ਹੈ ਟਾਈਮ ਟੱਪ ਜੇ ਹੈ ਹਾਂ ਤੇ ਇਹ ਕਹਿੰਦੇ ਸੀ ਕੋਈ ਗੱਲ ਨਹੀਂ ਕਾਗਜ਼ ਪੱਤਰ ਚੱਕ ਲਈ ਫਿਰ ਆਪਾਂ ਜਾ ਆਵਾਂਗੇ ਚੱਲ ਬਸ ਕੋਈ ਨਾ ਤੂੰ ਹੁਣ ਆਪਦਾ ਲੈ ਜੀ ਚੱਲ ਇਹਨੇ ਭਈ ਸਾਲ 6 ਮਹੀਨਿਆਂ 'ਚ ਕੋਈ ਜੇ ਤੇਰਾ ਬਣਿਆ ਤਾਂ ਰਾਜਪਾਲ ਦਾ ਚੱਲ ਬਣ ਜੂਗਾ ਹਾਂ ਮੰਮੀ ਹਾਂ ਬਸ ਇਹੀ ਹੈ ਮੈਨੂੰ ਤਾਂ ਵੀਰੇ ਦੀ ਟੈਨਸ਼ਨ ਹੈ ਬਸ ਵੀਰੇ ਕੁਛ ਬਣ ਜੇ ਤੂੰ ਸਾਡਾ ਨਾ ਫਿਕਰ ਕਰ ਪੁੱਤ ਇਹ ਤਾਂ ਹੁਣ ਲੱਗ ਗਿਆ ਨਾ ਕੰਮ ਤੇ ਆਪ ਹੀ ਬਣ ਜੂਗਾ ਮੰਮੀ ਆਹ ਕੰਮ ਨਾਲ ਤਾਂ ਕੁਛ ਵੀ ਨਹੀਂ ਬਣਦਾ ਨਾ 10-15 ਯਾਰ ਕੀ ਬਣਾ ਲਓਗੇ ਤੁਸੀਂ ਕਮਲੀਏ ਰੱਬ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ ਸਭ ਕੁਝ ਹੀ ਬਣ ਜਾਂਦਾ ਹੁੰਦਾ ਚੱਲ ਮੈਂ ਤਾਂ ਹੈ ਉਹ ਵਿਚਾਰਾ ਵੀਰੇ ਮਿਹਨਤ ਵੀ ਕਰਦਾ ਬਣਾ ਹੀ ਲਊਗਾ ਹੌਲੀ ਹੌਲੀ ਸਾਰਾ ਕੁਝ ਬਣ ਜੂਗਾ ਕੁਝ ਨਹੀਂ ਹੁੰਦਾ ਇਹਦਾ ਕੰਮ ਤੇਰਾ ਹੀ ਵੱਡਾ ਫਿਕਰ ਸੀ ਮੈਨੂੰ ਬਸ ਤੂੰ ਆਪਦਾ ਵਿਆਹ ਹੀ ਗਈ ਬਾਹਰ ਵਗ ਜਾਂਗੀ ਆਹੀ ਮੈਨੂੰ ਫਿਕਰ ਮਾਰੀ ਜਾਂਦਾ ਸੀ ਜਿਉਂ ਤੇਰਾ ਪਿਓ ਮੁੱਕਿਆ ਵੀ ਇਹਦਾ ਸੁਪਨਾ ਸੀ ਬਾਹਰ ਜਾਣ ਦਾ ਮੇਰੀ ਧੀ ਦਾ ਵਿੱਚ ਹੀ ਰਹਿ ਗਿਆ ਆਹੋ ਤਾਂ ਛੇਤੀ ਛੇਤੀ ਵਿਆਹ ਤਾਂ ਮੈਨੂੰ ਹੁਣ
ਤਾਂ ਕਰਤਾ ਪੁੱਤ ਤੇਰਾ ਛੇਤੀ। ਟੱਬਰ ਵੀ ਬਹੁਤ ਨਰਮ ਆ ਤੇ ਬਹੁਤ ਵਧੀਆ ਮੰਮੀ ਸਾਰਾ ਪਰਿਵਾਰ। ਨਹੀਂ ਤਾਂ ਹੀ ਮੈਂ ਕਰਤਾ ਮਹਾਂ, ਜਦੋਂ ਇਹ ਇੰਨੇ ਸੁਭਾਅ ਦੀ ਚੰਗੀ ਹੈ ਤੇ ਉਹ ਕਿਉਂ ਨਾ ਚੰਗੀ ਹੋ ਗਈ ਇਹਦੀ ਭਰਜਾਈ। ਹਾਂਜੀ ਮੰਮੀ, ਹੁਣ ਮੈਨੂੰ ਦੱਸ ਗੱਲਾਂ ਨਹੀਂ, ਸਾਰੇ ਹੀ ਕੁਝ ਖਵਾਏਂਗੀ ਪਿਆਏਂਗੀ। ਲਿਓ ਨਹੀਂ ਆ ਪੁੱਤ, ਗੱਲਾਂ ਤਾਂ ਕਰ ਲਾ ਤੇਰੇ ਨਾਲ ਰੱਜ ਕੇ। ਚੱਲ ਤੂੰ ਬੈਠ, ਮੈਂ ਚਾਹ ਪਾਣੀ ਬਣਾਉਣੀ ਹੈ ਤੇਰੇ ਵਾਸਤੇ। ਹਾਂ ਪਿਆ ਸੁੱਤਾ ਕੁੜੇ ਤਾਂ ਤੇ ਕੇ ਮਾਲਾ ਹੀ ਆਂਦਾ ਵਿਆਹ ਦਾ। ਵੀਰੇ ਓ ਵੀਰੇ ਆਏ ਪਿਆ। ਆ ਗਏ ਤੁਸੀਂ? ਓ ਬੇ ਠੀਕ ਆ, ਕਿਵੇਂ ਆ? ਠੀਕ ਆ। ਤੁਸੀਂ ਕਿਹੜੇ ਪਲੇ ਆ ਗਏ? ਗੱਡੀ ਦਾ ਪਤਾ ਹੀ ਨਹੀਂ ਲੱਗਿਆ। ਗੱਡੀ ਤਾਂ ਬਾਹਰ ਹੀ ਖੜੀ ਆ, ਬਾਹਰ ਹੀ ਖੜੀ ਆ। ਅੱਛਾ, ਹਾਂ ਲਾਉਂਦਾ ਰਾਜਪਾਲ ਅੰਦਰ। ਅੱਛਾ, ਹੋਰ ਠੀਕ ਹੈ? ਪਸ਼ੂ ਢਾਂਡਾ ਤਾਂ ਠੀਕ ਆ? ਹਾਂ ਪਸ਼ੂ ਢਾਂਡਾ ਤਾਂ ਠੀਕ ਆ। ਮੈਂ ਤਾਂ ਵੋਟਾਂ ਵਾਲਿਆਂ ਨਾਲ ਜਾਵੜਿਆ, ਗੇੜਾ ਕੱਢਣ ਅੱਜ ਪਿੰਡ 'ਚ। ਅੱਛਾ, ਥੱਕ ਗਿਆ ਕਿ ਮੈਂ ਤਾਂ ਪੈ ਗਿਆ, ਪਤਾ ਹੀ ਨਹੀਂ ਲੱਗਿਆ ਨੀਂਦ ਆ ਗਈ। ਚੱਲ ਵੋਟਾਂ ਦਾ ਵੀ ਹੁਣ ਪੂਰਾ ਜ਼ੋਰ ਹੋਇਆ ਪਿਆ ਹੈ ਨਾ। ਅਤੇ ਹੋਰ ਉਹ ਲਾਂਭੇ ਜੇ ਦਿੰਦਾ ਹੀ ਕਹਿੰਦਾ ਯਾਰ ਤੁਹਾਡਾ ਕੋਈ ਆਉਂਦਾ ਨਹੀਂ। ਮੈਂ ਯਾਰ ਅਸੀਂ ਵਿਆਹ 'ਚ ਉਲਝੇ ਪਏ ਹਾਂ। ਹੋਰ ਚੱਲ ਬਸ, ਕੋਈ ਨਹੀਂ ਹੁਣ ਵਗ ਜਾ ਕਰ, ਹਜੇ ਤਾਂ ਦੋ ਚਾਰ ਦਿਨ ਹੈਗੇ ਇੱਥੇ। ਹਾਂ ਇੱਥੇ ਹੀ, ਵੋਟਾਂ ਤੋਂ ਬਾਅਦ ਹੀ ਜਾਊਂਗਾ ਹੁਣ ਤਾਂ ਮੈਂ। ਚੱਲ ਠੀਕ ਆ, 15 ਤਰੀਕ ਤੱਕ ਇੱਥੇ ਹੀ ਹਾਂ। ਠੀਕ ਆ, ਉੱਧਰ ਵਧੀਆ ਹੋ ਗਿਆ ਕੰਮ ਧੰਦਾ ਸਾਰਾ? ਪ੍ਰੋਗਰਾਮ ਤਾਂ ਸਾਰਾ ਵਧੀਆ ਹੋ ਗਿਆ। ਕਿਹੜਾ ਵਧੀਆ ਹੋ ਗਿਆ, ਮੈਨੂੰ ਤਾਂ ਸਵਾਦ ਹੀ ਨਹੀਂ ਆਇਆ ਵਿਆਹ ਦਾ। ਕਿਆ ਤੇ ਹੋਰ, ਇੱਕ ਲੱਤ ਇੱਧਰ ਇੱਕ ਲੱਤ ਉੱਧਰ, ਆਈ ਹੁੰਦਾ ਪੁੱਤ ਫਿਰ ਵਿਚੋਲੇ ਹੋਰ ਕਾਹਦੇ ਹੁੰਦੇ ਹੈਗੇ। ਕਾਹਦਾ ਵਿਚੋਲਾ, ਇੱਕ ਪਾਸੇ ਇੱਕ ਵਿਆਹ ਸੀ ਚੱਜ ਦਾ, ਉਹ ਵੀ ਐਂ ਭੱਜਾ ਨੱਠੀ ਜੀ ਲੰਘ ਗਿਆ। ਜੇ ਤਾਂ ਮੇਰੀ ਗੱਲ ਆਪਾਂ ਕੋਈ ਬਾਹਰੋਂ ਕਰਾਉਂਦੇ ਰਿਸ਼ਤਾ ਫਿਰ ਤਾਂ ਹੋਰ ਗੱਲ ਸੀ, ਹੁਣ ਆਪਾਂ ਹੀ ਇੱਧਰ ਕਸਮ ਮਾਰਨ ਵਾਲੇ ਸੀ ਕੰਮ, ਆਪਾਂ ਹੀ ਉੱਧਰ ਸੀ, ਫਿਰ ਹੁਣ ਹੋਰ ਦੱਸ ਆਪਣਾ ਹੀ ਸੀ ਨਾ। ਇੱਧਰ ਵੀ ਇਹਨਾਂ ਦਾ ਚੱਲ ਵਿਚਾਰਿਆਂ ਦਾ ਰਾਜਪਾਲ ਵੀ ਇਕੱਲਾ ਸੀ, ਉੱਧਰ ਬਾਅਦ ਲਾਡੀ ਦਾ ਐਂ ਸੀਗਾ ਵੀ ਚੱਲ ਉਹ ਵੀ ਇਕੱਲਾ ਗਾ। ਤੇ ਜਿਹੜੀ ਮੇਰੀ ਭੱਜ ਠਿੱਕ ਹੋਈ ਹਜੇ ਤੱਕ, ਹੁਣ ਵੀ ਰੋਟੀਆਂ ਵੰਡ ਕੇ ਆਈਆਂ ਸਾਰੇ ਘਰਾਂ 'ਚ ਆਉਂਦੀ ਹੋਈ। ਤੂੰ ਤਾਂ ਉੱਥੇ ਬਹੇਗੀ ਜਾ ਕੇ ਇੱਕ ਵਾਰ? ਤੇਰੇ ਮਾਲ ਦਿੰਦੇ ਲੱਤਾਂ ਦੇ ਤੇਲ, ਹੋਰ ਕੀ ਆ ਫਿਰ? ਜਦੋਂ ਤੇਰਾ ਵਿਆਹ ਕੀਤਾ ਉਦੋਂ ਭੱਜ ਲਾਂਗੇ ਅਸੀਂ ਸਾਰੇ ਤੇਰੇ ਬੰਦੇ ਦਾ। ਹਜੇ ਮੈਂ ਨਹੀਂ ਵਿਆਹ ਵੂ ਕਰਾਉਂਦੀ, ਹੁਣ ਤਾਂ ਮੇਰੇ ਆਹ ਵੀਰੇ ਦਾ ਵਿਆਹ ਦੇਖਣਾ ਮੈਂ। ਚੱਲ ਠੀਕ ਆ, ਸਾਨੂੰ ਫਸਾ ਕੇ ਸਾਰਿਆਂ ਨੂੰ ਫੇਰ ਜਾਈ ਤੂੰ। ਹਾਂ ਫੇਰ ਜਾਊਗੀ, ਵਿਹਲੀ ਹੋ ਗਈ ਤੇ ਆ ਗਈ ਮਨਿੰਦਰ। ਹਾਂ ਮਨਿੰਦਰ ਆ ਗਈ। ਚੱਲ ਵਧੀਆ, ਹੁਣ ਮੈਂ ਤਾਂ ਐ ਨਹੀਂ ਸਮਝ ਆਉਂਦੀ ਵੀ ਮੈਂ ਉਹਨੂੰ ਭਾਬੀ ਕਹਾਂ ਕਿ ਭੈਣ ਕਹਾਂ। ਤੂੰ ਭਾਈ ਮਨਿੰਦਰ ਕਹਿ ਕੇ ਬੁਲਾ ਲਿਆ ਕਰ, ਮਨਿੰਦਰ ਕਹਿ ਕੇ ਬੁਲਾ ਲਿਆ ਕਰ, ਨਾ ਹੀ ਲੈ ਲਿਆ ਕਰ। ਹੋਰ ਕੀ, ਇੱਕ ਤਾਂ ਛੋਟੀ ਆ, ਭਾਬੀ ਕਹਿੰਦਾ ਵੀ ਨਹੀਂ ਚੰਗਾ ਲੱਗਦਾ ਮੈਂ। ਸਹੀ ਗੱਲ ਹੈ ਜੀ। ਚੱਲ ਵਧੀਆ ਹੋ ਗਿਆ, ਹੁਣ ਤਾਂ 5-4 ਦਿਨ ਕਿਹਾ ਤੇਰੀ ਮਾਮੀ ਨੇ, ਕਹਿੰਦੀ ਲਾ ਲੂਗੀ। ਚੱਲ ਜਿਵੇਂ ਲੋਟ ਆਉਂਦਾ ਹੁਣ ਤਾਂ ਫਿਰ ਆਉਣਗੇ ਉਹ ਲੈਣ। ਚੱਲ ਤੇ ਬਾਕੀ ਬੇਬੇ ਮੈਂ ਕਹਿੰਦਾ ਸੀ, ਮੈਂ ਕਿਹਾ ਹੁਣ ਰਾਜਪਾਲ ਆਇਆ ਤੜਕੇ ਤੋਂ ਗੱਡੀ ਜੀ ਮੰਗਦਾ ਸੀ, ਮੈਂ ਤਾਂ ਨਾ ਬੇਸ਼ਰਮੀ ਜੀ ਆਉਂਦੀ ਆ ਹੈ ਵੀ ਯਾਰ ਫਿਰ ਵੀ ਹੁਣ ਰਿਸ਼ਤੇਦਾਰੀ ਆ ਬੇਬੇ ਆਪਣੀ, ਹੈ ਨਾ ਵੀ ਅਗਲਾ ਐਂ ਜੇ ਪਤਾ ਨਹੀਂ, ਚੱਲ ਅਗਲਾ ਨਾ ਸੋਚਦਾ ਹੋਵੇ ਆਪ ਨੂੰ ਐਂ ਜੇ ਲੱਗਦਾ ਵੀ ਪਤਾ ਨਹੀਂ ਐਂ ਜੇ ਨਾ ਸੋਚਦੇ ਹੁਣ ਵੀ ਚੱਲ ਕਰਨੀ ਕਰਾਉਣੀ ਤਾਂ ਮਾਹਰ ਆਏ ਨੇ, ਮਾੜਾ ਟਾਈਮ ਪਾਇਆ ਤਾਂ, ਹੈ ਨਾ ਵੀ ਬੇਸ਼ਰਮੀ ਜੀ ਆਪ ਨੂੰ ਐਂ ਆਉਂਦੀ ਆ ਵੀ ਜਦੋਂ ਕੋਈ ਚੀਜ਼ ਜੀ ਮੰਗਦੇ ਆ ਵੀ ਯਾਰ ਹੁਣ ਤਾਂ ਬਰਾਬਰ ਦੇ ਆ ਆਪਣੇ ਰਿਸ਼ਤੇਦਾਰ ਆ ਅਤੇ ਵੀ ਚੱਲ ਸਾਰਾ ਕੁਛ ਹੋਵੇ ਵਿਚਾਰਿਆਂ ਕੋਲ ਇਹਨਾਂ ਕੋਲ ਵੀ, ਹੈ ਨਾ। ਅਤੇ ਆਪਾਂ ਕਿਹੜਾ ਪੁੱਤ ਜਵਾਬ ਦਿੰਦੇ ਇਹਨਾਂ ਨੂੰ ਕਿਸੇ ਚੀਜ਼ ਤੋਂ? ਜਵਾਬ ਤਾਂ ਨਹੀਂ ਦਿੰਦੇ ਬੇਬੇ, ਫਿਰ ਵੀ ਹੁਣ ਐਂ ਕਿਰਾਏ 'ਤੇ ਬੈਠੇ ਆ ਇਹ ਇੱਥੇ, ਹੈਂ ਹੁਣ ਕਿਹੜੇ ਮੂੰਹ ਨੂੰ ਇਹਨਾਂ ਤੋਂ ਕਿਰਾਇਆ ਭਾੜਾ ਲਿਆ ਕਰਾਂਗੇ। ਕਿਰਾਇਆ ਭਾੜਾ ਤਾਂ ਹੁਣ ਲੈਂਦੇ ਚੰਗੇ ਨਹੀਂ ਲੱਗਦੇ, ਉਹੀ ਤਾਂ ਜੇ ਕਹਿਣਗੇ ਵੀ ਨਾ ਆਪਾਂ ਤਾਂ ਵੀ ਨਹੀਂ ਲੈਂਦੇ ਪੁੱਤ, ਹੁਣ ਆਪਣੀ ਰਿਸ਼ਤੇਦਾਰੀ ਪੈਗੀ। ਉਹੀ ਗੱਲ ਆ, ਬਾਕੀ ਮਨਿੰਦਰ ਵੀ ਇਸੇ ਗੱਲ ਦਾ ਹੀ ਸੰਸਾ ਕਰਦੀ ਸੀ, ਉਦੋਂ ਰਾਜਪਾਲ ਵੀ ਦੱਸਦਾ ਸੀ ਕਹਿੰਦਾ ਵੀ ਮੇਰਾ ਵਾਲਾ ਉਹ ਕਰਦੀ ਆ ਵੀ ਪਹਿਲਾਂ ਮੇਰਾ ਘਰ ਬਾਰ ਬਣ ਜੇ। ਅੱਛਾ, ਉਹੀ ਗੱਲ ਆ, ਉਹ ਉੱਥੇ ਉਲਝੀ ਜਾਇਆ ਕਰੂਗੀ, ਇਹ ਵਿਚਾਰੇ ਇੱਥੇ ਦੋਨੇ ਮਾਂ ਪੁੱਤ, ਹੈ ਨਾ। ਹੁਣ ਤਾਂ ਐਂ ਆ ਪੁੱਤ ਦੇਖ, ਇਹਨਾਂ ਦਾ ਅੱਧਾ ਸੰਸਾ ਤਾਂ ਮੁੱਕ ਗਿਆ, ਕੁੜੀ ਵਿਆਹੀ ਗਈ, ਚੱਲ ਰਾਜਪਾਲ ਹੈ ਆਪਦਾ ਕਮਾਊ ਤੇ ਖਾਣਗੇ ਮਾਂ ਪੁੱਤ, ਹੈ ਨਾ। ਨਾਲੇ ਆਪਾਂ ਕਿਹੜਾ ਕੁਛ ਮੰਗਣਾ ਇਹਨਾਂ ਤੋਂ ਹੋਰ? ਮੰਗਣਾ ਤਾਂ ਨਹੀਂ, ਮੈਂ ਤੈਨੂੰ ਐਂ ਕਹਿੰਦਾ ਸੀ, ਬਾਕੀ ਤਾਂ ਤੁਸੀਂ ਸਿਆਣੇ ਹੋ ਚਲਾ, ਹੈਂ ਮੈਂ ਕਿਹਾ ਇੰਨਾ ਆਪਾਂ ਵੀ ਕਾਠ ਮਾਰੀ ਬੈਠੇ ਹਾਂ, ਨਾ ਤਾਂ ਇੱਧਰ ਸਾਂਭ ਸੰਭਾਲ ਹੁੰਦੀ ਆ, ਹੈਂ ਅਤੇ ਆਪਾਂ ਜਿਹੜਾ ਇੱਧਰਲੇ ਚਾਰ ਮਰਲੇ ਥਾਂ ਘਰ ਆਪਣਾ ਜਿੱਥੇ ਰਹਿੰਦੇ ਆ, ਮੈਂ ਕਹਿੰਦਾ ਇਹ ਰਾਜਪਾਲਿਆਂ ਨੂੰ ਆਪਾਂ ਇਹਨਾਂ ਦੇ ਨਾਂ ਹੀ ਕਰਾ ਦਿੰਦੇ ਹਾਂ ਪਰੇ, ਨਾਲੇ ਤਾਂ ਇਹਨਾਂ ਦੀ ਠੋਹ ਬਣ ਜੂਗੀ ਬੈਠਣ ਨੂੰ 4 ਫੁੱਟ ਚੱਲ ਅਤੇ ਚੱਲ ਨਾਲੇ ਆਏ ਹਾਂ ਹੁਣ ਕਿਰਾਇਆ ਭਾੜਾ ਵੀ ਨਹੀਂ ਮੰਗਣ ਜੋਗੇ ਆਪਾਂ, ਹੈਂ ਚੰਗਾ ਨਹੀਂ ਲੱਗਦਾ ਐਂ ਜੇ, ਉਹਨਾਂ ਦੇ ਵੀ ਦਿਲ ਜੇ 'ਚ ਆਏ ਨਾ ਰਹੂ ਵੀ ਅਸੀਂ ਬਗਾਨੇ ਥਾਂ ਬੈਠੇ ਹਾਂ। ਚੱਲ ਦੇਖ ਲਾ ਪੁੱਤ ਤੇਰੀ ਮਰਜ਼ੀ ਹੈ, ਦੇਖ ਤੇਰਾ ਥਾਂ ਮੈਂ ਕਿਹੜਾ ਨਾਲ ਲੈ ਕੇ ਜਾਣਾ, ਸਵੇਰ ਨੂੰ ਮੈਨੂੰ ਨਾ ਤੂੰ ਆਖੀ ਵੀ ਆਪਦੇ ਭਤੀਜੇ ਦੀ ਮਾਰੀ ਨੇ ਤੇ ਵੀ ਮੇਰਾ ਥਾਂ ਹੱਥੋਂ ਖਜਾਤਾ, ਠੀਕ ਆ ਕਿ ਨਹੀਂ? ਥਾਂ ਕਿਹੜਾ ਨਾਲ ਜਾ ਵੜਦੇ ਆ, ਜਾਂਦਾ ਕੁਛ ਨਾਲ? ਉਹ ਜਾਂਦਾ ਤਾਂ ਨਹੀਂ, ਤੈਨੂੰ ਪਤਾ ਪੁੱਤ ਫਿਰ ਮਨ ਹੋਰ ਹੋ ਜਾਂਦਾ ਬੰਦੇ ਦਾ, ਫਿਰ ਉਦੋਂ ਅੱਜ ਤਾਂ ਤੂੰ ਕਹਿਣਾ ਅੱਜ ਤਾਂ ਚੱਲ ਤੂੰ ਨਾ ਕਰਾ ਦੇ ਤੇ ਸਵੇਰ ਨੂੰ ਪੁੱਤ ਮਿਹਣਾ ਨਾ ਦੇਈ ਤੂੰ ਇਸ ਗੱਲ ਦਾ। ਨਹੀਂ ਬੇਬੇ, ਮਿਹਣੇ ਕਾਹਦੇ ਦੇਣੇ ਆ, ਹੈ ਬਾਕੀ ਆਪਦੇ ਭੈਣ ਭਰਾਵਾਂ ਨਾਲ ਬੰਦਾ ਵਰਤਦਾ ਰਹੇ ਜੇ ਇੰਨਾ ਹੀ ਬਥੇਰਾ ਹੁੰਦਾ, ਐ ਤਾਂ ਹੈ ਖਰ ਵਧੀਆ ਸਮਾਂ ਆਪਣਾ ਕਰਨ ਕਰਾਉਣ ਵਾਲਾ ਰੱਬ ਹੀ ਹੁੰਦਾ, ਵੇਖ ਲਾ ਕਿੱਥੋਂ ਆਏ ਕਿੱਥੋਂ ਆ ਕੇ ਆਪਣੇ ਪਰਿਵਾਰ ਦੇ ਮੈਂਬਰ ਬਣ ਗਏ। ਸਹੀ ਗੱਲ ਹੈ, ਨਾਲੇ ਆਏ ਪੁੱਤ ਹੁਣ ਤੂੰ ਤਾਂ ਕਹਿਣਾ ਮੈਂ ਕਿ ਉੱਥੇ
ਤੇ ਫਿਰ ਇੱਥੇ ਕਰਨਾ ਵੀ ਕੀ ਆਉਂਦਾ ਉੱਥੇ ਘਰ ਲੈ ਲਿਓ ਆਹੋ ਚਲੋ ਤਾਂ ਦੇਖ ਲਾਂ ਘਰ ਘੁਰਦਾ ਤਾਂ ਹੈਗਾ ਹੁਣ ਇੰਨਾ ਵਰਤਿਆ ਤਾਂ ਜਾਂਦਾ ਨਹੀਂ ਇਹ ਮੈਨੂੰ ਲੱਗਦਾ ਵੀ ਅੱਧੇ ਕਮਰਿਆਂ 'ਚ ਤਾਂ ਪੋਚੇ ਨਹੀਂ ਲਾਏ ਤੁਸੀਂ ਉਹ ਫਿਰ ਜਦੋਂ ਹੁਣ ਖੋਲਣਾ ਹੀ ਨਹੀਂ ਉਹ ਹੁਣ ਵਰਤਦੇ ਨਹੀਂ ਫਿਰ ਉਹ ਜਿਹਾ ਸਾਹਿਬ ਬਾਕੀ ਹੋ ਜਾਂਦਾ ਸੰਸਾ ਮੁੱਕ ਜੂਗਾ ਉਹਦਾ ਹੀ ਰਾਜਪਾਲ ਦਾ ਕਿੱਥੇ ਤਾਂ ਹੁਣ ਵਿਚਾਰਾ ਘਰ ਤੋਰਦਾ ਹੈਂ ਕਿੱਥੇ ਉਹਨੇ ਬਣਾਉਣਾ ਇਹ ਜੇ ਸਾਰਾ ਕੁਝ ਚੱਲ ਤੇਰੀ ਮਰਜ਼ੀ ਹੈ ਤੇਰੀ ਚੀਜ਼ ਹੈ ਜਿਵੇਂ ਮਰਜ਼ੀ ਕਰ ਲੈ ਮੈਂ ਤਾਂ ਕਿਸੇ ਗੱਲ 'ਚ ਨੰਨਾ ਨਹੀਂ ਪਾਉਂਦੀ ਠੀਕ ਹੈ ਨਾ ਚੱਲ ਕੋਈ ਨਹੀਂ ਬਾਕੀ ਤੂੰ ਗੱਲ ਕਰ ਲਈ ਉਹਨਾਂ ਨਾਲ ਤੂੰ ਆਂਟੀ ਨਾਲ ਗੱਲ ਕਰੀ ਹੈਂ ਉਹਨੂੰ ਕਹੀ ਭਾਈ ਐਂ ਕਹਿੰਦਾ ਜੀ ਕਾਲਾ ਵੀ ਅਸੀਂ ਭਾਈ ਥਾਂ ਤੁਹਾਨੂੰ ਛੱਡ ਦਿੰਦੇ ਹਾਂ ਕਿ ਹੁਣ ਆਏ ਅਗਲਾ ਵੀ ਝੇਪ ਤਾਂ ਮੰਨਦਾ ਹੀ ਆਏ ਤਾਂ ਕੇਰਾ ਤਾਂ ਹੁਣ ਆਏ ਤਾਂ ਉਹ ਵੀ ਕਹਿਣਗੇ ਭਾਈ ਨਹੀਂ ਅਸੀਂ ਨਹੀਂ ਲੈਣਾ ਆਹੋ ਕਹੇ ਭਾਈ ਇਹ ਜੀ ਗੱਲ ਨਹੀਂ ਦੇਖ ਵੀ ਜਿਹੋ ਜਿਹਾ ਹੁਣ ਲਾਡੀ ਭਰਾ ਮੇਰਾ ਇਹ ਵੀ ਭਰਾ ਹੀ ਆ ਆਹੋ ਚੱਲ ਆਇਆ ਕੋਈ ਜਵਾਕ ਨੂੰ ਇਹਨੂੰ ਵੀ ਰਿਸ਼ਤਾ ਹੋ ਜੂਗਾ ਚੱਲ ਸਵੇਰ ਨੂੰ ਇਹਦਾ ਘਰ ਬਸ ਜੂਗਾ ਤੇ ਚੱਲ ਜੇ ਉਹਨਾਂ ਦਾ ਬਾਹਰ ਦਾ ਬਣ ਗਿਆ ਉੱਥੇ ਸੌਖੇ ਇੱਥੇ ਸੌਖੇ ਆਪਾਂ ਆਪਦੇ ਘਰੇ ਸੌਖੇ ਹੈ ਪੁੰਨ ਹੀ ਲੱਗੂ ਚੱਲ ਬਾਕੀ ਜੇ ਆਪਾਂ ਥਾਂ ਦੇ ਤਾਂ ਹੌਲੀ ਹੌਲੀ ਆਪੇ ਬਣਾ ਲੂਗਾ ਘਰ ਹਾਂ ਉਹ ਤਾਂ ਹੁੰਦਾ ਹਰਪ੍ਰੀਤ ਉਹ ਤਾਂ ਚੱਲ ਬੰਦਾ ਜਿਹੋ ਜਿਹਾ ਜੀ ਕਰੂ ਪਾ ਲੂ ਆਪਦਾ ਹਨਾ ਕੇਰਾਂ ਵੱਡੀ ਗੱਲ ਤਾਂ ਹੁੰਦੀ ਆ ਆਪਣਾ ਥਾਂ ਲੈਣ ਦੀ ਹੈ ਕੇਰਾਂ ਥਾਂ ਬਣ ਜੇ ਆਪੇ ਜਿਵੇਂ ਜਿਵੇਂ ਕਮਾਈ ਜਾਊਗਾ ਬਣਾਈ ਜਾਊਗਾ ਨਹੀਂ ਇਹ ਤਾਂ ਆਪਣਾ ਸਾਂਭ ਸੰਭਾਲ ਕਰਨਾ ਵੀ ਪਿਆ ਗਾ ਥਾਂ ਤਾਂ ਕੀ ਹੋਇਆ ਹੁਣ ਵਧੀਆ ਹੈਗਾ ਦੇਖ ਤੇ ਹੁਣ ਇਹ ਦੇਖ ਹੁਣ ਰਹਿੰਦੇ ਆ ਜਿੱਦਾਂ ਦੇ ਉਦੋਂ ਦਾ ਕਿੰਨਾ ਸੁੰਬਰ ਸਮਾਰ ਕੇ ਰੱਖਦੇ ਆ ਹਨਾ ਕਿੰਨਾ ਵਧੀਆ ਬਣਾ ਰੱਖਿਆ ਤੇ ਪਹਿਲਾਂ ਆਪਾਂ ਤਾਂ ਇੱਧਰ ਆਉਂਦੀਆਂ ਨਹੀਂ ਸੀਗੀਆਂ ਬਾਕੀ ਚੱਲ ਕੋਈ ਨਹੀਂ ਚੱਲ ਐਂ ਕਰੋ ਫਿਰ ਹੁਣ ਚਾਹ ਪਾਣੀ ਕਰ ਲਓ ਕਰਦੇ ਆ ਚਾਹ ਪਾਣੀ ਤਾਂ ਤੇ ਉਹ ਸਮਾਨ ਲਾਈ ਜਾਂਦਾ ਰਾਜਪਾਲ ਗੱਡੀ ਚੋਂ ਚੁਕਾ ਲਿਆ ਆਪਣੇ ਲੱਡੂ ਲੁੱਡੂ ਤੇ ਸਾਡੇ ਕੱਪੜੇ ਕੁੱਪੜੇ ਕੋਈ ਨਹੀਂ ਦੇਖ ਲੈਨੇ ਉਹ ਆਪਦਾ ਸਮਾਨ ਕੱਢ ਲੈਣਗੇ ਆਪਣਾ ਬਾਅਦ ਚ ਕੱਢ ਲਾਂਗੇ ਗੱਡੀ ਜਿੱਤੇ ਨਹੀਂ ਉਰੇ ਇੱਥੇ ਲਿਆ ਕੇ ਗੱਡੀ ਕੱਢ ਲਈ ਆਹੋ ਇੱਥੇ ਕੱਢ ਲਾਂਗੇ ਹਾਂ ਚੱਲ ਹਰਪ੍ਰੀਤ ਬਣਾ ਚਾਹ ਦੀ ਘੁੱਟ ਹੋਰ ਕੀ ਆ ਮੇਰਾ ਉਵੇਂ ਵਰਤ ਰਖਾ ਰੱਖਿਆ ਕਾਇ ਦਿਨਾਂ ਦਾ ਰੋਟੀ ਪਾਣੀ ਲੈ ਰੋਟੀ ਪਾਣੀ ਕਰਨ ਹੁਣ ਤੂੰ ਖਾਂਦਾ ਤਾਂ ਰਿਹਾ ਉਹਦੇ ਤੇ ਚਾਚੇ ਕੇ ਹਾਂ ਪਰ ਦੂਜੇ ਦੇ ਘਰ ਦਾ ਕਿੱਥੋਂ ਚੰਗਾ ਲੱਗਦਾ ਕੁਛ ਆਪਦੇ ਘਰ ਦਾ ਰੋਟੀ ਪਾਣੀ ਸਵਾਦ ਲੱਗਦਾ ਚੱਲ ਬਣਾਉਣੇ ਆ ਖਾ ਲਈ ਕੋਈ ਨਹੀਂ ਆ ਦੇਖਦੇ ਆ ਕਰਦੇ ਆ ਰਾਜਪਾਲ ਨਾਲ ਗੱਲ ਹੋਰ ਕੀ ਆ ਯਾਰ ਇਹ ਵੀ ਵਿਚਾਰਾ ਹੁਣ ਆਪਣੇ ਬਰਾਬਰ ਦਾ ਹੋ ਜੂ ਕਹਿੰਦੇ ਹੁੰਦੇ ਆ ਆਪਦਾ ਭੈਣ ਭਰਾ ਬਰਾਬਰ ਦਾ ਹੋਵੇ ਤਾਂ ਚੰਗਾ ਲੱਗਦਾ ਹੈ ਕਮਲੀਏ ਮੈਨੂੰ ਫੜਾ ਮੈਂ ਆਪੀ ਸੰਭਰ ਲੂੰਗੀ ਤੂੰ ਕਾਹਦੇ ਵਾਸਤੇ ਸੰਭਰੀ ਜਾਨੀ ਆ ਲੈ ਕਿਉਂ ਤੂੰ ਹੋਰ ਕੰਮ ਕਰੀ ਜਾਨੀ ਆ ਚਲ ਮੈਂ ਵਿਹਲੀ ਸੀ ਤੇ ਝਾੜੂ ਕੱਢ ਲਿਆ ਅੱਗੇ ਮੈਂ ਕੱਢਦੀ ਨਹੀਂ ਹੁੰਦੀ ਸੀ ਨਹੀਂ ਕੋਈ ਗੱਲ ਨਹੀਂ ਪੁੱਤ 4 ਦਿਨ ਤੂੰ ਸੁੱਖ ਵਾਸਤੇ ਆਈ ਆ ਕੰਮ ਕਰਨ ਵਾਸਤੇ ਨਹੀਂ ਆਈ ਲੈ ਕੱਲਾ ਝਾੜੂ ਕੱਢਣ ਦੱਸ ਕਿਵੇਂ ਪਾੜੂ ਪੱਤਰ ਲਿਆ ਤਾਂ ਕੁਝ ਨਹੀਂ ਹੁੰਦਾਗਾ ਨਹੀਂ ਮੈਂ ਆਪੀ ਕੱਢ ਲੂੰ ਤੇ ਨਾਲੇ ਗੱਲ ਸੁਣ ਮੇਰੀ ਲਾਡੀ ਦਾ ਫੋਨ ਆਇਆ ਸੀ ਨਾ ਮੈਂ ਕੱਲ ਆਇਆ ਸੀਗਾ ਅੱਜ ਤਾਂ ਹਜੇ ਆਇਆ ਨਹੀਂ ਹੈਗਾ ਉਹਨਾਂ ਦਾ ਫੋਨ ਚਲ ਤੂੰ ਪਾਸੇ ਹੋਈ ਮੈਨੂੰ ਕੱਢ ਲੈਂਦੇ ਝਾੜੂ ਨਹੀਂ ਕੋਈ ਨਾ ਪੁੱਤ ਮੈਂ ਆਪੀ ਕੱਢ ਲੂੰ ਨਾ ਕੀ ਕਹਿੰਦੇ ਆਉਣ ਵਾਸਤੇ ਚਲ ਚੰਗਾ ਫਿਰ ਆਪੀ ਕੱਢ ਲਈ ਮੰਜਾ ਡਾ ਕੇ ਬਹਿਨੀ ਫਿਰ ਮੈਂ ਤਾਂ ਲੈ ਨਹੀਂ ਮੈਂ ਕਮਲੀਏ ਝਾੜੂ ਕੱਢੂੰਗੀ ਮੰਜਾ ਡਾ ਕੇ ਬਹਿਨੀ ਆ ਕੇ ਕੋਈ ਨਾ ਫਿਰ ਬਹਿ ਜਾ 2 ਮਿੰਟ ਹੁਣ ਕਰ ਲਾ ਗੱਲਾਂ ਫਿਰ ਚੱਲ ਬਹਿ ਜਾ ਚੰਗਾ ਐਂ ਦੱਸ ਕੀ ਬਣਾਇਆ ਅੱਜ ਖਾਣ ਨੂੰ ਖਾਣ ਨੂੰ ਗੋਭੀ ਬਣਾਈ ਹੈ ਮੈਂ ਤਾਂ ਰਾਤ ਵੀ ਉਹੀ ਬਣਾਈ ਬੈਠੀ ਸੀ ਮੰਮੀ ਤੂੰ ਨਹੀਂ ਉਹ ਰਾਤ ਵਾਲੀ ਪਿਆ ਸੀ ਇੱਕ ਫੁੱਲ ਬਚਿਆ ਮੈਂ ਆਖਿਆ ਚਲ ਉਹੀ ਬਣਾ ਲੈਣੀ ਆ ਮੈਂ ਕਹਾਂ ਅੱਛਾ ਉਹ ਕਿੱਥੇ ਕੋਈ ਆਇਆ ਤਾਂ ਹੈ ਨਹੀਂ ਉਹ ਮਾਲੀ ਨਹੀਂ ਆਇਆ ਸਬਜ਼ੀ ਵਾਲਾ ਹਜੇ ਨਾਲੇ ਵੀਰੇ ਇੱਥੇ ਸਬਜ਼ੀ ਲਾਈ ਜਾਂਦਾ ਸੀਗਾ ਉਹਦੇ ਕਿਹੜੀ ਸਬਜ਼ੀ ਉਹ ਦੇਖ ਲਾ ਉਹ ਮੱਚੀ ਪਈ ਹੈ ਕਿਹੜੇ ਕਿਹੜੇ ਕੰਮ ਕਰਦਾ ਉਹ ਫਿਰ ਡਿਊਟੀ ਵੀ ਜਾਣਾ ਹੁੰਦਾ ਤੂੰ ਮਾੜਾ ਮਾੜਾ ਪਾਣੀ ਪਾ ਦਿਆ ਕਰ ਤੂੰ ਧਿਆਨ ਰੱਖ ਲਿਆ ਕਰ ਨਹੀਂ ਪੁੱਤ ਪਾਣੀ ਤਾਂ ਪਾਉਣੀ ਆ ਹੋਈ ਨਹੀਂ ਮੱਚ ਗਈ ਪਤਾ ਨਹੀਂ ਕੀ ਗੱਲ ਵੀ ਮਾੜਾ ਆ ਗਿਆ ਹੋਊਗਾ ਨਾ ਹਾਂ ਨਹੀਂ ਤੇ ਫਿਰ ਆਉਣ ਵਾਰੀ ਕੀ ਕਹਿੰਦੇ ਆ ਬੁੱਧਵਾਰ ਨੂੰ ਕਹਿੰਦੇ ਆ ਮੰਮੀ ਆਉਣ ਨੂੰ ਬੁੱਧਵਾਰ ਨੂੰ ਹਾਂ ਚੱਲ ਕੋਈ ਨਾ ਪੁੱਤ ਆ ਜੂ ਬਾਗ ਜੀ ਫਿਰ ਤੇ ਮੈਂ ਕਹਿੰਦੀ ਸੀ ਵੀ ਤੂੰ ਸੂਟ ਲਿਆ ਦਿਓ ਮੰਮੀ ਇੰਨੇ ਸੂਟ ਤਾਂ ਤੁਸੀਂ ਹੁਣ ਬਣਾ ਕੇ ਦਿੱਤੇ ਆ ਵਿਆਹ ਵੇਲੇ ਕੋਈ ਨਾ ਕੋਈ ਪਿਆ ਹੋਊਗਾ ਘਰੇ ਉਹ ਦੇ ਦੀ ਮੈਨੂੰ ਸੂਟ ਨਹੀਂ ਪੁੱਤ ਹੁਣ ਹੱਕ ਹੈ ਮੇਰਾ ਤੈਨੂੰ ਸੂਟ ਦੇਣ ਦਾ ਅਗਲੇ ਕਹਿਣਗੇ ਪੇਕੇ ਇੰਨੇ ਦਿਨ ਲਾਇਆ ਹੀ ਤੇ ਖਾਲੀ ਹੱਥ ਆ ਗਈ ਮੰਮੀ ਉਹ ਇਹੋ ਜਿਹੇ ਹੈ ਹੀ ਨਹੀਂ ਗੇ ਉਹ ਜਮਾਂ ਕੁਛ ਨਹੀਂ ਕਹਿੰਦੇ ਹੈਗੇ ਉਹਨਾਂ ਨੂੰ ਪਤਾ ਹੀ ਆਪਣੇ ਘਰ ਦੇ ਹਾਲਾਤਾਂ ਦਾ ਚੱਲ ਕੋਈ ਨਾ ਫਿਰ ਮੈਂ ਉਹਨਾਂ ਨੂੰ ਕਰਕੇ ਥੋੜ੍ਹਾ ਦੇਣਾ ਮੈਂ ਤਾਂ ਆਪਦੀ ਧੀ ਨੂੰ ਦੇਣੇ ਹੈ ਵਿਚਾਰਾ ਵੀਰ ਆਖੂਗਾ ਮੇਰੇ ਸਿਰ ਤੇ ਕਰਜ਼ਾ ਚੜ੍ਹਾਈ ਜਾਂਦੀਆਂ ਨੇ ਕੋਈ ਗੱਲ ਨਹੀਂ ਨਾਲੇ ਤਾਂ ਤੇਰੀ ਸੱਸ ਦਾ ਸੂਟ ਲਿਆ ਹੈ ਨਾਲੇ ਤੂੰ ਆਪਦਾ ਲਿਆ ਤੇ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਲਾਡੀ ਦੀ ਪੈਂਟ ਸ਼ਰਟ ਲੈ ਕੇ ਜਾਏਂਗੀ ਕਿ ਕੁੜਤਾ ਪਜਾਮਾ ਮੰਮੀ ਕਮਾਲ ਕਰੀ ਜਾਂਦੀ ਆ ਹੁਣ ਤਾਂ ਤੂੰ ਐਂ ਕਹੀ ਜਾਂਦੀ ਸੀ ਵੀ 2 ਸੂਟ ਆਪਦੇ ਬਣਾ ਲਈ ਹੁਣ ਤੂੰ ਕਹੀ ਜਾਂਦੀ ਆਪਦੀ ਸੱਸ ਦਾ ਵੀ ਬਣਾ ਲਈ ਆਪਦੇ ਘਰ ਵਾਲ ਦਾ ਵੀ ਬਣਾ ਕੇ ਲੈ ਜਾ ਸੂਟ ਨਾ ਤੇ ਕੋਲ ਪੈਸੇ ਵਾਵਾ ਪਏ ਲੱਗਦੇ ਆ ਮੈਨੂੰ ਨਹੀਂ ਪੁੱਤ ਪੈਸੇ ਨਹੀਂ ਵਾਵਾ ਤੈਨੂੰ ਪਤਾ ਦੇਖ ਕਰੂਆ ਦਾ ਤਿਹਾਰ ਆਈ ਜਾਂਦਾ ਫਿਰ ਵੀ ਮੇਰਾ ਹੱਕ ਬਣਦਾ ਦੇਣ ਦਾ ਆਹੋ ਇੱਕ ਵਾਰੀ ਨਿਵੇੜਦੀ ਆ ਇੱਕ ਵਾਰ ਨਿਵੇੜਦੀ ਆ ਕੋਈ ਗੱਲ ਨਹੀਂ ਜੇ ਹੁਣ ਲੈ ਜਾਏਗੀ ਫਿਰ ਕੀ ਹੈ ਚੌੜ ਕਰੀ ਜਾਂਦੇ ਮੰਮੀ ਮੈਂ ਤੈਨੂੰ ਐਂ ਕਹਿੰਦੀ ਸੀ ਆ ਜਿਹੜੇ ਵਿਆਹ ਨੂੰ ਸੂਟ ਲਿਆਂਦੇ ਸੀ ਉਹ ਕਿਹੜਾ ਮੈਂ ਸਾਰੇ ਹੀ ਲੈ ਗਈ ਉਹਨਾਂ 'ਚ ਸੂਟ ਪਏ ਆ ਨਾ ਇੱਕ ਮੈਨੂੰ ਲਾ ਦੇ ਇੱਕ ਮੇਰੀ ਸੱਸ ਨੂੰ ਲਾ ਦੇ ਅਤੇ ਇੱਕ ਪਜਾਮਾ ਕੁੜਤਾ ਪਿਆ ਹੈਗਾ ਉਹ ਲਾਡੀ ਨੂੰ ਲਾ ਦੇ ਪੈਸੇ ਨਾ ਲਾ ਤੂੰ ਐਵੇਂ ਫਾਲਤੂ ਚੱਲ ਕੋਈ ਨਾ ਮੇਰੀ ਧੀ ਬਾਹਲਾ ਸਰਫਾ ਕਰਨ ਲੱਗ ਗਈ ਹੈ ਸੋਚਣ ਲੱਗ ਗਈ ਮਾਂ ਬਾਰੇ ਮੈਂ
ਜਿਹੜਾ ਉਹ ਠੀਕ ਜਾ ਤੂੰ ਲਾ ਲਈ ਚੱਲ ਕੋਈ ਗੱਲ ਨੀ ਕੋਈ ਠੀਕ ਜਾ ਮੈਂ ਲਾ ਲੂੰਗੀ ਆਪਦੇ ਆਪ ਨੂੰ ਆਏ ਆ ਪੁੱਤ ਫਿਰ ਤੇਰੀ ਸੱਸ ਆਏ ਨਾ ਕਹੂਗੀ ਵੀ ਆਪਦਾ ਤਾਂ ਵਧੀਆ ਲਈ ਮੇਰਾ ਦੇਖ ਕਿਹੋ ਜਿਹਾ ਲੈ ਕੇ ਆਈ ਹੈ ਹਾਂ ਇਹ ਤਾਂ ਹੈ ਚੱਲ ਕੋਈ ਨਾ ਵੀ ਮੈਂ ਵੇਖ ਲੈਂਦੀ ਦੋ ਚਾਰ ਸੂਟ ਪਏ ਆ ਉਹ 'ਚ ਜਿਹੜਾ ਵਧੀਆ ਹੋਇਆ ਉਹਨਾਂ ਦੇ ਪਾਉਣ ਵਾਲਾ ਹੋਇਆ ਉਹ ਮੈਂ ਕੱਢ ਲੂੰਗੀ ਅਤੇ ਜੇ ਨਾ ਪਾਉਣ ਵਾਲੇ ਹੋਏ ਫਿਰ ਆਪਾਂ ਸ਼ਹਿਰੋਂ ਲਿਆਵਾਂਗੇ ਚੱਲ ਚੰਗਾ ਮੇਰੀ ਮਾਂ ਜਿਵੇਂ ਤੂੰ ਕਹੇਂਗੀ ਤੂੰ ਤਾਂ ਆਪਣੀ ਜਿੱਦ ਛੱਡਦੀ ਨਹੀਂ ਨਹੀਂ ਪੁੱਤ ਹੱਕ ਬਣਦਾ ਅਗਲੇ ਕਹਿਣਗੇ ਜਦੋਂ ਸੂਟ ਪਾਉਣਾ ਹੀ ਨਹੀਂ ਫਿਰ ਲਿਆਈ ਕਾਹਦੇ ਵਾਸਤੇ ਹੈ ਜੇ ਕਿਸੇ ਨੂੰ ਦਿਓ ਤਾਂ ਚੱਜ ਦਾ ਦਿਓ ਜਿਹੜਾ ਪਾ ਕੇ ਹੰਢਾ ਦੇ ਅਗਲਾ ਸਹੀ ਗੱਲ ਆ ਮਾਂ ਚੱਲ ਕੋਈ ਨਾ ਤੂੰ ਐਂ ਕਰ ਝਾੜੂ ਮੈਂ ਕੱਢਦੀ ਆ ਤੂੰ ਇਹ ਨਾ ਰੋਕ ਮੈਨੂੰ ਠੀਕ ਹੈ ਸਾਰੀ ਸਫਾਈ ਸਫੂਈ ਮੈਂ ਕਰਦੀ ਹਾਂ ਤੂੰ ਮੇਰੇ ਵਾਸਤੇ ਵਧੀਆ ਚਾਹ ਬਣਾ ਲਿਆ ਚੱਲ ਚੰਗਾ ਹੈ ਤੂੰ ਤਾਂ ਹਟਦੀ ਨਹੀਂ ਜਿਹੜੇ ਕੰਮ ਨੂੰ ਕਹਿ ਦੇ ਫਿਰ ਕੀ ਹੁੰਦਾ ਮੇਰਾ ਆਪਦਾ ਘਰ ਹੁਣ ਸਾਫ਼ ਸਫਾਈ ਤਾਂ ਮੈਂ ਕਰਨੀ ਆ ਕਿ ਬਸ ਜਿਵੇਂ ਕੰਮ ਕਰਦੀ ਆ ਇੱਥੇ 4 ਦਿਨ ਬੈਠ ਜਾ ਕਰ ਮੈਂ ਆਪ ਹੀ ਕਰ ਲਾ ਕਰੂੰਗੀ ਵਿਆਹ ਕੇ ਜਮਾਂ ਪਰਾਈ ਕਰਤਾ ਹੁਣ ਨਹੀਂ ਧੀਏ ਧੀਆਂ ਕਿਤੇ ਪਰਾਈਆਂ ਹੁੰਦੀਆਂ ਪਾਗਲ ਨਾ ਹੋਵੇ ਤਾਂ ਫਿਰ ਕੋਈ ਗੱਲ ਮੈਂ ਕਰਦੀ ਆ ਸਾਫ਼ ਸਫਾਈ ਤੇ ਚਾਹ ਬਣਾ ਲਿਆ ਪੂਆ ਹਾਂ ਪੁੱਤ ਰੋਟੀ ਨਹੀਂ ਬਣਾਈ ਪੂਆ ਬਣਾਈ ਪਈ ਹੈ ਰੋਟੀ ਤਾਂ ਖਾ ਲੈਂਦੀ ਆਇਆ ਫਿਰ ਪੂਆ ਗਰਮ ਕਰਕੇ ਤੇ ਸਬਜ਼ੀ ਸੁਬਜ਼ੀ ਮੈਂ ਖਾ ਲੂੰਗੀ ਹੁਣੀ ਬਣਾਈ ਹੈ ਰੋਟੀ ਗਰਮ ਹੀ ਹੈ ਖਾ ਲਾ ਤੇ ਕਿ ਮਾਈ ਫੜਾਵਾਂ ਕੋਈ ਨਾ ਤੇ ਮੈਂ ਖਾਣ ਭਾਬੀ ਗਈ ਗਈ ਕਿੱਥੋਂ ਹਜੇ ਇੱਥੇ ਹੈ ਅੱਛਾ ਹਾਂ ਤੇ ਜਾ ਕੇ ਨਹੀਂ ਭਾਬੀ ਕੋਲ ਨਾ ਮੈਂ ਤਾਂ ਨਹੀਂ ਗਈ ਮੈਂ ਤਾਂ ਆਹੀ ਲੱਗੀ ਪਈ ਹਾਂ ਹਜੇ ਇੱਧਰ ਹੀ ਤੈਨੂੰ ਪਤਾ ਕਾਇਦ ਨਾਲ ਤੋਂ ਆਈ ਸੀ ਨਾ ਤਾਂ ਤੂੰ ਇੱਥੇ ਆਈ ਤਾਂ ਉੱਡ ਗਈ ਆਪਦੇ ਕਾਲਜ ਨੂੰ ਕੋਈ ਲੀੜਾ ਕੱਪੜਾ ਲੋਟ ਕਰਿਆ ਉੱਥੇ ਹੀ ਸਾਰਾ ਖੰਡੇ ਆਉਣਾ ਖਿਲ ਰਿਹਾ ਪਿਆ ਸੀ ਮੈਂ ਤਾਂ ਤੜਕੇ ਦੀ ਲੱਗੀ ਅੱਜ ਲੈ ਭੂਆ ਜੇ ਮੈਂ ਰਹਿਣਾ ਹੁੰਦਾ ਤਾਂ ਮੈਂ ਉੱਥੇ ਹੀ ਰਹਿ ਪਾਉਂਦੀ ਮੈਂ ਕਾਲਜ ਕਰਕੇ ਤਾਂ ਮੈਂ ਇੱਥੇ ਆਈ ਸੀਗੀ ਜਾਣ ਸੀ ਸਾਰੇ ਕੱਪੜੇ ਪਹਿਲਾਂ ਨਵੇਂ ਧੋਤੇ ਫਿਰ ਸਾਂਭੇ ਹਜੇ ਪ੍ਰੈਸ ਪ੍ਰੁੱਸ ਮੈਂ ਇੱਥੇ ਹੋਏ ਨਹੀਂਗੇ ਤੇ ਤੈਨੂੰ ਮੈਂ ਕਹਿ ਕੇ ਤਾਂ ਗਈ ਸੀ ਵੀ ਮੈਂ ਆਪੇ ਧੋ ਲੂੰਗੀ ਆਪੇ ਚੱਲ ਹੁਣ ਪ੍ਰੈਸ ਕਰ ਦੂੰਗੀ ਮੈਂ ਆਹੋ ਪ੍ਰੈਸ ਕਰਕੇ ਸਾਂਭਦੀ ਧੋਣ ਦਾ ਤਾਂ ਮੈਨੂੰ ਪਤਾ ਹੀ ਹੈ ਤੇਰਾ ਕਿੰਨਾ ਕੁ ਟਾਈਮ ਲੱਗਦਾ ਠੀਕ ਹੈ ਨਾ ਤੂੰ ਤਾਂ ਆਪਦਾ ਸਾਰਾ ਦਿਨ ਫੁੱਟ ਜਾਂਦਾ ਉਧਰ ਜਿਹੜਾ ਕੋਈ ਬਚਿਆ ਟਾਈਮ ਹੁੰਦਾ ਉਹ ਸਹੇਲੀਆਂ ਕੋਲੇ ਗੁਜ਼ਾਰੇ ਆਉਣੀ ਆ ਹੁਣ ਆ ਤਾਂ ਗਈ ਭੂਆ ਟਾਈਮ ਨਾਲ ਕਰੇ ਅੱਜ ਤਾਂ ਮੈਂ ਕਿਸੇ ਸਹੇਲੀ ਕੋਲ ਨਹੀਂ ਰੁਕੀ ਚੱਲ ਹੁਣ ਐਂ ਕਰੀ ਜਦੋਂ ਸਵੇਰੇ ਗਈ ਨਾ ਕਾਲਜ ਤੇ ਮਠਿਆਈ ਲੈ ਜੀ ਨਾਲੇ ਤਾਂ ਆਪਦੀਆਂ ਸਹੇਲੀਆਂ ਦੇ ਦੀ ਨਾਲੇ ਉੱਥੇ ਸਾਰਾ ਸੁਰਾਂ ਨੂੰ ਦੇ ਦੀ ਡੱਬਾ ਕੋਈ ਇੱਕ ਅੱਧਾ ਚੰਗਾ ਹਾਂ ਅੱਜ ਤਾਂ ਮੈਂ ਕਾਲੀ ਕਾਲੀ ਚ ਭੁੱਲ ਗਈ ਠੀਕ ਹੈ ਨਾ ਅਗਲਾ ਕਹਿੰਦਾ ਵਿਆਹ ਜਾ ਕੇ ਆਇਆ ਤੇ ਨਾ ਨਹੀਂ ਲਿਆ ਖਾਣੀ ਪਕਾਈ ਨਹੀਂ ਹੋਣੀ ਨਾ ਨਾ ਕੋਈ ਨਾ ਕੱਲ ਲੈ ਜੂੰਗੀ ਤੇ ਚੱਲ ਰੋਟੀ ਖਾ ਲਾਂ ਫੇਰ ਵਜਾ ਕੇ ਆਉਂਗੇ ਨਾ ਭਾਬੀ ਕੋਲ ਰੋਟੀ ਖਾ ਲਾ ਫੇਰ ਜਾਏਂ ਕੋਈ ਨਹੀਂ ਨਾਲੇ ਗੱਲਾਂ ਬਾਤਾਂ ਕਰੂੰਗੀ ਨਾਲੇ ਤਿਆਰ ਆਈ ਜਾਂਦਾ ਵਰਤ ਪੁੱਛਾਂਗੀ ਭਾਬੀ ਨੂੰ ਕੋਈ ਸਮਾਨ ਤਾਂ ਨਹੀਂ ਚਾਹੀਦਾ ਫਿਰ ਲੈ ਆਵਾਂਗੇ ਅਸੀਂ ਤੂੰ ਰੱਖਣਾ ਵਰਤ ਮੈਂ ਕਿਹਦਾ ਰੱਖਣਾ ਭੂਆ ਤੇ ਫੇਰ ਕਿਹਦਾ ਰੱਖਣਾ ਆ ਕੇ ਨਾ ਰੱਖ ਹੀ ਲੈਂਦੀਆਂ ਹੁੰਦੀਆਂ ਅਜੇ ਤੱਕ ਮਾਰੀਆਂ ਕੁੜੀਆਂ ਵਰਤ ਮੇਰੇ ਤੋਂ ਨਹੀਂ ਭੁੱਖੇ ਮਰੀ ਜਾਂਦਾ ਚੱਲ ਚੰਗਾ ਫਿਰ ਮਰਿੰਦਰ ਨੂੰ ਤਰਖਾ ਦੇਵਾਂਗੇ ਹਾਂ ਫਿਰ ਪਹਿਲਾ ਵਾਰ ਤਾਂ ਉਹਨਾਂ ਰਖਾਵਾਂਗੇ ਭਾਬੀ ਨੂੰ ਤਾਂ ਸਹੀ ਗੱਲ ਹੈ ਚੱਲ ਕੋਈ ਨਹੀਂ ਫਿਰ ਤੂੰ ਰੋਟੀ ਰਾਟੀ ਖਾ ਲਾ ਤੇ ਫਿਰ ਜਾਏ ਚੰਗਾ ਮੈਂ ਰੋਟੀ ਖਾ ਲੈਣੀ ਆ ਨਾਲ ਜੇ ਭਾਬੀ ਨੂੰ ਕੋਈ ਸਮਾਨ ਲਿਆਣਾ ਹੋਵੇ ਵਰਤਾਂ ਦਾ ਤਾਂ ਮੈਂ ਵਗ ਜੂੰਗੀ ਨਾਲ ਹਾਂ ਹੁਣ ਆ ਕੇ ਤਾਂ ਹਜੇ ਪੈਰ ਹੁਣ ਲਾਇਆ ਕਰੇ ਫਿਰ ਤੂੰ ਉੱਡ ਲੇਂਗੀ ਬਾਲੀ ਸਤਾਰ ਰਹਿਣੀ ਆ ਹਨਾ ਬਾਜ਼ਾਰ ਚ ਘੁੰਮਣ ਫਿਰਨ ਨੂੰ ਤਾਂ ਓਹੋ ਭੂਆ ਹੁਣ ਉਹ ਵੀ ਤਾਂ ਆਪਦੀ ਆ ਹੁਣ ਮੈਂ ਹੀ ਦਵਾ ਕੇ ਲਿਆਉਂਗੀ ਸਮਾਨ ਹੋਰ ਕੌਣ ਜਾਊਗਾ ਵੀਰਾ ਤਾਂ ਵਗ ਜਾਂਦਾ ਡਿਊਟੀ ਆਪਦੀ ਤਾਂ ਹੈਗੀ ਆ ਪੁੱਤ ਪਰ ਜੇ ਤੈਨੂੰ ਕਹਿਣਗੀ ਆ ਵੀ ਭਾਈ ਚੀਜ਼ ਵਾਸਤੇ ਲਿਆਉਣੀ ਆ ਕੋਈ ਫੇਰ ਹੀ ਆ ਜੇ ਹੁਣ ਤੂੰ ਜਾ ਕੇ ਕਹਿ ਦੇਂਗੀ ਚੱਲ ਸਮਾਨ ਲੈਣ ਚੱਲੀ ਅਗਲੇ ਨੇ ਕੁਝ ਖਰੀਦਣਾ ਹੋਵੇ ਫੇਰ ਲੈ ਐਂ ਕਿਵੇਂ ਜਾ ਕੇ ਕਹੂੰਗੀ ਪੁੱਛੂੰਗੀ ਪਹਿਲਾਂ ਵੀ ਕੋਈ ਚੀਜ਼ ਤਾਂ ਨਹੀਂ ਚਾਹੀਦੀ ਚੱਲ ਚੰਗਾ ਕੋਈ ਨਾ ਤੇਰੀ ਭਰਜਾਈ ਆ ਭਾਈ ਕੁਛ ਮਰਜ਼ੀ ਦਵਾ ਲੈ ਮੇਰੇ ਬੰਨੋਂ ਤਾਂ ਜੇ ਮੈਂ ਉੱਥੇ ਹੁੰਦੀ ਤੇ ਉੱਥੇ ਵੀ ਮੈਂ ਪੁੱਛਦੀ ਮੈਂ ਹੀ ਦਵਾ ਕੇ ਲਿਆਂਦੀ ਮੈਂ ਹੀ ਜਾਂਦੀ ਨਾਲ ਚੰਗਾ ਫਿਰ ਮੈਨੂੰ ਪਤਾ ਨਹੀਂ ਸੀ ਵੀ ਤੂੰ ਆਪਦੇ ਫਰਜ਼ ਪੂਰੇ ਕਰਦੀ ਐ ਸਿਆਣੀ ਹੋ ਗਈ ਤੂੰ ਸਿਆਣੀ ਤਾਂ ਮੈਂ ਬਾਹਲੀ ਆ ਪਰ ਤੁਸੀਂ ਉਹ ਕਮਲੀ ਬਣਾ ਰੱਖਿਆ ਮੈਨੂੰ ਕਿਉਂ ਅਸੀਂ ਕਾਹਤੋਂ ਕਮਲੀ ਬਣਾ ਰੱਖਿਆ ਤੈਨੂੰ ਸਮਝਦੇ ਨਹੀਂ ਮੈਨੂੰ ਸਿਆਣੀ ਐਂ ਕਹਿੰਦੇ ਬਸ ਉਹੀ ਤੁਰੀ ਫਿਰਦੀ ਐ ਮੈਂ ਤਾਂ ਹਾਂ ਚੰਗਾ ਖਾ ਲੈ ਰੋਟੀਆਂ ਉਹੀ ਤੁਰੀ ਫਿਰਦੀ ਐ ਹਾਂ ਜੀ ਤੁਸੀਂ ਵੀ ਆ ਜਾ ਹੁਣ ਚੱਕ ਕੇ ਵੀ ਨਹੀਂ ਖਾਦੀਆਂ ਜਾਂਦੀਆਂ ਅਮਰਿੰਦਰ ਕਿਵੇਂ ਆ ਵਧੀਆ ਤੁਸੀਂ ਦੱਸੋ ਕਿਵੇਂ ਹੋ ਹੋਰ ਕੀ ਬੰਦਾ ਕੁਛ ਨਹੀਂ ਕੰਮ ਨਿਬੇੜ ਕੇ ਪਈ ਸੀਗੀ ਤੁਸੀਂ ਕਰੀ ਜਾਂਦੇ ਹੋ ਕੁਛ ਨਹੀਂ ਮੈਂ ਤਾਂ ਵਿਹਲਾ ਬੈਠਾ ਸੀਗਾ ਵਾਲ ਜੀ ਕਟਾ ਕੇ ਆਇਆ ਸੀ ਅੱਛਾ ਮੰਮੀ ਕਿੱਥੇ ਨੇ ਮੰਮੀ ਮਾਮੇ ਵਰਗੇ ਕੋਲੇ ਗਈ ਆ ਕੋਠੀ ਝਾੜ ਜੀ ਦੇ ਨਾ ਅੱਛਾ ਅੱਜ ਗਏ ਆ ਹਾਂ ਅੱਜ ਗਏ ਆ ਮੈਂ ਤੈਨੂੰ ਆਏ ਫੋਨ ਲਾਇਆ ਸੀ ਕਦੋਂ ਕੋਣਾ ਤੁਸੀਂ ਕਿਹਾ ਸੀ ਬੁੱਧਵਾਰ ਨੂੰ ਲੈ ਕੇ ਜਾਵਾਂਗੇ ਅੱਛਾ ਮੈਂ ਕਿਹਾ ਬੇਬੇ ਕਹਿੰਦੀ ਸੀਗੀ ਮੈਨੂੰ ਵੀ ਮੜਾ ਜਿਹਾ ਮਨਿੰਦਰ ਨੂੰ ਪੁੱਛ ਲਈ ਵੀ ਵਰਤ ਰੱਖੂਗੀ ਕਰਵਾ ਚੌਥ ਦਾ ਕਿ ਨਹੀਂ ਰੱਖਦੀ ਹਾਂਜੀ ਰੱਖੂਗੀ ਮੈਂ ਹਾਂ ਠੀਕ ਹੈ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ ਕਾਹਤੋਂ ਐਵੇਂ ਭੁੱਖੀ ਮਾਰਨਾ ਐਂ ਕੀ ਹੁੰਦਾ ਸਾਰੀ ਰੱਖਦੇ ਆ ਉਹ ਰੱਖਦੇ ਤਾਂ ਹੈਗੇ ਆ ਉਹ ਤੈਨੂੰ ਪਤਾ ਤਾਂ ਹੈ ਵਰਤ ਵੁਰਤ ਜੇ ਨਾ ਵਹਿਮ ਹੁੰਦੇ ਇੱਕ ਤਰ੍ਹਾਂ ਦੇ ਇਹਦੇ ਨਾਲ ਕੀ ਉਮਰ ਵੱਧ ਜੂਗੀ ਹਾਂ ਸਾਨੂੰ ਨਹੀਂ ਲੱਗਦੇ ਨਾ ਹੋ ਕੀ ਜਾਂਦਾ ਫਿਰ ਵਰਤ ਰੱਖਣ ਤੁਹਾਡੀ ਉਮਰ ਲੰਮੀ ਹੋਊਗੀ ਅੱਛਾ ਐਂ ਤਾਂ ਫਿਰ ਸਾਰੇ ਬੰਦੇ ਅਮਰੀ ਹੋ ਜਾਣ ਕੋਈ ਨਾ ਮਰੇ ਹਰੇਕ ਘਰ
चल कोई नहीं, ऊं रह ली भुखी किसे दिन, पर आए नहीं वर्त वोरत नहीं रखना। चलो कोई गल नहीं, मम्मी नूं पुछूंगी फिर, जिवें उह कहणगे फिर उवें कर लांगे। हाँ उही तां गल है यार, मैनूं ना पता की है, ये गल्लां ते जमा यकीन नहीं हुंदा। मैं तां ऐ कहना वी बस गुरु घर जाओ, गुरु घर मत्था टेक के आओ, सारा कुछ उत्थे ही है, वर्तां वुरतां च की रख्या। ਹੋਰ ਫਿਰ ਵਧੀਆ ਵਧੀਆ। ਹੋਰ ਫਿਰ ਰੋਟੀ ਪਾਣੀ ਤੁਸੀਂ ਕਿਵੇਂ ਕੀਤਾ ਕਿ ਮੰਮੀ ਬਣਾ ਗਏ ਸੀਗੇ? ਨਾ ਬਣਾ ਗਈ ਸੀ ਮੰਮੀ, ਖਾਣੀ ਹੈ ਹਜੇ ਤਾਂ ਖਾਧੀ ਨੀਗੀ। ਅੱਛਾ ਹਾਂ, ਤੇ ਨਹੀਂ ਫਿਰ ਸ਼ਾਮ ਨੂੰ ਆ ਜਾਣਗੇ ਵਾਪਸ? ਹਾਂ ਕਹਿ ਕੇ ਤਾਂ ਗਈ ਆ, ਬਾਕੀ ਦੇਖੋ ਹੁਣ ਉੱਥੇ ਜਾ ਕੇ ਵੀ ਮਨ ਬਦਲ ਜਾਂਦਾ ਮਾਂ ਦਾ ਵੀ। ਅੱਛਾ ਹਾਂ, ਫਿਰ ਹੁਣ ਆਉਣਗੇ ਵਾਪਸ ਤੁਸੀਂ ਇਕੱਲੇ ਹੋ ਘਰੇ? ਕੀ ਪਤਾ, ਹੁਣ ਫੋਨ ਲਾ ਕੇ ਪੁੱਛੂੰਗਾ ਮੈਂ, ਪਹਿਲਾਂ ਤੈਨੂੰ ਫੋਨ ਲਾ ਲਿਆ, ਮੈਂ ਕਿਹਾ ਚੱਲ ਵੇਖ ਲਾ ਪੁੱਛਾ ਤਾਂ ਸਹੀ ਕੀ ਕਰਦੇ ਆ। ਅੱਛਾ ਤੇ ਰਾਜਪਾਲ? ਰਾਜਪਾਲ ਤਾਂ ਡਿਊਟੀ ਤੇ ਗਿਆ ਹੋਇਆ, ਤਾਂ ਸਵੇਰੇ ਵਗ ਜਾਂਦਾ, ਸ਼ਾਮ ਨੂੰ ਆਊਗਾ ਤਾਂ। ਠੀਕ ਆ, ਵਧੀਆ ਡਿਊਟੀ ਕਰਦਾ ਗਾ, ਕੰਮ ਕੁੰਮ ਵਧੀਆ ਚੱਲ ਜਾਂਦਾ ਉਹਦਾ? ਹਾਂ ਹਾਂ ਵਧੀਆ ਜਾਂਦਾ, ਕਦੇ ਛੁੱਟੀ ਵੀ ਨਹੀਂ ਲਈ ਹੈਗੀ। ਅੱਛਾ, ਤੇ ਬਾਕੀ ਹਾਂ ਕਰੀ ਜਾਂਦਾ ਵਿਚਾਰਾ, ਹੋਰ ਵੀ ਜੋਬ ਪਤਾ ਕਰਦਾ ਵੀ ਚੱਲ ਜੇ ਕੋਈ ਨਾਲ, ਹਨਾ। ਮੈਂ ਤੈਨੂੰ ਕਿਹਾ ਸੀ ਦੋ ਦੋ ਜੋਬ ਕਿਵੇਂ ਕਰੀਆਂ, ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਫੇਰ ਹੀ ਕੁਛ ਬਣੂਗਾ। ਐਵੇਂ ਪੰਗੇ ਲੈਂਦਾ ਫਿਰਦਾ ਯਾਰ ਉਹ, ਮੇਰੀ ਗੱਲ ਸੁਣ, ਮੈਂ ਤਾਂ ਉਹਦੇ ਉਹਨੂੰ ਕਿਹਾ ਸੀਗਾ ਹੈ, ਮੈਂ ਕਿਹਾ ਵੀ ਤੈਨੂੰ ਮੈਂ ਕਿਸੇ ਹੋਰ ਪਾਸੇ ਲਵਾ ਦਿੰਦਾ ਗਾ, ਬਾਕੀ ਆਪਦਾ ਕੰਮ ਆਪਦਾ ਹੀ ਹੁੰਦਾ, ਮੈਂ ਕਿਹਾ ਵੀ ਤੂੰ ਆਪਦਾ ਕੰਮ ਕਰਨ ਦੀ ਕੋਸ਼ਿਸ਼ ਕਰ। ਆਪਦੇ ਕੰਮ ਕਰਨ ਵਾਸਤੇ ਪੈਸੇ ਵੀ ਤਾਂ ਕੋਲ ਹੋਣੇ ਚਾਹੀਦੇ ਆ, ਪਹਿਲਾਂ ਪੈਸਾ ਲਾਉਣਾ ਪੈਂਦਾ ਆਪਦੇ ਕੰਮ ਤੇ, ਫੇਰ ਹੀ ਕੁਝ ਬਣਦਾ ਅੱਗੇ। ਤੇਰੇ ਕੋਲੇ ਕਰੀ ਨਹੀਂ ਰਾਜਪਾਲ ਨੇ ਗੱਲ? ਨਾ ਮੇਰੇ ਕੋਲ ਤਾਂ ਜੀ ਕੋਈ ਗੱਲ ਨਹੀਂ ਕੀਤੀ ਉਹਨੇ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਜਦੋਂ ਹੁਣ ਮਨਿੰਦਰ ਸਾਰੇ ਕਾਗਜ਼ ਵਗੈਰਾ ਲੈ ਕੇ ਆਈ ਨਾ ਆਪਦੇ, ਤੇ ਹੁਣ ਜਦੋਂ ਤੇਰੀ ਫਾਈਲ ਲਾਉਣੀ ਆ ਉਦੋਂ ਪੈਸੇ ਫੜਾਂਗੇ ਤਾਂ ਹੈਗੇ ਯਾਰ, ਠੀਕ ਆ, ਉਦੋਂ 2-3 ਲੱਖ ਹੋਰ ਫੜ ਲਾਂਗੇ ਰਾਜਪਾਲ ਵਾਸਤੇ, ਆਪਦਾ ਕੰਮ ਤੋਰ ਲੂਗਾ। ਹਾਂ ਮੈਂ ਤਾਂ ਕਿਹਾ ਸੀਗਾ, ਉਹ ਕਹਿੰਦਾ ਚੱਲ ਕੋਈ ਨਹੀਂ ਮੈਂ ਘਰੇ ਰਾਇ ਕਰਕੇ ਦੱਸੂਗਾ, ਪਤਾ ਨਹੀਂ ਰਾਇ ਕਰੀ ਹੈ ਕਿ ਨਹੀਂ ਕਰੀ। ਸਾਡੇ ਕੋਲ ਤਾਂ ਹਜੇ ਕੋਈ ਗੱਲ ਨਹੀਂ ਕੀਤੀ ਉਹਨੇ ਐਵੇਂ ਦੀ, ਮੈਂ ਫੋਨ ਵੀ ਨਹੀਂ ਕੀਤਾ ਉਹਨੂੰ, ਮੈਨੂੰ ਆਏ ਸੀ ਚੱਲ ਰਾਇ ਕਰਕੇ ਆਪੇ ਫੋਨ ਕਰ ਲੂਗਾ। ਅੱਛਾ ਹਾਂ, ਹੁਣ ਪਰ ਜੇ ਤੁਸੀਂ ਕਿਹਾ ਸੀ ਪੈਸੇ ਨਾਲ ਬੋਲੇ ਤਾਂ ਨਹੀਂ ਕੁਛ ਨਾ ਕਹਿੰਦਾ ਸੀ ਨਾ, ਉਹ ਤਾਂ ਐਂ ਜੇ ਟਾਲਦਾ ਜੇ ਸੀਗਾ ਵੀ ਕਰਕੇ ਯਾਰ, ਕਾਹ ਤੋਂ ਬਈ ਯਾਰ, ਛੱਡ ਕੀ ਪਤਾ ਹੁੰਦਾ ਕੰਮ ਦਾ ਚੱਲੇ ਨਾ ਚੱਲੇ। ਮੈਂ ਕਿਹਾ ਪਹਿਲਾਂ ਆਇਆ ਨਾ ਵੀ ਤੁਹਾਡੇ ਤੋਂ ਪੈਸੇ ਫੜਨੇ ਪੈਣਗੇ, ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਐਂ ਮਾੜਾ ਨਹੀਂ ਸੋਚੀਦਾ ਹੁੰਦਾ, ਕੁਛ ਨਹੀਂ ਹੁੰਦਾ, ਇੱਕ ਵਾਰੀ ਪੋਜ਼ਿਟਿਵ ਰਹਿ ਕੇ ਕੰਮ ਤੋਰਨਾ ਚਾਹੀਦਾ, ਚੱਲਣਾ ਨਾ ਚੱਲਣਾ ਆਪਣੇ ਹੱਥ 'ਚ ਥੋੜ੍ਹੀ ਆ, ਉਹ ਤਾਂ ਰੱਬ ਦੇ ਹੱਥ 'ਚ ਆ ਯਾਰ। ਚੱਲ ਜਿਵੇਂ ਤੁਸੀਂ ਦੁਬਾਰੇ ਚਲੇ, ਰਾਜਪਾਲ ਮੰਮੀ ਨਾਲ ਰਾਇ ਕਰ ਲੂਗਾ, ਜਿਵੇਂ ਮਾਂ ਪੁੱਤ ਰਾਇ ਕਰਨਗੇ ਉਹ ਦੱਸ ਦੇਣਗੇ ਤੁਹਾਨੂੰ, ਫਿਰ ਆਪਾਂ ਦੇਖ ਲਾਂਗੇ ਕੋਈ ਕਰਾ ਦਾਂਗੇ ਕੰਮ ਸ਼ੁਰੂ, ਜਾ ਵੀ ਜਿਹੜਾ ਪੁੱਲ ਲੱਗੇ ਵੀ ਚੱਲਣ ਵਾਲਾ ਹੋਵੇ। ਮੈਂ ਤੈਨੂੰ ਐਂ ਕਹਿੰਦਾ ਸੀ, ਮੈਨੂੰ ਐਂ ਲੱਗਦਾ ਵੀ ਇਹਨੇ ਤਾਂ ਗੌਰ ਕਰਨੀ ਨਹੀਂ ਗੱਲ ਤੇ, ਇਹ ਤਾਂ ਘੇਸਲ ਜੀ ਮਾਰੂਗਾ, ਤੇ ਤੂੰ ਐਂ ਕਰੀ ਤੂੰ ਆਪ ਗੱਲ ਤੋਰ ਕੇ ਦੇਖੀ, ਠੀਕ ਹੈ ਇੱਕ ਕਰੀ ਵੀ ਉਹ ਐਂ ਕਹਿੰਦੇ ਸੀ ਇਹ। ਜਦੋਂ ਆ ਗਿਆ ਨਾ ਉਦੋਂ ਇੱਕ ਵਾਰੀ ਤਾਂ ਮੈਂ ਉਹਦੇ ਨਾਲ ਗੱਲ ਕਰੂੰਗੀ, ਫਿਰ ਮੰਮੀ ਨਾਲ ਬਿਠਾ ਕੇ ਫਿਰ ਗੱਲ ਕਰਦੇ ਇਹਨਾਂ ਨਾਲ। ਬਾਕੀ ਜਦੋਂ ਬੁੱਧਵਾਰ ਨੂੰ ਮੈਂ ਆਇਆ ਨਾ ਤੈਨੂੰ ਲੈਣ ਵਾਸਤੇ, ਉਹਦੇ ਨੂੰ ਕਹਿ ਦੀ ਘਰੇ ਰਹੇ, ਉਹਦੇ ਗੱਲ ਕਰ ਲਾਂਗੇ ਨਹੀਂ ਮੌਕੇ ਤੇ। ਠੀਕ ਹੈ ਜੀ, ਹਨਾ। ਹਾਂਜੀ ਠੀਕ ਹੈ, ਹੋਰ ਮੰਮੀ ਠੀਕ ਹੈ? ਹਾਂਜੀ ਹਾਂਜੀ ਵਧੀਆ ਨੇ। ਪੂਆ ਵਰਗੇ ਆ ਜਾਂਦੇ ਹੁੰਦੇ ਕਿ ਆਉਂਦੇ ਨਹੀਂ? ਹਾਂ ਹਾਂ ਆ ਜਾਂਦੇ ਪੂਆ ਵਰਗੇ ਵੀ। ਅੱਛਾ ਅੱਛਾ ਠੀਕ ਹੈ। ਹਰਪ੍ਰੀਤ? ਹਰਪ੍ਰੀਤ ਵੀ ਆ ਜਾਂਦੀ ਹੈ, ਮਾਰ ਹੀ ਜਾਂਦੀ ਕਿਹੜਾ, ਬਾਕੀ ਉਹਦਾ ਐਵੇਂ ਪੇਪਰ ਚੱਲੇ ਜਾਂਦੇ ਸੀ ਥੋੜਾ ਜਿਹਾ, ਉਹਦੇ ਪੇਪਰਾਂ 'ਚ ਵੱਲ ਧਿਆਨ ਸੀ ਉਹਦਾ। ਠੀਕ ਹੈ, ਇੱਥੋਂ ਤਾਂ ਗਈ ਸੀ, ਮੈਨੂੰ ਫੋਨ ਲਾ ਕੇ ਕਹਿੰਦੀ ਸੀ, ਕਹਿੰਦੀ ਜੀ ਲਾ ਰੱਖਿਆ ਭਾਬੀ ਨੇ ਤਾਂ ਪੂਰਾ, ਪਰ ਹੁਣ ਆਪਦੇ ਘਰੇ ਆ ਕੇ ਜੀ ਤਾਂ ਲੱਗਣਾ ਹੀ ਆ। ਠੀਕ ਹੈ, ਇੱਥੇ ਆ ਜਾ, ਇੱਥੇ ਤੇਰਾ ਜੀ ਨਹੀਂ ਲੱਗਦਾ। ਪਰ ਇੱਥੇ ਕਿਹੜਾ ਔਖਾ, ਹੌਲੀ ਹੌਲੀ ਲੱਗਣ ਲੱਗ ਜੂਗਾ ਜੀ ਇੱਥੇ ਵੀ। ਚੱਲ ਕੋਈ ਨਾ, ਮਜ਼ਾਕ ਕਰਦਾ। ਚੱਲ ਠੀਕ ਹੈ, ਫਿਰ ਕਰ ਲਓ ਕੰਮ ਕਰ, ਮੈਂ ਵੀ ਖਾ ਲਾ ਰੋਟੀ। ਠੀਕ ਹੈ ਠੀਕ ਹੈ, ਓਕੇ ਬਾਏ ਬਾਏ। ਤੇਲ ਲਵਾ ਲਾ ਕਰ, ਚਸਾ ਲਿਆ ਕਰ, ਜਮਾ ਸਿਰ ਰੁੱਖਾ ਪਿਆ, ਦੇਖੀ ਕਰ ਕਿੰਨੀ ਹੋ ਰਹੀ ਆ। ਚੱਲ ਕੋਈ ਨਾ, ਫਿਰ ਲਿਆ ਕੇ ਬਹਿ ਜਾਂਦੀ, ਤੇਲ ਲਾ ਹੀ ਦਿੰਦੀ ਸਿਰ ਤੇ ਹੁਣ। ਲੈ ਕੇ ਤੈਨੂੰ ਕਿਹਾ ਤਾਂ ਸੀ, ਤੂੰ ਤਾਂ ਕਹਿੰਦੀ ਨਾ ਤੇਲ ਨਹੀਂ ਮੈਂ ਲਾਉਂਦੀ, ਚਿਪ ਚਿਪਾ ਹੋਣ ਲੱਗ ਜਾਂਦਾ, ਐਂ ਕਰਨ ਲੱਗ ਜਾਂਦੀ ਹੈ। ਮੰਮੀ ਤੇਲ ਮਨਾ ਕੀਤਾ ਉਹਨਾਂ ਨੇ ਲਾਉਣ ਤੋਂ ਵਾਲਾਂ ਤੇ। ਭਾਬੀ ਕਿਵੇਂ? ਭਾਬੀ ਠੀਕ ਹੈ, ਤੂੰ ਦੱਸ ਕਿਵੇਂ? ਵਧੀਆ, ਆਈ ਗਈ ਤੇਰੇ, ਤੈਨੂੰ ਯਾਦ ਆਈ ਗਈ ਹੈ ਮੈਂ? ਤੇ ਤੁਸੀਂ ਤਾਂ ਨਹੀਂ ਮਾਰਿਆ ਉਧਰ ਗੇੜਾ, ਮੈਂ ਕਿਹਾ ਚੱਲ ਮੈਂ ਹੀ ਜਾਇਆ ਮੈਂ ਭਾਬੀ ਕੋਲ। ਮੈਂ ਨਾ ਸਾਫ਼ ਸਫਾਈ ਕਰਨ ਲੱਗ ਗਈ ਸੀ ਘਰੇ। ਅੱਛਾ ਕਰ ਲਈਆਂ ਸਫਾਈਆਂ? ਹਾਂ। ਤੂੰ ਦੱਸ ਤੇਰੇ ਪੇਪਰ ਕਿਵੇਂ ਹੋ ਗਏ? ਮੇਰੇ ਤਾਂ ਵਧੀਆ ਹੋ ਗਿਆ ਪੇਪਰ ਤਾਂ। ਅੱਛਾ ਵਧੀਆ ਹੋ ਗਏ? ਹਾਂ। ਕਿਵੇਂ ਲੱਗਦਾ, ਕਿਵੇਂ ਆਊਗਾ ਰਿਜ਼ਲਟ? ਰਿਜ਼ਲਟ ਤਾਂ ਵਧੀਆ ਹੋਊਗਾ ਭਾਬੀ। ਅੱਛਾ, ਨਾ ਕਿੰਨੇ ਕਿੰਨਾ ਟਾਈਮ ਰਹਿ ਗਿਆ ਤੇਰੀ ਸਟੱਡੀ ਦਾ ਹੁਣ? ਆ ਬਸ ਹੁਣ ਆ ਹੀ ਰਹਿ ਗਏ 2-3 ਮਹੀਨੇ ਜੇ। ਅੱਛਾ ਠੀਕ ਹੈ ਠੀਕ ਹੈ, ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਬਾਅਦ ਦੇਖਾਂਗੇ ਭਾਬੀ, ਪਹਿਲਾਂ ਇਹ ਤਾਂ ਮਸਾ ਖੜਾ ਛੁੱਟਦਾ ਮੇਰਾ। ਵੇਖ ਲੈ, ਪੜ੍ਹਾਈ ਨੂੰ ਖੜਾ ਛੁੱਟਣਾ ਹੀ ਕਹਿੰਦੀ ਆ। ਹੋਰ ਭਾਬੀ ਬਾਹਲਾ ਔਖਾ ਆਉਣਾ ਜਾਣਾ। ਅੱਛਾ ਪੁੱਤ, 4 ਅੱਖਰ ਪੜ੍ਹ ਲਉਂਗੇ ਤਾਂ ਕੋਈ ਜ਼ਿੰਦਗੀ ਬਣ ਜੂਗੀ, ਨਹੀਂ ਰੋਟੀਆਂ ਤਾਂ ਥੱਪਣੀਆਂ ਹੀ ਆ ਸਾਰੀ ਉਮਰ। ਇਹ ਤਾਂ ਹੈ ਮਾਸੀ ਜੀ। ਤੇ ਭਾਬੀ ਮੈਂ ਪੁੱਛਦੀ ਸੀਗੀ, ਤੁਸੀਂ ਵਰਤ ਰੱਖੋਗੇ?
ਵਰਤ ਰੱਖਣਾ ਤਾਂ ਸੀਗਾ ਮੈਂ ਤੇਰੇ ਵੀਰੇ ਦਾ ਫੋਨ ਆਇਆ ਸੀਗਾ ਮੈਨੂੰ ਅੱਛਾ ਤੇ ਉਹ ਤਾਂ ਮੈਨੂੰ ਕਹਿੰਦੇ ਤੂੰ ਰਹਿਣ ਦੇ ਵਰਤ ਰੱਖਣ ਨੂੰ ਕਿਉਂ ਭੁੱਖੀ ਮਰਨਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ ਲੈ ਭਾਬੀ ਵੀਰੇ ਨੂੰ ਕੀ ਪਤਾ ਵੀਰੇ ਤੂੰ ਮਾਰੀ ਜਾਂਦਾ ਨਾਲੇ ਤੇਰਾ ਪਹਿਲਾ ਵਰਤ ਰੱਖ ਲਈ ਭਾਬੀ ਨਹੀਂ ਮੈਂ ਤਾਂ ਪੁੱਤ ਕਿਹਾ ਕਰੂਗੇ ਵੀ ਲੈ ਲਏ ਸੀ ਮੈਂ ਵੇਚਣ ਆਈ ਸੀ ਉਹ ਤੋਂ ਲੈ ਲਏ ਸੀ ਮੈਂ ਤੈਨੂੰ ਕਿਹਾ ਰੱਖ ਲੈ ਕੁਛ ਨਹੀਂ ਹੁੰਦਾ ਚੱਲ ਦੇਖ ਲੈਣੀ ਫਿਰ ਰੱਖ ਲੈਣੀ ਆ ਮੈਂ ਮੇਰਾ ਮਨ ਤਾਂ ਹੈਗਾ ਰੱਖਣ ਦਾ ਬਸ ਫਿਰ ਜੇ ਤੁਹਾਡਾ ਮਨ ਹੈਗਾ ਤੁਸੀਂ ਰੱਖ ਲਓ ਵੀਰੇ ਨੂੰ ਕੀ ਕਹਿਣਾ ਮੈਨੂੰ ਆਏ ਨਾ ਲੜਨ ਨਾ ਬਾਅਦ ਚ ਲੈ ਕਿਉਂ ਲੜੂਗਾ ਮੈਂ ਗੱਲ ਕਰ ਲੂੰਗੀ ਵੀਰੇ ਨਾਲ ਆਪੀ ਚੱਲ ਚੰਗਾ ਤੇ ਮੈਨੂੰ ਹੁਣ ਐਂ ਦੱਸ ਤੈਨੂੰ ਕੋਈ ਸਮਾਨ ਚਾਹੀਦਾ ਕਰੂ ਇਹਦਾ ਵੀ ਮਤਲਬ ਵਰਤਾਂ ਦਾ ਕੋਈ ਸੂਟ ਸੱਲਾ ਜੋ ਵੀ ਹੁੰਦਾ ਨਾ ਸੂਟ ਤਾਂ ਮੇਰੇ ਕੋਲ ਹੈਗੇ ਹੁਣ ਵਿਆਹ ਵਾਲੇ ਸਾਰੀਆਂ ਵਰੀ ਵਾਲੇ ਨਵੇਂ ਸੂਟ ਪਈ ਹੈ ਮੇਰੇ ਕੋਲ ਸੂਟ ਤਾਂ ਕਾਹਤੋਂ ਸਵਾਉਣੇ ਬਾਕੀ ਬਾਕੀ ਸਮਾਨ ਵੀ ਮੇਰੇ ਕੋਲ ਪਿਆ ਬਾਕੀ ਮੰਮੀ ਨੂੰ ਪਤਾ ਹੋਊਗਾ ਕੋਈ ਨਾ ਪੁੱਤ ਖਾਣ ਪੀਣ ਨੂੰ ਮਾਪੀ ਲਿਆ ਦੂੰਗੀ ਤੁਸੀਂ ਫਿਕਰ ਨਾ ਕਰੋ ਉਹ ਤਾਂ ਕੋਈ ਨਾ ਤੁਸੀਂ ਲਿਆ ਦੋਗੇ ਫਿਰ ਵੀ ਕੋਈ ਸਮਾਨ ਭਾਬੀ ਜੇ ਕੋਈ ਰਹਿੰਦਾ ਹੋਏ ਨਾ ਮੈਨੂੰ ਦੱਸ ਦੀ ਜਾਂਗਾ ਕੋਈ ਗੱਲ ਤੇ ਫਿਕਰ ਨਾ ਕਰ ਜੇ ਕੋਈ ਮੈਨੂੰ ਸਮਾਨ ਚਾਹੀਦਾ ਹੋਊਗਾ ਨਾ ਮੈਂ ਤੈਨੂੰ ਹੀ ਦੱਸੂਗੀ ਤੂੰ ਆਪੇ ਲਿਆ ਦੀ ਹਾਂ ਮੈਂ ਲਿਆ ਦੂੰਗੀ ਫਿਰ ਮੈਨੂੰ ਇੰਨਾ ਤਾਂ ਪਤਾ ਨਹੀਂਗਾ ਨਾ ਮਾਸੀ ਮੈਨੂੰ ਦੱਸ ਦੇਣਗੇ ਫਿਰ ਮੈਂ ਲੈ ਆਊਂਗੀ ਨਹੀਂ ਨਹੀਂ ਪੁੱਤ ਸਾਰਾ ਸਮਾਨ ਨਾ ਹੈਗਾ ਬਾਕੀ ਸਵੇਰੇ ਚੂਰੀ ਕੁੱਟ ਕੇ ਦੇ ਦੂੰਗੀ ਦੇਸੀ ਘਿਓ ਚ ਉਹ ਖਾ ਲੂਗੀ ਹੈ ਠੀਕ ਹੈ ਭਾਬੀ ਟਾਈਮ ਨਾਲ ਉੱਠ ਕੇ ਖਾ ਲਈ ਆਪਦਾ ਰੱਜ ਕੇ ਚੰਗਾ ਜੀ ਠੀਕ ਹੈ ਚੰਗਾ ਤੇ ਹੋਰ ਦੱਸ ਭਾਬੀ ਫਿਰ ਵੀਰੇ ਦਾ ਫੋਨ ਆਇਆ ਸੀਗਾ ਹਾਂ ਦੱਸੀ ਦਿੰਦੇ ਨੂੰ ਮੈਂ ਵੀ ਆਇਆ ਸੀਗਾ ਸਵੇਰੇ ਗੱਲ ਕੀਤੀ ਸੀ ਕਦੋਂ ਕਹਿੰਦਾ ਵੀਰਾ ਕਦੋਂ ਜਾਣਾ ਬੁੱਧਵਾਰ ਨੂੰ ਕਹਿੰਦੇ ਉਹ ਤਾਂ ਵੀ ਲੈ ਕੇ ਜਾਵਾਂਗੇ ਅੱਛਾ ਹਾਂ ਤੂੰ ਚੱਲ ਬੜੀ ਸਾਡੇ ਨਾਲ ਕੋਈ ਨਾ ਭਾਬੀ ਹੁਣ ਤਾਂ ਤੇਰੇ ਪੇਪਰ ਖਤਮ ਹੋ ਗਿਆ ਹੁਣ ਤਾਂ ਦੋ ਚਾਰ ਛੁੱਟੀਆਂ ਲੈ ਲਈ ਨਾਲੇ ਆਏ ਫਿਰ ਮੇਰਾ ਵੀ ਕਿਹੜਾ ਉੱਥੇ ਜਾ ਕੇ ਜੀ ਜਾਣ ਲੱਗਣਾ ਜੇ ਤੂੰ ਹੋਏਗੀ ਤਾਂ ਤੇਰੇ ਨਾਲ ਮਨ ਜਾ ਲੱਗ ਜੂਗਾ ਕੋਈ ਨਾ ਮੈਂ ਭੂਆ ਨੂੰ ਪੁੱਛ ਲੂੰਗੀ ਫਿਰ ਭੂਆ ਵੀ ਇਕੱਲੀ ਰਹਿ ਜਾਂਦੀ ਆ ਬਸ ਦੋ ਕੁ ਦਿਨ ਲਾਈ ਬਾਅਦ ਭਾਵੇਂ ਤੂੰ ਆ ਜਾਈ ਤੇਰਾ ਵੀਰਾ ਛੱਡ ਜੂਗਾ ਤੈਨੂੰ ਇੱਥੇ ਚੱਲ ਠੀਕ ਹੈ ਫਿਰ ਭਾਬੀ ਮੰਮੀ ਚਾਹ ਬਣਾ ਲੈ ਦੇ ਹਸਤੇ ਨਹੀਂ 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 ਮੈਂ ਨਹੀਂ ਚਾਹ ਪੀਣੀ ਹੋਰ ਕੀ ਪੀਣਾ ਤੂੰ ਬਸ ਕੁਛ ਨਹੀਂ ਪੀਣਾ ਚੱਲ ਕਾਫੀ ਬਣਾ ਦਿੰਨੇ ਆ ਨਹੀਂ ਭਾਬੀ ਦੁੱਧ ਲਿਆ ਦੇਣੀ ਪੁੱਤ ਦੁੱਧ ਪਿਆ ਨਹੀਂ ਨਹੀਂ ਮਾਸੀ ਜੀ ਅੱਛਾ ਰਾਜਪਾਲ ਵੀਰਾ ਗਿਆ ਕੁਛ ਨਹੀਂ ਬੈਠੇ ਨੇ ਭੂਆ ਤਾਂ ਹਾਂ ਪੁੱਤ ਰਾਜਪਾਲ ਤਾਂ ਗਿਆ ਹੋਇਆ ਡਿਊਟੀ ਤੇ ਉਹ ਤਾਂ ਸਵੇਰੀ ਵਗ ਜਾਂਦਾ ਸ਼ਾਮ ਨੂੰ ਆਊਗਾ ਹੁਣ ਭਾਬੀ ਜੇ ਤੁਸੀਂ ਵਗ ਜਾਓਗੇ ਮਾਸੀ ਵੀ ਜਮਾ ਇਕੱਲੀ ਰਹਿ ਜੂਗੀ ਜੀ ਨਹੀਂ ਲੱਗਣਾ ਮਾਸੀ ਦਾ ਲੈ ਪੁੱਤ ਜੀ ਤਾਂ ਲਾਉਣਾ ਹੀ ਪੈਂਦਾ ਧੀਆ ਤਾਂ ਅਕਸਰ ਨੂੰ ਆਪਦੇ ਘਰੀ ਚੰਗੀਆਂ ਲੱਗਦੀਆਂ ਨਾਲੇ ਆਪ ਹੀ ਕੱਲ ਹੀ ਕੀਤੀ ਸੀ ਮੰਮੀ ਨੇ ਵਿਆਹ ਦੀ ਹੁਣ ਆਪ ਹੀ ਰਹੀ ਜਾਊਗੀ ਇਕੱਲੀ ਐਂ ਕਰਨ ਲੱਗ ਜਾਂਦੇ ਗੱਲ ਗੱਲ ਤੇ ਕੋਈ ਨਾ ਭਾਬੀ ਮਾਸੀ ਨੂੰ ਇਕੱਲੀ ਨਹੀਂ ਰਹਿਣ ਦਿੰਦੇ ਵੀਰੇ ਦਾ ਵੀ ਕਰਾ ਦਾਂਗੇ ਆਪਾਂ ਵਿਆਹ ਹਾਂ ਤੂੰ ਆ ਜਾ ਕਰੀ ਇੱਧਰ ਗੇੜਾ ਮਾਰ ਜਾ ਕਰੀ ਠੀਕ ਹੈ ਕੋਈ ਨਾ ਮੈਂ ਇੱਥੇ ਤੂੰ ਫਿਕਰ ਨਾ ਕਰ ਭਾਬੀ ਚੰਗਾ ਚੱਲ ਠੀਕ ਹੈ ਮੈਂ ਚਾਹ ਕਰਦੀ ਹਾਂ ਤੁਸੀਂ ਬੈਠੋ ਮਾਰੋ ਗੱਲਾਂ ਮੰਮੀ ਚਾਹ ਤਾਂ ਧਰ ਦੋ ਦੁੱਧ ਲੈ ਕੇ ਆਉਣਾ ਲੱਪੂਆ ਕਿਉਂ ਦੁੱਧ ਫੜ ਲਈ ਕੋਈ ਨਾ ਤੂੰ ਇੰਨੇ ਮੈਂ ਚਾਹ ਧਰਦਾ ਚੱਲ ਦੇਖ ਲੈਣੀ ਫੜ ਲੈਣੀ ਲੈ ਆਈ ਤੂੰ ਚੰਗੋ ਹੁਣ ਚਾਹ ਪੀ ਕੇ ਜਾਈ ਕੋਈ ਨਾ ਭਾਬੀ ਪੀ ਲੂੰਗੀ ਬੈਠ ਤੇ ਚੱਜ ਨਾਲ ਉੱਪਰ ਹੋ ਕੇ ਕੋਈ ਨਾ ਭਾਬੀ ਉੱਪਰ ਹੋ ਕੇ ਤਾਂ ਮੈਂ ਬਹਿ ਜਾਨੀ ਮੈਨੂੰ ਐਂ ਦੱਸ ਕਾਗਜ਼ ਪੱਤਰ ਜੀ ਤਿਆਰ ਕਰ ਲਿਆ ਆਪਦੇ ਡਾਕੂਮੈਂਟ ਜੀ ਹਾਂ ਹਾਂ ਉਹ ਤਾਂ ਮੈਂ ਆ ਕੇ ਨਾ ਉੱਦੀ ਕਰ ਲਏ ਸੀਗੇ ਤਿਆਰ ਸਾਰੇ ਕਾਗਜ਼ ਪੱਤਰ ਕੋਈ ਵੀ ਨਹੀਂ ਛੱਡਿਆ ਮੈਨੂੰ ਪਤਾ ਫਿਰ ਬਾਅਦ ਚ ਐਵੇਂ ਭੱਜਾ ਭਜਾਈ ਹੁੰਦੀ ਨਹੀਂ ਹੈਗੀ ਹਾਂ ਉਹ ਤਾਂ ਹੈ ਨਾਲੇ ਫਿਰ ਵੀ ਮਾੜਾ ਦੁਬਾਰਾ ਚੈੱਕ ਕਰ ਲਿਆ ਆਪਦੇ ਹਾਂ ਹਾਂ ਮੈਂ ਹੀ ਲਿਆਉਣੀ ਆ ਦੁੱਧ ਫੜ ਕੇ ਚੰਗਾ ਚਲ ਮੰਮੀ ਹਾਂ ਫੜ ਲਿਓ ਤੁਸੀਂ ਠੀਕ ਹੈ ਮੈਂ ਵੇਖਾਂ ਚਾਹ ਧਰੀ ਤਾਂ ਨਹੀਂ ਹੈਗੀ ਅਜੇ ਕੋਈ ਨਾ ਮੈਂ ਧਰ ਗਈ ਤਾਂ ਬਣ ਜੂਗੀ ਹੌਲੀ ਹੌਲੀ ਅੱਛਾ ਠੀਕ ਹੈ ਬਸ ਹੁਣ ਜਾ ਕੇ ਅਸੀਂ ਦੇਖਾਂਗੇ ਜਾ ਆਵਾਂਗੇ ਏਜੰਟ ਕੋਲ ਹਨਾ ਤੇ ਫਾਈਲ ਦਾ ਪਤਾ ਕਰ ਆਵਾਂਗੇ ਕੀ ਗੱਲ ਭੈਣ ਜੀ ਪਏ ਹੋ ਬਸ ਤੈਨੂੰ ਪਤਾ ਵਿਆਹ ਦਾ ਥਕੇਵਾ ਹੀ ਨਹੀਂ ਲਿਆ ਹਜੇ ਸਹੀ ਗੱਲ ਹੈ ਵਿਆਹ ਕਰਕੇ ਤਾਂ ਬੜਾ ਥਕੇਵਾ ਚੜਦਾ ਨਾਲੇ ਕੋਈ ਇੰਨਾ ਕੰਮ ਨਹੀਂ ਸੀ ਇੱਕ ਨਾ ਹੁਣ ਇੱਥੇ ਦੇਖ ਲੈ ਮੈਨੂੰ ਕਈ ਦਿਨ ਹੋ ਗਏ ਗਈ ਨੂੰ ਤੇ ਸਾਰਾ ਖਲਿਆਰਾ ਪਿਆ ਸੀ ਉਵੇਂ ਜਿੱਕਰ ਹੋਰ ਕਰਨੀ ਪੈਂਦੀ ਹੈ ਕੱਪੜੇ ਦਾ ਜਿਵੇਂ ਛੱਡ ਗਏ ਸੀ ਉਵੇਂ ਹੀ ਪਿਆ ਸੀਗਾ ਫਿਰ ਹੁਣ ਕੀ ਕਰੇ ਉਹ ਵੀ ਆਪ ਨੂੰ ਕਰਨਾ ਪੈਂਦਾ ਹੈ ਕਿਹੜੇ ਬੇਣਾਂ ਦੀ ਲੱਗੀ ਆ ਅੱਜ ਤਾਂ ਮੈਂ ਮਸਾਂ ਨਵੇੜ ਕੇ ਹਟੀ ਆ ਤੇ ਹਰਪ੍ਰੀਤ ਨੂੰ ਲਾ ਲਾਂਦੇ ਨਾਲ ਹਰਪ੍ਰੀਤ ਕਾਲਜੋਂ ਆਈ ਸੀਗੀ ਚੱਲ ਕਹਿੰਦੀ ਮੈਨੂੰ ਉਧਰ ਮਹਿੰਦਰ ਕੇ ਨਹੀਂ ਹਾਂ ਉਧਰ ਹੀ ਬੈਠੀ ਹੈ ਮੈਂ ਕਿਹਾ ਮੈਂ ਚਾਹ ਧਰਦੀ ਆ ਮੈਂ ਕਹਿ ਕੇ ਆਈ ਆ ਮੈਂ ਕਿਹਾ ਮੈਂ ਦੁੱਧ ਲੈ ਕੇ ਆਉਣੀ ਆ ਅੱਛਾ ਅੱਜ ਲੈ ਕੇ ਨਹੀਂ ਗਈ ਦੁੱਧ ਧੜਕੇ ਅੱਜ ਸਵੇਰੇ ਬਸ ਟਾਈਮ ਹੀ ਨਹੀਂ ਲੱਗਿਆ ਬਸ ਹੁਣ ਚਾਹ ਕਰਨੀ ਸੀ ਮੈਂ ਕਿਹਾ ਚੱਲ ਉਧਰ ਸਾਡੇ ਕਿਹੜਾ ਫ੍ਰਿਜ ਹੈ ਹਾਂ ਹੋਰ ਮਨਿੰਦਰ ਬੋਲੀ ਤਾਂ ਨਹੀਂ ਕੁਛ ਨਾ ਕੁਛ ਨਹੀਂ ਬੋਲੀ ਮਨਿੰਦਰ ਤਾਂ ਚੱਲ ਭਾਈ ਵਧੀਆ ਹੋ ਗਿਆ ਕਹਿੰਦੀ ਸੀ ਫੋਨ ਆਇਆ ਕਿ ਕਹਿੰਦੀ ਸੀ ਮੈਂ ਬੁੱਧਵਾਰ ਨੂੰ ਆਉਂਗਾ ਲੈਣ ਲਾਡੀ ਦਾ ਲਾਡੀ ਹਾਂ ਅੱਛਾ ਮੈਂ ਚੱਲ ਭਾਈ ਜਾਣਾ ਹੈ ਤੇ ਘਰੇ ਵਰਤ ਰੱਖੂ ਫਿਰ ਵਰਤ ਮੈਂ ਤਾਂ ਕਰੂਗੀ ਲੈ ਰੱਖਿਆ ਭੈਣ ਜੀ ਕਿਹਾ ਸੀ ਉਹ ਕਹਿੰਦੀ ਕਿ ਲਾਡੀ ਨੇ ਕਹਿੰਦਾ ਵੀ ਰੱਖਣਾ ਨਹੀਂ ਮੈਂ ਕੁਛ ਨਹੀਂ ਹੁੰਦਾ ਤੂੰ ਰੱਖ ਲਈ ਵਰਤ ਲਾਡੀ ਨੂੰ ਤਾਂ ਕੀ ਕਹਿਣਾ ਦੇਖ ਲਾ ਜੀ ਇਹਦਾ ਚਿੱਤ ਮੰਨਦਾ ਤਾਂ ਰੱਖ ਲੂਗੀ ਨਾ ਰਖਾ ਦੂੰਗੀ ਭੈਣ ਜੀ ਵਰਤ ਤਾਂ ਮੈਂ ਰਖਾਉਂਗੀ ਕੁਛ ਨਹੀਂ ਹੁੰਦਾ ਸਾਰੀਆਂ ਕੁੜੀਆਂ ਰੱਖਦੀਆਂ ਹਾਂ ਤੇ ਮੈਂ ਤੁਹਾਡੇ ਤਾਂ ਐਂ ਗੱਲ ਕਰਦੀ ਸੀ ਭੈਣ ਜੀ ਵੀ ਕਾਲਾ ਮੈਨੂੰ ਨਾ ਐਂ ਕਹਿੰਦਾ ਸੀ ਵੀ ਜਿਹੜੇ ਥਾਂ ਤੁਸੀਂ ਹੁਣ ਰਹਿੰਦੇ ਹੋ ਉਹ
ਜੇ 2 4 ਮਾਰਲਿਆਂ ਦੀ ਕੀ ਗੱਲ ਆ ਜੇ ਸਾਡੇ ਕੋਲ ਘੱਟ ਹੁੰਦਾ ਫਿਰ ਵੀ ਤਾਂ ਅਸੀਂ ਉਹਨੇ 'ਚ ਰਹਿੰਦੇ ਨਾਲੇ ਹੁਣ ਇੰਨਾ ਬਥੇਰਾ ਸਾਨੂੰ ਨਾਲੇ ਸਾਡੇ ਕਾਲੇ ਦਾ ਤਾਂ ਹੁਣ ਆਈ ਨਹੀਂ ਪਤਾ ਵੀ ਜੇ ਕੁੜੀ ਪੜ੍ਹੀ ਲਿਖੀ ਮਿਲ ਗਈ ਤਾਂ ਉੱਥੇ ਚੰਡੀਗੜ੍ਹ ਹੀ ਰਹਿਣ ਲੱਗ ਗਈ ਇਹ ਵਿਆਹ ਕਰਕੇ ਵੀ ਉਹਦਾ ਪੱਕਾ ਪਤਾ ਨਹੀਂ ਗਾ ਫਿਰ ਐਵੇਂ ਇੱਥੇ ਕਾਠ ਮਾਰ ਮਾਰ ਕੀ ਰੱਖਣਾ ਚਲ ਉਹ ਜਵਾਕ ਵਰਤ ਲੂਗਾ ਕੋਈ ਉਹਦਾ ਘਰ ਬਣ ਜੂਗਾ ਤਾਂ ਉਹਦਾ ਕੋਈ ਘਰ ਵੱਜ ਜੂਗਾ ਵਿਆਹ ਹੋ ਜੂਗਾ ਹਾਂਜੀ ਮੈਂ ਕਹਿੰਦੀ ਚੱਲ ਕੋਈ ਨਾ ਆਪਦੀ ਕਮਾਈ ਕਰਕੇ ਪਾ ਲੈਂਦਾ ਐਂ ਜੇ ਅਸੀਂ ਬੈਠਦੇ ਸੋਹਣੇ ਨਹੀਂ ਲੱਗਦੇ ਕੋਈ ਨਾ ਜਦੋਂ ਕਮਾਈ 'ਚ ਵਾਧਾ ਹੋ ਗਿਆ ਉਦੋਂ ਜੇ ਮਰਜ਼ੀ ਕਰ ਲਿਓ ਠੀਕ ਹੈ ਨਾ ਹੁਣ ਨਾ ਤਾਂ ਉੱਥੋਂ ਅਸੀਂ ਕਿਰਾਇਆ ਭਾੜਾ ਲੈਗੇ ਅਤੇ ਜੇ ਕਾਲਾ ਕਹਿੰਦਾ ਤਾਂ ਕੋਈ ਨਹੀਂ ਹੁਣ ਆਪਸ ਵਿੱਚ ਮੁੰਡਿਆਂ ਦੀ ਜਿਵੇਂ ਵੀ ਰੱਚ ਕੇ ਬਹਿੰਦੀ ਸਮਾਂ ਇਹਨਾਂ ਦਾ ਏਕਾ ਹੋਣ ਦੇ ਚੱਲ ਐਂ ਕਰ ਲਾਂਗੇ ਕਿਰਾਇਆ ਤੁਸੀਂ ਨਾ ਲਓ ਬਾਕੀ ਭਾਈ ਜਿੰਨਾ ਤੁਸੀਂ ਮੁੱਲ ਦੱਸ ਦਿਓ ਪੈਸੇ ਦੇਈ ਜਾਵਾਂਗੇ ਕਿਸ ਤਰ੍ਹਾਂ ਹੀ ਹੌਲੀ ਹੌਲੀ ਐਂ ਕਰ ਲਾਂਗੇ ਊਂ ਤਾਂ ਨਹੀਂ ਅਸੀਂ ਲੈਂਦੇ ਮੇਰੀ ਗੱਲ ਸੁਣੋ ਉਹਨਾਂ ਚਿਰ ਤਾਂ ਅਸੀਂ ਉੱਥੋਂ ਪੰਜੀ ਨਹੀਂ ਲੈਂਦੇ ਜਿੰਨਾ ਚਿਰ ਤੁਹਾਡਾ ਕੋਈ ਗੁਜ਼ਾਰੇ 'ਚ ਨਹੀਂ ਕੰਮ ਚੱਲਦਾ ਠੀਕ ਹੈ ਕਿ ਨਾ ਠੀਕ ਹੈ ਭੈਣ ਅਸੀਂ ਵੀ ਐਂ ਸੋਚਦੇ ਸੀ ਵੀ ਜੇ ਚੱਲ ਤੁਹਾਨੂੰ ਥਾਂ ਦੇ ਦਈਏ ਥਾਂ ਲੈਣ ਦੀ ਬਜਾਏ ਤੁਸੀਂ ਵੀ ਚੱਲ 2 ਕਮਰੇ ਕੋਈ ਪਾ ਲਓ ਵਧੀਆ ਹਾਂ ਚਲੋ ਕੋਈ ਨਾ ਉਹ ਤਾਂ ਹੌਲੀ ਹੌਲੀ ਪਾ ਲਾਂਗੇ ਹੁਣ ਤਾਂ ਰਹਿਣ ਨੂੰ ਵਧੀਆ ਕਮਰੇ ਆ ਉਹ ਕਿਹੜਾ ਕੋਈ ਟੁੱਟੇ ਆ ਜਾਂ ਕੋਈ ਚੋਂਦੇ ਆ ਚਲ ਚਲ ਜਵਾਕਾਂ ਨੂੰ ਐਂ ਹੁੰਦਾ ਵੀ ਨਵਾਂ ਪਾਈਏ ਕੋਈ ਹੋਰ ਹਨਾ ਦੇਖ ਕੇ ਅਗਲੇ ਨੂੰ ਹੁੰਦਾ ਗਾ ਤੇ ਕੋਈ ਰਸੋਈ ਰਸਾਈ ਬਣ ਜੂ ਚੱਲ ਮੂਹਰੇ ਕੋਈ ਚੁੱਲ੍ਹਾ ਚੌਂਤਰਾ ਤੇ ਜੇ ਭਾਈ ਤੁਹਾਨੂੰ ਇਹੀ ਵਧੀਆ ਲੱਗਦਾ ਤੇ ਇਹੀ ਰੱਖ ਲਓ ਤੇ ਵੀ ਇਹ ਐਂ ਆਉਂਦਾ ਸੀ ਕਾਲਾ ਕਹਿੰਦਾ ਵੀ ਆਪਾਂ ਇਹ ਥਾਂ ਵੀ ਨਾ ਕਰਵਾ ਦਿਆਂਗੇ ਰਾਜਪਾਲ ਦੇ ਚੱਲ ਕੋਈ ਨਾ ਭੈਣ ਜੀ ਤਾਂ ਮੈਂ ਰਾਜਪਾਲ ਨਾਲ ਗੱਲ ਕਰੂੰਗੀ ਹਾਂ ਤੂੰ ਗੱਲ ਕਰ ਲਈ ਤੇ ਵੀ ਸਾਡੇ ਵੱਲੋਂ ਤਾਂ ਕੋਈ ਉਹ ਨਹੀਂ ਮੈਂ ਇਹ ਗੱਲ ਕਹੀ ਸੀ ਕਾਲੇ ਦੀ ਮੈਂ ਕਿਹਾ ਭਾਈ ਦੇਖ ਤੂੰ ਸਵੇਰ ਨੂੰ ਮਿਹਣਾ ਦੇਵੇਂ ਇਹ ਗੱਲ ਤਾਂ ਬਣਦੀ ਨਹੀਂ ਅੱਜ ਬੈਠੇ ਕੋਈ ਨਹੀਂ ਬੈਠੇ ਰਹਿੰਦੇ ਬੇਸ਼ੱਕ ਆਪਾਂ ਕਿਰਾਇਆ ਨਾ ਲਵਾਂਗੇ ਆਏ ਭੈਣ ਜੀ ਫਿਰ ਵੀ ਆਪਦੇ ਮਨ 'ਚ ਤਾਂ ਆਉਂਦੀ ਹੈ ਵੀ ਉਂ ਜੇ ਬੈਠਣਾ ਜਾਂ ਐਵੇਂ ਥਾਂ ਲੈਣੀ ਨਹੀਂ ਨਹੀਂ ਹੁਣ ਮੇਰੀ ਗੱਲ ਸੁਣੋ ਆਪਣੀ ਰਿਸ਼ਤੇਦਾਰੀ ਪੈ ਗਈ ਹੁਣ ਆਪਣਾ ਕੀ ਫਰਕ ਰਹਿ ਗਿਆ ਹਾਂ ਰਿਸ਼ਤੇਦਾਰੀ ਤਾਂ ਪੈ ਗਈ ਤੁਸੀਂ ਧੀ ਦੇ ਕੇ ਪੁੱਤ ਬਣਾ ਲਿਆ ਅਸੀਂ ਪੁੱਤ ਦੇ ਕੇ ਧੀ ਬਣਾ ਲਈ ਇਹ ਤਾਂ ਸਹੀ ਗੱਲ ਹੈ ਠੀਕ ਹੈ ਭੈਣ ਜੀ ਤੇ ਫਿਰ ਕਾਹਦਾ ਵੰਡ ਵਿਹਾਰ ਰਹਿ ਗਿਆ ਆਪਣਾ ਚੱਲ ਕੋਈ ਗੱਲ ਨਹੀਂ ਕਿਰਾਇਆ ਤੁਸੀਂ ਨਾ ਲਓ ਰਾਜਪਾਲ ਨੂੰ ਆ ਜਾਣਦੇ ਮੈਂ ਗੱਲ ਕਰ ਲੂੰਗੀ ਭਾਈ ਕਿਸ਼ਤ ਕਰ ਲਾਂਗੇ ਤੁਹਾਡੇ ਨਾਲ ਜਗ੍ਹਾ ਦੀ ਚੱਲ ਆਏ ਆ ਵੀ ਲੋਕਾਂ ਨਾਲੋਂ ਘੱਟ ਲੈ ਲਿਓ ਤੁਸੀਂ ਚੱਲ ਉਹ ਤਾਂ ਤੁਹਾਡੀ ਮਰਜ਼ੀ ਹੈ ਦੇਖ ਅਸੀਂ ਤਾਂ ਤੁਹਾਨੂੰ ਕਹਿੰਦੇ ਨਹੀਂ ਵੀ ਕਿਸ਼ਤ ਵੀ ਕਰੋ ਇਹ ਤਾਂ ਹੁਣ ਬਾਕੀ ਕਾਲ ਆਪੇ ਗੱਲ ਕਰ ਲੂ ਫਿਰ ਰਾਜਪਾਲ ਨਾਲ ਹਾਂ ਬਾਕੀ ਚਲੋ ਮੁੰਡੇ ਗੱਲ ਕਰ ਲੈਣਗੇ ਮੈਂ ਤੈਨੂੰ ਦੱਸਤਾ ਵੀ ਐਂ ਕਹਿੰਦਾ ਸੀ ਦੇਖ ਕਾਲਾ ਠੀਕ ਹੈ ਨਾ ਚੱਲ ਸ਼ਾਬਾਸ਼ ਭੈਣ ਜੀ ਜਿਹੜੀ ਐਡੀ ਵੱਡੀ ਗੱਲ ਸੋਚੀ ਤੁਸੀਂ ਸਾਡੇ ਬਾਰੇ ਸਾਨੂੰ ਵੀ ਆਏ ਆ ਚੱਲ ਹੁਣ ਜੇ ਜਵਾਕ ਦਾ ਵੱਜੂਗਾ ਤਾਂ ਹੁਣ ਆਖਰ ਨੂੰ ਤਾਂ ਰਿਸ਼ਤੇਦਾਰ ਤਾਂ ਆਪਦਾ ਹੀ ਬਣ ਗਿਆ ਹਾਂ ਇਹ ਤਾਂ ਗੱਲ ਠੀਕ ਹੈ ਜੇ ਇਹਦਾ ਘਰ ਵਸੂ ਤਾਂ ਸਾਨੂੰ ਵੀ ਨਾਲ ਆਏ ਹੈਗੇ ਭਾਈ ਸਾਡੇ ਰਿਸ਼ਤੇਦਾਰ ਵਸਦੇ ਆ ਬਰਾਬਰ ਹਾਂ ਚੱਲ ਹੁਣ ਭੈਣ ਜੀ ਮੈਨੂੰ ਵੀ ਐ ਕੋਈ ਥਾਂ ਥੇੜਾ ਬਣ ਜੇ ਚੱਲ ਇਹਨੂੰ ਵੀ ਵਿਆਹ ਲੂੰਗੀ ਮੈਂ ਨਿਫਰ ਫੰਡ ਹੋ ਜਾਊਂਗੀ ਟੈਨਸ਼ਨ ਨਹੀਂ ਰਹੂਗੀ ਮੇਰੇ ਦਿਮਾਗ ਤੇ ਹੁਣ ਮਨਿੰਦਰ ਕਰਨਾ ਤੂੰ ਜਮਾ ਫਿਕਰ ਨਾ ਕਰ ਠੀਕ ਹੈ ਨਾ ਠੀਕ ਹੈ ਮੈਂ ਤੈਨੂੰ ਦੱਸਿਆ ਹੀ ਹੋ ਮਨਿੰਦਰ ਨੇ ਆ ਹਾਂ ਦੱਸਿਆ ਮੈਨੂੰ ਹਾਂ ਕਹਿੰਦੇ ਬਲਾਈ ਚੰਗਾ ਸੁਭਾਅ ਮੇਰੀ ਸੱਸ ਦਾ ਬਲਾਈ ਚੰਗਾ ਚੱਲ ਮੈਂ ਕਹਾ ਵੀ ਵਧੀਆ ਕਹਿੰਦੇ ਹੁੰਦੇ ਧੀ ਸੌਖੀ ਉਹਦੀ ਕੋਲ ਸੌਖੀ ਹੈ ਸਹੀ ਗੱਲ ਹੈ ਚੱਲ ਮੇਰੀ ਆਤਮਾ ਸੌਖੀ ਹੈ ਨਾਲੇ ਜੇ ਮੇਰੇ ਨਾਲ ਕੋਈ ਫਰਕ ਕਰਦੀ ਤਾਂ ਫਿਰ ਮੈਂ ਕਿਉਂ ਕਰਾਉਂਦੀ ਉਹਦੇ ਪੁੱਤ ਨੂੰ ਰਿਸ਼ਤਾ ਹਾਂ ਸਹੀ ਜੇ ਮੇਰੇ ਨਾਲ ਨਹੀਂ ਕੋਈ ਫਰਕ ਕਰਦੀ ਤੇ ਫਿਰ ਮੈਨੂੰ ਚੰਗੀ ਲੱਗਦੀ ਤਾਂ ਹੀ ਫਿਰ ਮੈਂ ਆਖਿਆ ਵੀ ਚੱਲ ਭਾਈ ਮੈਂ ਹਾਂ ਭੈਣ ਜੀ ਤੁਸੀਂ ਵੀ ਤਾਂ ਹੀ ਕਰਵਾਇਆ ਹੈ ਹਾਂ ਵੀ ਇਹ ਗੱਲ ਹੈ ਤੈਨੂੰ ਪਤਾ ਫਿਰ ਹੁਣ ਅੱਜ ਕੱਲ ਭਰਜਾਈਆਂ ਖੜੇ ਤੇ ਨਹੀਂ ਚੜਨ ਦਿੰਦੀਆਂ ਕਿਸੇ ਨੂੰ ਇਹ ਤਾਂ ਗੱਲ ਠੀਕ ਹੈ ਹਾਂ ਇਹ ਤਾਂ ਗੱਲ ਠੀਕ ਹੈ ਇਹ ਵੇਖ ਲਾ ਸਾਡੀ ਤਾਂ ਨਾ ਮੈਨੂੰ ਪੁੱਛ ਗੱਲ ਕਰਦੀ ਹੈ ਵਧੀਆ ਭੈਣ ਜੀ ਸਿਆਣੀ ਹੈ ਨਹੀਂ ਨਣਦਾਂ ਨੂੰ ਕੌਣ ਪੁੱਛਦਾ ਉਹੀ ਤਾਂ ਹੈ ਮੇਰੇ ਚਾਚੇ ਦੀਆਂ ਕੁੜੀਆਂ ਆਉਂਦੀਆਂ ਬਥੇਰਾ ਉਹਨਾਂ ਨੂੰ ਮੇਰੇ ਚਾਚੇ ਦੀ ਨੂੰ ਨੱਕ ਬੁੱਲ ਕੱਢਦੀ ਆ ਦੇਖ ਲੈ ਪਰ ਇਹ ਨਹੀਂ ਸਾਡੀ ਨਹੀਂ ਆਏ ਕਰਦੀ ਤਾਂ ਹੀ ਤਾਂ ਭਾਈ ਬੂਰੇ ਲਾ ਕੇ ਸਮਾਰਤਾ ਸਾਰਾ ਕਰਦੇ ਸਮਾਰਤਾ ਤਾਂ ਹੀ ਤਾਂ ਫਿਰ ਭੈਣ ਭਾਈ ਆਪ ਵੀ ਲੁਝਦਾ ਜਦੋਂ ਅਗਲਾ ਆਪਣਾ ਤੇਰ ਮੇਰ ਕਰੇ ਸਹੀ ਗੱਲ ਹੈ ਨਾਲੇ ਭਾਈ ਆਪਾਂ ਤਾਂ ਹੁਣ ਜੇ ਪੇਕੇ ਹੋਣਗੇ ਤਾਂ ਆਪਾਂ ਜਾ ਕੇ ਖੜ ਜਾਾਂਗੇ ਜਾ ਕੇ ਖੜਾਂਗੇ ਤਾਂ ਹੀ ਤਾਂ ਕਹਿੰਦੇ ਆ ਚੱਲ ਜੇ ਮਾਂ ਪਿਓ ਨਹੀਂ ਹੁੰਦੇ ਭਾਈ ਭਰਜਾਈ ਤਾਂ ਹੁੰਦੇ ਉਹੀ ਧਿਰ ਹੁੰਦੀ ਹੈ ਪੇਕਿਆਂ ਦੀ ਜੇ ਹੁਣ ਭਰਾ ਨਾਲ ਲੜਾਂਗੇ ਝਗੜਾਂਗੇ ਭਤੀਜੇ ਤੋਂ ਲਿਆਵਾਂਗੇ ਹਿੱਸਾ ਬਣਾਵਾਂਗੇ ਤਾਂ ਫਿਰ ਕਿੰਨਾ ਕੁ ਪੂਰਾ ਪੈ ਜੂ ਮੇਰੀ ਗੱਲ ਸੁਣੋ ਭੈਣ ਜੀ ਕਹਿੰਦੇ ਹੁੰਦੇ ਪ੍ਰਮਾਤਮਾ ਆਪਦਾ ਹੀ ਦੇਵੇ ਉਹਦੇ ਨਾਲ ਕਿਹੜਾ ਕੋਈ ਬਾਹਲਾ ਰਾਜ ਆ ਜੂਗਾ ਉਹੀ ਤਾਂ ਹੈ ਜੇ ਧੀਆਂ ਹਿੱਸੇ ਬਣਾ ਬਣਾ ਲਿਆਉਂਦੀਆਂ ਤਾਂ ਹੀ ਤਾਂ ਵਰਤੋਂ ਰਹਿ ਜਾਂਦੀਆਂ ਫਿਰ ਤੇ ਫਿਰ ਜਾ ਕੇ ਵੀ ਨਹੀਂ ਕੋਈ ਥੜੇ ਤੇ ਖੜਦਾ ਹੈ ਜਦੋਂ ਵਿਆਹ ਸਾਦੀ ਕਰਦੇ ਆ ਧੀ ਪੁੱਤ ਦੀ ਉਦੋਂ ਦੇਖਦੀਆਂ ਵੀ ਨਾਨਕੇ ਆਉਣਗੇ ਛੱਕ ਲੈ ਕੇ ਸਹੀ ਗੱਲ ਹੈ ਹੁਣ ਭਾਈ ਅੱਧੇ ਬੋਲ ਭੱਜੇ ਆਉਂਦੇ ਆ ਚੱਲ ਵਧੀਆ ਭਾਈ ਸਿਆਣੀ ਆ ਸਮਝਦਾਰ ਹੈ ਤਾਂ ਹੀ ਰਲ ਕੇ ਚੱਲੀ ਜਾਂਦੀ ਹੈ ਉਹੀ ਤਾਂ ਹੈ ਹਾਂ ਚਲੋ ਭੈਣ ਜੀ ਦੁੱਧ ਦੇ ਦਿੰਦੇ ਮੈਨੂੰ ਹਾਂ ਲਿਆਉਣੀ ਆ ਚੱਕ ਕੇ ਮਾਹ ਜੀ ਬੈਠੂਗੀ ਹਰਪ੍ਰੀਤ ਉਧਰ ਹਾਂ ਬੈਠੀ ਹੈ ਜੇ ਮੈਂ ਉਹਨੂੰ ਕਿਹਾ ਸੀ ਮੈਂ ਕਿਹਾ ਮਨਿੰਦਰ ਕਹਿੰਦੀ ਚਾਹ ਪੀ ਕੇ ਜਾਈ ਕਹਿੰਦੀ ਚੱਲ ਕੋਈ ਨਹੀਂ ਕਰ ਲੈ ਮੈਂ ਕਿਹਾ ਚੱਲ ਕੁੱਟ ਕਰ ਲੈਣੀ ਆ ਮੈਂ ਤਾਂ ਹਾਂ ਆ ਜਾ ਤੂੰ ਐਂ ਦੇਖ ਲੈ ਬੀਬੀ ਲੈਣ ਦਾ ਦੁੱਧ ਗਈ ਸੀ ਉੱਥੇ ਗੱਲਾਂ ਲੱਗ ਗਈ ਹੈ ਵੀ ਤੂੰ ਆ ਜਾ ਗੱਲਾਂ ਕਰਨ ਲੱਗੇ ਹੋਣਗੇ
मैं तेन ऐ कहती सी मैं तेरी आंटी को दुध लैन गई सी तो कहती है कि कला कहें भी जेड़े मकान च रहने भी राजपाल के ना लवा देंगे क्यों ऐ कमें लवा देंगे ना अगले की जगह की किन्ने रुपये का थान है यार अपने कमें लवा देंगे ना ਐਂ ਤਾਂ ਮੈਂ ਕਿਹਾ ਸੀ ਪੁੱਤ ਵੀ ਭਾਈ ਕੋਈ ਗੱਲ ਨਹੀਂ ਜੇ ਅਸੀਂ ਕਿਰਾਏ 'ਤੇ ਰਹਿੰਦੇ ਹਾਂ ਸਾਨੂੰ ਕਿਰਾਇਆ ਦੇਈ ਜਾਵਾਂਗੇ ਵੀ ਅਸੀਂ ਐਂ ਨਾਂ ਨਹੀਂ ਲਵਾਉਂਦੇ ਅਤੇ ਕਹਿੰਦੇ ਫਿਰ ਕੀ ਹੋ ਗਿਆ ਤੁਸੀਂ ਵੀ ਤਾਂ ਸਾਡੇ ਰਿਸ਼ਤੇਦਾਰ ਹੋ ਨਹੀਂ ਨਹੀਂ ਚਾਹੇ ਲੱਖ ਰਿਸ਼ਤੇਦਾਰ ਹਾਂ ਐਂ ਨਹੀਂ ਹੁੰਦਾ ਚੱਲ ਆਪਾਂ ਬੈਠੇ ਹਾਂ ਆਪਾਂ ਨੂੰ ਠੋਹੀ ਦੇ ਦਿੱਤੀ ਇਹਨਾਂ ਨੇ ਆਪਾਂ ਕਿਰਾਇਆ ਦੇਈ ਜਾਵਾਂਗੇ ਹੌਲੀ ਹੌਲੀ ਜਿਵੇਂ ਜਿਵੇਂ ਪੈਸੇ ਪੂਰੇ ਹੋਈ ਜਾਣਗੇ ਉਸ ਹਿਸਾਬ ਨਾਲ ਕਰਕੇ ਚੱਲ ਆਪਾਂ ਫਿਰ ਜਗ੍ਹਾ ਬਣਾ ਲਾਂਗੇ ਹੈਂ ਐਂ ਤਾਂ ਬਸ਼ਰਮੀ ਵਾਲੀ ਗੱਲ ਹੋ ਜਾਂਦੀ ਅਗਲਾ ਕਹੂਗਾ ਆ ਕੇ ਬੈਠੇ ਸੀ ਦਾਬਾ ਹੀ ਮਾਰ ਲਿਆ ਐਂ ਤਾਂ ਮੈਂ ਵੀ ਕਿਹਾ ਸੀ ਪੁੱਤ ਮੈਂ ਕਿਹਾ ਸਾਨੂੰ ਸ਼ਰਮ ਆਊਗੀ ਅਗਲੇ ਕੀ ਕਹਿਣਗੇ ਵੀ ਬੈਠੇ ਕਿਰਾਏ 'ਤੇ ਸੀ ਘਰ ਹੀ ਸਾਂਭ ਲਿਆ ਕਹਿੰਦੇ ਨਹੀਂ ਨਹੀਂ ਜਦੋਂ ਅਸੀਂ ਸਾਡੇ ਕੋਲ ਬਥੇਰਾ ਕੁਛ ਆ ਕਹਿੰਦੇ ਆਹ ਵਿਹਲੇ ਹੀ ਪਿਆ ਕਹਿੰਦੇ ਕਾਲਾ ਕਹਿੰਦਾ ਵੀ ਕੋਈ ਗੱਲ ਨਹੀਂ ਉਹ ਚਾਹੇ ਲੱਖ ਕੁਛ ਆ ਬੇਬੇ ਐਂ ਹੁਣ ਆਪ ਨੂੰ ਸੰਘ ਨਹੀਂ ਆਉਂਦੀ ਮੂੰਹ ਮੱਥੇ ਲੱਗਣਾ ਰੋਜ਼ ਹੈਂ ਚੱਲ ਕੋਈ ਨਹੀਂ ਆਪਾਂ ਬੈਠੇ ਹਾਂ ਜਿੰਨਾ ਚਿਰ ਬੈਠੇ ਹਾਂ ਰੁਪਏ ਹੌਲੀ ਹੌਲੀ ਕਰਕੇ ਦੇ ਜਾਵਾਂਗੇ ਉਦੋਂ ਬਾਅਦ ਜਦੋਂ ਪੈਸੇ ਪੂਰੇ ਹੋ ਗਏ ਉਦੋਂ ਬਾਅਦ ਆਪਦੇ ਨਾਮ ਕਰਵਾ ਲਾਂਗੇ ਨਹੀਂ ਜੇ ਤੈਨੂੰ ਮੈਂ ਕਹਿੰਦੀ ਸੀ ਵੀ ਚੱਲ ਜੇ ਕਹਿਣ ਵੀ ਲੱਗੇ ਆਪਾਂ ਐਂ ਕਹਿ ਦਾਂਗੇ ਚੱਲ ਇਹ ਕਿਰਾਇਆ ਨਹੀਂ ਲੈਂਦੇ ਠੀਕ ਹੈ ਉਦੋਂ ਬਾਅਦ ਵੀ ਆਪਾਂ ਕਿਸ਼ਤਾ ਕਰ ਲਾਂਗੇ ਜਿੰਨੇ ਦਾ ਮੁੱਲ ਪਾ ਕੇ ਚੱਲ ਆਪਾਂ ਨੂੰ ਘੱਟ ਦਾ ਦੇ ਦੇਣਗੇ ਹੈਂ ਅਜੇ ਤੂੰ ਕੋਈ ਗੱਲ ਨਾ ਛੇੜ ਕੁਛ ਨਹੀਂ ਹੁੰਦਾ ਹੁਣ ਵਿਆਹ ਕਰਕੇ ਹਟੇ ਆ ਰੁਪਈਆ ਤਾਂ ਕੋਲੇ ਨਹੀਂ ਹੈਂ ਸਾਲ ਸੀ ਮਹੀਨੇ ਖੜ ਜਾ ਉਹ ਲੇਟ ਹੋ ਗਿਆ ਜਾਂ ਡਬਲ ਸ਼ਿਫਟ ਸੀਗੀ ਮੈਂ ਤਾਂ ਤੇਰੇ ਕੋਲੇ ਗੱਲ ਕਰਦੀ ਆ ਮੈਂ ਕਿਹੜਾ ਉਹਨਾਂ ਕੋਲੇ ਗੱਲ ਕਰਦੀ ਮੈਂ ਤਾਂ ਤੇਰੇ ਨਾਲ ਰਹਿ ਕਰਦੀ ਆ ਬਸ ਮੈਂ ਤਾਂ ਕੀ ਰਹਿ ਕਰੀ ਜਾਂਦੇ ਹੋ ਅਗੇ ਆਪਣੇ ਨਾਂ ਥਾਂ ਲਵਾਈ ਜਾਂਦੇ ਆ ਤੂੰ ਆਪਣੇ ਨਾਂ ਕਰਵਾਲਾ ਲਿਆ ਐ ਹੁਣ ਭੜੇ ਨਹੀਂ ਲੱਗਦੇ ਨਾਂ ਤੂੰ ਕਿਹੜਾ ਥਾਂ ਆਂਟੀ ਕਿਹੜੇ ਆਹ ਜਿੱਥੇ ਬੈਠੇ ਆ ਆਪਾਂ ਆ ਥਾਂ ਕਾਲਾ ਕਹਿੰਦਾ ਵੀ ਸਾਡੇ ਕੋਲ ਤਾਂ ਬਥੇਰਾ ਹੈ ਚੱਲ ਵੀ ਆ ਵਾਧੂ ਪਿਆ ਵੀ ਇਹ ਰਾਜਪਾਲ ਦੇ ਨਾਂ ਲਵਾ ਦਾਂਗੇ ਅੱਛਾ ਹਾਂ ਇਹ ਕਦੋਂ ਗੱਲ ਹੋ ਗਈ ਤੁਹਾਡੀ ਇਹ ਮੈਂ ਦੁੱਧ ਨਹੀਂ ਲੈਣ ਗਈ ਸੀ ਉਦੋਂ ਹਰਪ੍ਰੀਤ ਦੀ ਭੂਆ ਕੋਲੇ ਤੇ ਉਦੋਂ ਕਰੀ ਸੀ ਮੇਰੇ ਨਾਲ ਗੱਲ ਦੇਖ ਲੈ ਹੁਣ ਆਪਾਂ ਸੋਹਣੇ ਲਾ ਲੈ ਕਿਸੇ ਦਾ ਥਾਂ ਦਾ ਆਪਦੇ ਆ ਕੇ ਤਾਂ ਕਿਰਾਏ ਤੇ ਬੈਠੇ ਆ ਇੱਥੇ ਕੱਲ ਨੂੰ ਮੇਨਾ ਵੱਜ ਜਾਂਦਾ ਹਨਾ ਕੀ ਪਤਾ ਕੱਲ ਨੂੰ ਕੀ ਬਣਨਾ ਕੀ ਨਾ ਮੈਂ ਤਾਂ ਕਿਹਾ ਸੀ ਪੁੱਤ ਮੈਂ ਕਹਿੰਦੀ ਨਹੀਂ ਭੈਣ ਜੀ ਵੀ ਅਸੀਂ ਐਡਾ ਇਹ ਕੰਮ ਨਹੀਂ ਕਰਦੇ ਸਾਨੂੰ ਵੀ ਸ਼ਰਮ ਆਉਂਦੀ ਹੈ ਮੈਂ ਕਾਲੇ ਬਾਈ ਨਾਲ ਗੱਲ ਕਰ ਲੂੰਗਾ ਉਹਨੂੰ ਕਹਿ ਦੂੰਗਾ ਵੀ ਕਿਸ਼ਤਾਂ 'ਚ ਪੈਸੇ ਦੇ ਦਾਂਗੇ ਹੌਲੀ ਹੌਲੀ ਵੀ ਆਪਦਾ ਤੁਸੀਂ ਮੈਨੂੰ ਰੇਟ ਦੱਸ ਦਿਓ ਵੀ ਕੀ ਹਿਸਾਬ ਨਾਲ ਦੇਣਾ ਇਹ ਦੋ ਢਾਈ ਮਰਲੇ ਥਾਂ ਹੋਊ ਹਾਂ ਮੈਂ ਹੀ ਕਹਿੰਦੀ ਹਾਂ ਤੈਨੂੰ ਵੀ ਐਂ ਗੱਲ ਕਰਨੀ ਹਾਂ ਪੈਸੇ ਦਿੱਤੇ ਜਾਣਗੇ ਐਂ ਤਾਂ ਮੈਂ ਵੀ ਕਹਿ ਕੇ ਆਈ ਸੀ ਪੁੱਤ ਹਾਂ ਨਾਲੇ ਹੁਣ ਤੈਨੂੰ ਪਤਾ ਮੈਂ ਇਧਰ ਵਿਆਹ ਵੂ ਕਰਕੇ ਹਟੇ ਹੱਥ ਟੈਟਾ ਪਹਿਲਾਂ ਹੀ ਫੜ ਤੜ ਕੇ ਪੈਸੇ ਲਾਇਆ ਹਨਾ ਹੁਣ ਆਪਾਂ ਚੱਕ ਕੇ ਵਾਰੀ ਵਾਰੀ ਪੈਸੇ ਕਿੱਥੋਂ ਮੰਗੀ ਜਾਵਾਂਗੇ ਔਖਾ ਹੈ ਤਾਂ ਵੀ ਐਂ ਤਾਂ ਕੀ ਹੈ ਸੀ ਸਾਰਾ ਕੁਝ ਨਹੀਂ ਲੈ ਸਕਦੇ ਨਾ ਅਗਲੇ ਦਾ ਸਾਨ ਹੋ ਜਾਂਦਾ ਮੁੜ ਕੇ ਉਹੀ ਗੱਲ ਆ ਨਾ ਫਿਰ ਐਵੇਂ ਬਿਸ਼ਰਮੀ ਮੂੰਹ ਮੱਥੇ ਲੱਗਣਾ ਰੋਏ ਲੰਘਦੇ ਟੱਪਦੇ ਬੰਦੇ ਨੇ ਅਗਲਾ ਕਹੂਗਾ ਯਾਰ ਆਇਆ ਤਾਂ ਕਿਵੇਂ ਸੀਗਾ ਹਾਲਾਤਾਂ 'ਚ ਕਿਹੜਾ ਸੀਗਾ ਥਾਂ ਨਾਲ ਲਵਾ ਗਿਆ ਦੇਖ ਲੈ ਇਹਨਾਂ ਨੂੰ ਨਾ ਤੂੰ ਗੱਲ ਕਰ ਲਈ ਕਿਸ਼ਤਾਂ 'ਤੇ ਨਹੀਂ ਪੁੱਤੋ ਤਾਂ ਐਂ ਕਹਿੰਦੇ ਸੀ ਵੀ ਤੁਸੀਂ ਵੀ ਸਾਡੇ ਰਿਸ਼ਤੇਦਾਰ ਬਣ ਗਏ ਵੀ ਤੁਸੀਂ ਕਿਹੜਾ ਹੁਣ ਬਗਾਨੇ ਹੋ ਚੱਲ ਪਹਿਲਾਂ ਆਏ ਸੀ ਵੀ ਕਿਰਾਏ 'ਤੇ ਆਏ ਸੀ ਹੁਣ ਜਦੋਂ ਕੁੜੀ ਦਾ ਰਿਸ਼ਤਾ ਕਰਤਾ ਵਿਆਹ 'ਤੇ ਵਰਤੀ ਕਹਿੰਦੇ ਜੇ ਰਿਸ਼ਤੇਦਾਰ ਬਣ ਗਏ ਹੁਣ ਐ ਤਾਂ ਨਹੀਂ ਅਗਲੇ ਦਾ ਘਰ ਦੱਬਲਵਾ ਕੇ ਫਿਰ ਮੈਂ ਤਾਂ ਨਹੀਂ ਕਹਿੰਦੀ ਪੁੱਤੋ ਇਹ ਤਾਂ ਉਹਨਾਂ ਨੇ ਗੱਲ ਛੇੜੀ ਐ ਮੈਂ ਤੇਰੇ ਕੋਲੇ ਛੇੜ ਲਈ ਗੱਲ ਚੱਲ ਮੈਂ ਕਰ ਚੱਲ ਕੋਈ ਨਹੀਂ ਤਾਂ ਰਾਜਪਾਲ ਆਪੇ ਆਪਦੇ ਹਿਸਾਬ ਨਾਲ ਗੱਲ ਕਰ ਲੂਗਾ ਮੰਮੀ ਮੈਂ ਤੈਨੂੰ ਐਂ ਕਹਿੰਦੀ ਸੀ ਜਿੱਦਾਂ ਮੈਨੂੰ ਲੈਣ ਗਿਆ ਸੀਗਾ ਤੇਰੇ ਵੀਰਾ ਤੇਰੇ ਨਾਲ ਕੀ ਗੱਲ ਕਰਦਾ ਸੀਗਾ ਉਹ ਤਾਂ ਐਂ ਕਹਿੰਦਾ ਸੀਗਾ ਕਹਿੰਦਾ ਯਾਰ ਜੇ ਲੋੜ ਹੋਈ ਕੋਈ ਚੱਕਰ ਵਾਲੀ ਗੱਲ ਨਹੀਂ ਕਹਿੰਦਾ ਅਸੀਂ ਪੈਸੇ ਫੜਾਂਗੇ ਹੁਣ ਜੇ ਬਾਹਰ ਜਾਣ ਦਾ ਕਰ ਦਾਂਗਾ ਕਹਿੰਦਾ ਲੱਖ ਦੋ ਲੱਖ ਹੱਥ ਝਾੜ ਦਾਂਗੇ ਵਿੱਚੋਂ ਮੈਂ ਚੱਲ ਕੋਈ ਗੱਲ ਨਹੀਂ ਬਾਈ ਤੁਸੀਂ ਕਿਹੜਾ ਆਪਦੀ ਸੈਟਿੰਗ ਬੰਨੋ ਮੈਂ ਤਾਂ ਦੇਖੀ ਜੂ ਮੇਰਾ ਤਾਂ ਲੇਟ ਹੋ ਜੂਗਾ ਸਾਲ ਹਾਂ ਅੱਜ ਵੀ ਮੈਨੂੰ ਗੱਲ ਕਰਦੇ ਸੀ ਮੇਰੇ ਕੋਲ ਵੀ ਆਪਾਂ ਰਾਜਪਾਲ ਦਾ ਕੋਈ ਕੰਮ ਚਲਾ ਦਿੰਦੇ ਆ ਵੀ ਕਿਉਂ ਪ੍ਰਾਈਵੇਟ ਧੱਕੇ ਖਾਂਦਾ ਫਿਰਦਾ ਹਨਾ ਵੀ ਆਪਦੇ ਕੰਮ 'ਚ ਆਇਆ ਵੀ ਮੁਨਾਫਾ ਜ਼ਿਆਦੇ ਆ ਜੇ ਕੰਮ ਚੱਲ ਗਿਆ ਫਿਰ ਵੀ ਸਾਰੀ ਉਮਰ ਦੀ ਰੋਟੀ ਆ ਇਹ ਤਾਂ ਠੀਕ ਹੈ ਹੁਣ ਕਹਿੰਦਾ ਕਿ ਸਾਰਾ ਦਿਨ ਖੜੀ ਲੱਤ ਰਹਿੰਦੀ ਆ ਉੱਥੇ ਤਾਂ ਹੀ ਤਾਂ ਉਹ ਕਹਿੰਦੇ ਆ ਵੀ ਮੈਂ 2 ਲੱਖ ਦੇ ਦੂੰਗਾ ਪੈਸਿਆਂ 'ਚੋਂ ਹਨਾ ਤੇ ਆਪਦਾ ਕੋਈ ਕੰਮ ਖੋਲ ਲੇ ਨਾਲੇ ਪ੍ਰਾਈਵੇਟ ਨਾਲ ਤਾਂ ਕੁਛ ਵੀ ਨਹੀਂ ਬਣਨਾ ਮੰਮੀ ਇਹਦਾ ਇਹਦਾ ਦੋਨੇ ਗੱਲਾਂ ਹੀ ਬਣੇ ਇੱਧਰ ਜਲੀਲ ਕਰਨ ਵਾਲੀਆਂ ਹੋਊਗਾ ਆਪਾਂ ਉਧਰੋਂ ਪੈਸੇ ਮੰਗੇ ਨੇ ਉਧਰੋਂ ਇੱਥੇ ਘਰ ਤੇ ਦਾਬਾ ਮਾਰੀ ਨੇ ਫਿਰ ਤਾਂ ਜੁੱਲੀ ਚੱਕਾਂ ਨੂੰ ਵੀ ਭੜੇ ਹੋ ਗਏ ਇਹ ਗੱਲ ਤਾਂ ਮੈਂ ਆਪ ਹੀ ਕਹਿਣੀ ਆ ਵੀ ਘਰ ਵਾਲੇ ਤਾਂ ਤੂੰ ਆਪਦੇ ਹਿਸਾਬ ਨਾਲ ਗੱਲ ਕਰ ਲਈ ਕਿਸ਼ਤਾਂ 'ਤੇ ਠੀਕ ਹੈ ਨਾ ਐਂ ਤਾਂ ਆਪਾਂ ਘਰ ਦੱਬਦੇ ਨਹੀਂ ਹੈਗੇ ਰਹੀ ਗੱਲ ਤੇਰੇ ਵੀਰੇ ਦੀ ਜੇ ਉਹ ਤੈਨੂੰ 2 ਲੱਖ ਰੁਪਇਆ ਦਿੰਦਾ ਵੀ ਹੈਗਾ ਜੇ ਤੇਰਾ ਕੰਮ ਚੱਲਦਾ ਤਾਂ ਆਪਦਾ ਜੋੜ ਕੇ ਉਹਨੂੰ ਪੈਸੇ ਮੋੜ ਦੀ ਅਸੀਂ ਕਿਹੜਾ ਕਿਤੇ ਭੱਜੇ ਜਾਂਦੇ ਆ ਨਹੀਂ ਉਹ ਤਾਂ ਤੇਰੀ ਗੱਲ ਮੈਂ ਸਮਝ ਗਿਆ ਕਿ ਨਾ ਤੁਸੀਂ ਆਪਦੇ ਤਾਂ ਪੈਰ ਲਾ ਲਓ ਨਾ ਮੈਨੂੰ ਤਾਂ ਬਾਅਦ 'ਚ ਦੇ ਦਿਓ ਪੈਸੇ ਜਦੋਂ ਤੁਸੀਂ ਉੱਧਰ ਜਾ ਵੜੇ ਦੋਵਾਂ ਜਿਵੇਂ ਹੱਥ ਮੋਕਲਾ ਹੋ ਗਿਆ ਦੋਵਾਂ ਦੇ ਜਾਓ ਪੈਸੇ ਹੌਲੀ ਹੌਲੀ ਕਰਕੇ ਚੱਲ ਕੋਈ ਨਾ ਉਹਨਾਂ ਤੇਰਾ ਕੰਮ ਸਟਾਰਟ ਹੋ ਜੂਗਾ ਜਦੋਂ ਕਹੀ ਜਾਂਦੇ ਆ ਕੋਈ ਕੰਮ ਤਾਂ ਐ ਮੈਨੂੰ ਤਾਂ ਲੋਨ ਜਾ ਵੀ ਹੋ ਜੂਗਾ ਐ ਤਾਂ 2 ਲੱਖ ਦਾ ਤਾਂ ਜੇ ਕਰਾਉਣਾ ਹੋਵੇ ਤਾਂ ਕੰਮ ਤੇ ਫਿਰ ਮੁੜ ਕੇ ਹੋ ਗਿਆ ਕਿਸ਼ਤਾਂ ਭਰੀ ਮੇਰੀ ਗੱਲ ਸੁਣ ਲੋਨ ਕਰਾਏਗਾ ਵਿਆਜ ਲੱਗੂਗਾ ਕਿਸ਼ਤ ਭਰਨੀ ਪਊਗੀ ਇਹ ਕਿਹੜਾ ਆਪਾਂ ਤੋਂ ਵਿਆਜ ਲੈਣਗੇ ਮੋੜਨੇ ਤਾਂ ਹੈਗੇ ਆ ਪੈਸੇ ਉਹ
ਆਪਦੇ ਨਾਲੋਂ ਆਪਾਂ ਤਾਂ ਇਹੀ ਚੰਗੇ ਆ ਤਕੜੀ ਮਨ ਜਿਹੜਾ ਬੰਦਾ ਇੰਨਾ ਕਹੀ ਜਾਂਦਾ ਯਾਰ ਵੀ ਤੁਸੀਂ ਮੇਰਾ ਥਾਂ ਲੈ ਲਓ ਜਾਂ ਕੁਛ ਵੀ ਆ ਬੜਾ ਵੱਡਾ ਦਿਲ ਚਾਹੀਦਾ ਅੱਜ ਕੱਲ੍ਹ ਤਾਂ ਕੋਈ ਮੇਰੇ ਸਾਲੇ ਦੇ ਤਾਂ ਮੰਜਾ ਜਿੰਨਾ ਥਾਂ ਨਹੀਂ ਦਿੰਦਾ ਵੀ ਮੰਜਾ ਜਿਹੜਾ ਜੀ ਉੱਥੇ ਗੱਲ ਸਹੀ ਹੈ ਚੱਲ ਕੋਈ ਨਾ ਕਾਲਾ ਜੇ ਤੈਨੂੰ ਕਹਿਣ ਲੱਗਿਆ ਨਾ ਵੀ ਫ੍ਰੀ ਤਾਂ ਅਸੀਂ ਰੱਖਦੇ ਨਹੀਂ ਭਾਈ ਵੀ ਠੀਕ ਹੈ ਜਿੰਨੇ ਪੈਸੇ ਤੁਸੀਂ ਦੱਸ ਦਿਓ ਉਹਨੇ ਅਸੀਂ ਕਿਸ਼ਤਾਂ ਰਾਹੀਂ ਮੋੜ ਦਾਂਗੇ ਉਹ ਗੱਲ ਕਰ ਲੈਣਾ ਕੋਈ ਗੱਲ ਨਹੀਂ ਕਰ ਲੈਣਾ ਮੈਂ ਰਿਸ਼ਤੇਦਾਰੀ ਨਵੀਂ ਕਰੋ ਗੱਲਬਾਤ ਇਹ ਕਾਹਨੂੰ ਪੈਸਾ ਲੈ ਕੇ ਰਾਜੀ ਆ ਕਿਸੇ ਤੋਂ ਇਹ ਤਾਂ ਸ਼ਰਮ ਮੰਨਦਾ ਵੀ ਮਿਹਣਾ ਹੋ ਜੂਗਾ ਕੱਲ ਨੂੰ ਚੱਲ ਮੇਰੀ ਸੋਚ ਵੀ ਚੰਗੀ ਆ ਪਰ ਆਏ ਆ ਹੁਣ ਜਦੋਂ ਕੰਮ ਕਿਸੇ ਪਾਸੇ ਹੱਥ ਹੀ ਨਹੀਂ ਪੈਂਦਾ ਆਪਣਾ ਹਨਾ ਤਾਂ ਕੁਛ ਕਰਨਾ ਹੀ ਪਊਗਾ ਆਪਾਂ ਨੂੰ ਚੱਲ ਇਹ ਤਾਂ ਗੱਲ ਠੀਕ ਹੈ ਪੁੱਤ ਚੱਲ ਤੁਸੀਂ ਸੋਚਦੇ ਹੋ ਮੈਂ ਪ੍ਰਾਹੁਣਾ ਸੋਚਦਾ ਪਰ ਇਹਦੀ ਸੋਚ ਹੈ ਜਿਹੜੀ ਅਲੱਗ ਹੀ ਹੈ ਤੈਨੂੰ ਪਤਾ ਅਗਲਾ ਕਹਿੰਦਾ ਲੈ ਜਮਾਈ ਭਾਈ ਤੋਂ ਪੈਸੇ ਲੈ ਲੇ ਅਤੇ ਪੈਸੇ ਤਾਂ ਮੋੜੂਗਾ ਹੀ ਇਹ ਕਿਹੜਾ ਨੱਪਦਾ ਪੈਸੇ ਚੱਲ ਕੋਈ ਨਾ ਇਹ ਕਹਿੰਦਾ ਪਹਿਲਾਂ ਕੋਈ ਕੰਮ ਦੇਖ ਲਾ ਫੇਰ ਫੜ ਲਾਂਗੇ ਪੈਸੇ ਚੱਲ ਚੰਗਾ ਠੀਕ ਹੈ ਕਰਦੇ ਆ ਬਾਈ ਨਾਲ ਗੱਲ ਦੇਣਾ ਕੀ ਕਹਿੰਦਾ ਬੁੜੀਆਂ ਦੀ ਗੱਲ ਚ ਅੱਧੀ ਨਿਬੜਦਾ ਹੁੰਦਾ ਕੀ ਹਾਲ ਆ ਬਾਈ ਕਾਲੇ ਕਿਵੇਂ ਰਾਜ ਭਲਾ ਵਧੀਆ ਵਧੀਆ ਕੀ ਹੋ ਗਿਆ ਫੀਟਰ ਨੂੰ ਉਹ ਕਾਹਨੂੰ ਯਾਰ ਹਵਾ ਜੀ ਲੈ ਗਿਆ ਇਹ ਕੱਲ ਯਾਰ ਤੇਲ ਹੈ ਨੀ ਸੀ ਹਵਾ ਜੀ ਕੱਢ ਕੇ ਹਟਿਆ ਮੈਂ ਨੀਰਾ ਨੂਰਾ ਕੁਤਰਾਂਗੇ ਮੈਨੂੰ ਲੱਗਦਾ ਤੇਲ ਜਾਂ ਲੀਕ ਆ ਟੈਂਕੀ ਚੋਂ ਡੁੱਲੀ ਜਾਂਦਾ ਰਹਿੰਦਾ ਤਾਂ ਕਰਕੇ ਤੇਲ ਮੁੱਕ ਜਾਂਦਾ ਛੇਤੀ ਉਹ ਹਾਂ ਇਹ ਵੀ ਯਾਰ ਇੱਥੋਂ ਆ ਜੋੜ ਜੇ ਜਿਵੇਂ ਬੈਲਟ ਲਵਾਉਣ ਵਾਲੀ ਆ ਮੇਰਾ ਟਾਈਮ ਹੀ ਨਹੀਂ ਲੱਗਦਾ ਮੋਟਰੀ ਧਰ ਦੇਣਾ ਬਾਈ ਲਿਆ ਕੇ ਤਾਂ ਹੁਣ ਕੰਮ ਹੀ ਨਿਬੜ ਗਿਆ ਜਨਰੇਟਰ ਬਣਾ ਦਿਓ ਇਹਦਾ ਯਾਰ ਉਹ ਦੇਖਦੇ ਆ ਯਾਰ ਮੇਰਾ ਤਾਂ ਇਰਾਦਾ ਹੀ ਆਇਆ ਵਾ ਪਰ ਇਹ ਪਸ਼ੂ ਜੇ ਵੇਚ ਦਗੇ ਨਾਲ ਤਾਂ ਐਵੇਂ ਬੇਬੇ ਠਿੱਠ ਹੁੰਦੀ ਫਿਰਦੀ ਆ ਮੈਂ ਜਾ ਵੜਦਾ ਜਦੋਂ ਨਾ ਪਸ਼ੂ ਤਾਂ ਕਾਹਨੂੰ ਵੇਚਣਾ ਆਪਦੇ ਪਸ਼ੂਆਂ ਵਰਗੀ ਕਿੱਥੇ ਰੀਸ ਆ ਯਾਰ ਮੁੱਲ ਦਾ ਦੁੱਧ ਕਿੱਥੇ ਪੂਰਾ ਆਉਂਦਾ ਉਹ ਐਂ ਤਾਂ ਹੈਗਾ ਖੈਰ ਹੋਰ ਕਿਵੇਂ ਕਿਹੜਾ ਮਾਰਿਆ ਉਹ ਮੈਂ ਤਾਂ ਐਂ ਕਹਿੰਦਾ ਸੀਗਾ ਤੈਨੂੰ ਬੇਬੇ ਆਈ ਸੀ ਮੇਰੇ ਕੋਲ ਦੱਸਦੀ ਸੀ ਉਹ ਕਹਿੰਦੀ ਵੀ ਆਂਟੀ ਨਾਲ ਗੱਲਬਾਤ ਹੋਈ ਹੋਊ ਕੋਈ ਵੀ ਜਿੱਥੇ ਆਪਾਂ ਜਿਹੜੇ ਘਰ 'ਚ ਬੈਠੇ ਹਾਂ ਅਸੀਂ ਵੀ ਕਹਿੰਦੀ ਉਹ ਆਂਟੀ ਕਹਿੰਦੀ ਵੀ ਤੁਹਾਨੂੰ ਰੱਖਣ ਨੂੰ ਦੇ ਦਿੰਦੇ ਹਾਂ ਕਹਿੰਦੇ ਅਸੀਂ ਨਾ ਕਰਾ ਲਓ ਆਪਦੇ ਉਹ ਮੈਂ ਉਹ ਬੇਬੇ ਨੂੰ ਕਿਹਾ ਸੀ ਮੈਂ ਕਹਿੰਦਾ ਤੂੰ ਆਂਟੀ ਨਾਲ ਗੱਲ ਕਰੀ ਮੈਂ ਕਿਹਾ ਵੀ ਯਾਰ ਹੁਣ ਆਏ ਆ ਗੱਲ ਰਾਜਪਾਲ ਦੇਖ ਸਾਡੇ ਕੋਲ ਤਾਂ ਬਾਗਲ ਬਥੇਰਾ ਵੱਜਿਆ ਪਿਆ ਹੈ ਤੁਸੀਂ ਹੁਣ ਬੈਠੇ ਹੋ ਇੱਥੇ ਬਾਕੀ ਸਾਂਭ ਸੰਭਾਲ ਕਰੀ ਜਾਂਦੇ ਹੋ ਮਕਾਨ ਦੀ ਇੰਨਾ ਯਾਰ ਇਹ ਕਿਹੜਾ ਨਾਲ ਜਾਂਦਾ ਬੰਦੇ ਦੇ ਇੱਥੇ ਰਹਿ ਜਾਂਦਾ ਸਾਰਾ ਕੁਛ ਬਾਕੀ ਹੁਣ ਕੋਈ ਜਿਹੜੇ ਕੋਈ ਚਾਰ ਰਿਸ਼ਤੇਦਾਰ ਸਾਡੇ ਆਉਣਗੇ ਹਨਾ ਉਹ ਹੁਣ ਤੁਹਾਡੇ ਵੀ ਤਾਂ ਆਉਣਗੇ ਇੱਧਰ ਨਹੀਂ ਤਾਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਗੱਲ ਕਰਾਂ ਜੇ ਯਾਰ ਹੁਣ ਭੈੜਾ ਜਿਹਾ ਲੱਗਦਾ ਆਪਦੇ ਮਨ ਜਾ ਨਹੀਂ ਮੰਨਦਾ ਵੀ ਮੇਰੇ ਸਾਲੇ ਦਾ ਆਪਾਂ ਦਾਬਾ ਜਿਹਾ ਮਾਰ ਕੇ ਬਹਿ ਗਏ ਯਾਰ ਇਹ ਕਿਰਾਏ 'ਤੇ ਆ ਉਹ ਨਹੀਂ ਨਹੀਂ ਬਾਈ ਯਾਰ ਜਦੋਂ ਮੈਂ ਤੁਹਾਨੂੰ ਆਪ ਹੀ ਕਹੀ ਜਾਂਦਾ ਥਾਂ ਤਾਂ ਮੇਰਾ ਹੀ ਆ ਜਦੋਂ ਮੈਂ ਹੀ ਕਹਿਤਾ ਵੀ ਭਾਈ ਮੈਂ ਤੁਹਾਡੇ ਨਾਂ ਕਰਾਉਣਾ ਇਹ 'ਚ ਦਾਬੇ ਵਾਲੀ ਤਾਂ ਗੱਲ ਹੀ ਨਹੀਂ ਇਹ ਤਾਂ ਐਂ ਹੁੰਦਾ ਵੀ ਜੇ ਆਪਾਂ ਕਿਸੇ ਬਗਾਨੇ ਬੰਦੇ ਦਾ ਥਾਂ ਪਾ ਕੇ ਬਹਿ ਗਏ ਅਤੇ ਉਦੋਂ ਬਾਅਦ ਆਪਾਂ ਦੱਬ ਗਏ ਉਹ ਮਾੜੀ ਗੱਲ ਹੁੰਦੀ ਆ ਪਤਾ ਕੀ ਗੱਲ ਆ ਬਾਈ ਮੈਂ ਝੇਪ ਜੀ ਮੰਨਦਾ ਜਿਹੜੀ ਗੱਲ ਆ ਯਾਰ ਹੋਰ ਤਾਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਐਂ ਦੱਸ ਦੇ ਵੀ ਕੀ ਹਿਸਾਬ ਕਿਤਾਬ ਤੁਹਾਡੇ ਇੱਥੇ ਚੱਲਦਾ ਮਰਲੇ ਦਾ ਹੋ ਜੇ ਹਿਸਾਬ ਨਾਲ ਮੈਂ ਤੈਨੂੰ ਕਿਸ਼ਤਾਂ ਬੰਨ ਲਾਂਗੇ ਆਪਾਂ ਪੈਸੇ ਦੇ ਦੂੰ ਉਹ ਨਹੀਂ ਨਹੀਂ ਯਾਰ ਜੇ ਪੈਸਿਆਂ ਵਾਲੀ ਕਿਹੜੀ ਗੱਲ ਆ ਹੈਂ ਮਹਾਰਾਜ ਦਾ ਦਿੱਤਾ ਸਾਰਾ ਕੁਛ ਆ ਵਧੀਆ ਦੋ ਟਾਈਮ ਦੀ ਰੋਟੀ ਸੌਖੀ ਕਰਨੇ ਆ ਬਸ ਤੂੰ ਇੰਨਾ ਕੁ ਧਿਆਨ ਰੱਖੀ ਬਾਈ ਬਣ ਕੇ ਵੀ ਕਈ ਵਾਰੀ ਮੈਂ ਬਾਹਰ ਅੰਦਰ ਹੁੰਦਾ ਠੀਕ ਆ ਹਰਪ੍ਰੀਤ ਜਾ ਵੜਦੀ ਆ ਪਿੰਡ ਤੇ ਕਈ ਵਾਰੀ ਬੇਬੇ ਨੂੰ ਕੋਈ ਦਵਾਈ ਬੂਟੀ ਦੀ ਲੋੜ ਹੁੰਦੀ ਆ ਬਸ ਉਦੋਂ ਆਪਦਾ ਪਰਿਵਾਰ ਸਮਝ ਕੇ ਹੈ ਕੋਈ ਦਵਾਈ ਬੂਟੀ ਦੀ ਲੋੜ ਹੋਵੇ ਕੋਈ ਕੰਮ ਧੰਦਾ ਬੇਬੇ ਤੋਂ ਨਾ ਹੋਵੇ ਬਸ ਇੰਨਾ ਕੁ ਧਿਆਨ ਰੱਖ ਲਈ ਹੋਰ ਕੋਈ ਇਹ ਥਾਂ ਮਾਣਾ ਥੋੜ੍ਹਾ ਹੀ ਵਰਤਿਆ ਜਾਂਦਾ ਹੁੰਦਾ ਹੈ ਇਹ ਤਾਂ ਬਾਈ ਆਪਾਂ ਪਹਿਲਾਂ ਸੋਚੇ ਨਹੀਂ ਕਰੇ ਯਾਰ ਵੀ ਆਪ ਬਗਾਨਾ ਪਰਿਵਾਰ ਆ ਉਹਦਾ ਪਰਿਵਾਰ ਸਮਝ ਕੇ ਚੱਲੇ ਅੱਜ ਤੱਕ ਬਸ ਬਸ ਬਾਕੀ ਬਹੁਤ ਮਦਦ ਕੀਤੀ ਵਧੀਆ ਰਿਸ਼ਤਾ ਲੱਭ ਕੇ ਦਿੱਤਾ ਤੁਸੀਂ ਯਾਰ ਇੰਨਾ ਕੌਣ ਕਰਦਾ ਮੈਂ ਨਾ ਆਪਦੇ ਮੁੱਖ ਮੋੜ ਜਾਂਦਾ ਮਾੜੇ ਟਾਈਮ 'ਚ ਮੈਂ ਤੁਹਾਨੂੰ ਦੱਸਦਾ ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਆ ਬਾਈ ਤੁਸੀਂ ਸਾਡੀ ਗੱਲ ਨਹੀਂ ਮੋੜੀ ਯਾਰ ਹੈ ਜਿੱਥੇ ਅਸੀਂ ਕਹੇ ਤਾਂ ਭਾਵੇਂ ਚੰਗਾ ਮਾੜਾ ਤੁਸੀਂ ਕੁੜੀ ਦਾ ਰਿਸ਼ਤਾ ਦੇਤਾ ਹਨਾ ਇਹ ਵਾਰੀ ਵਾਰੀ ਤਾਂ ਰਿਸ਼ਤੇ ਜੋੜਦੇ ਨਹੀਂ ਹੁੰਦੇ ਪਰਿਵਾਰ ਹੀ ਬਣ ਗਏ ਜਦੋਂ ਇੱਕ ਘਰੇ ਬੈਠੇ ਹੁਣ ਫਰਕ ਕਿਹੜਾ ਹਾਂ ਹੈ ਤਾਂ ਖਰ ਕੋਈ ਚੱਕਰ ਵਾਲੀ ਗੱਲ ਨੀ ਘਰ ਵਾਲੀ ਗੱਲ ਹੀ ਆ ਗੱਲ ਕਰ ਵੀਰ ਬਣ ਕੇ ਤੂੰ ਮੈਨੂੰ ਐਂ ਕਰੀ ਕੁਛ ਨੀ ਹੁੰਦਾ ਥਾਂ ਤਾਂ ਮੈਂ ਕਰਤਾ ਰੱਖ ਤਾਂ ਲਵਾਂਗੇ ਵਧੀਆ ਨਾਲੇ ਤਿਆਰ ਕਰਵਾ ਦੂੰਗਾ ਪੈਸੇ ਲਾ ਦੂੰਗਾ ਉੱਤੇ ਕੋਈ ਗੱਲ ਨੀ ਮੈਨੂੰ ਦੱਸ ਦੇ ਤੂੰ ਮਾੜਾ ਯਾਰ ਵੀ ਨਹੀਂ ਨਹੀਂ ਯਾਰ ਤੂੰ ਮੇਰਾ ਭਰਾ ਹੀ ਬਣ ਗਿਆ ਠੀਕ ਆ ਜੇ ਹੁਣ ਆਪਾਂ ਦੋ ਭਰਾ ਹੁੰਦੇ ਅਸੀਂ ਫਿਰ ਵੀ ਤਾਂ ਵੰਡੇ ਹੀ ਜਾਂਦਾ ਹੁਣ ਐਂ ਸਮਝ ਲੈ ਤੂੰ ਮੇਰਾ ਭਰਾ ਹੀ ਆ ਮੈਂ ਤੈਨੂੰ ਛੱਡਤੀ ਇੱਕ ਵੰਡੇ ਯਾਰ ਬਸ ਉਹ ਤਾਂ ਤੇਰੀ ਗੱਲ ਮੈਂ ਸਮਝ ਗਿਆ ਜਿਹੜਾ ਆਪਦਾ ਜੰਮਿਆ ਹੁੰਦਾ ਉਹ ਤਾਂ ਯਾਰ ਵੰਡੇ ਹੀ ਜਾਂਦਾ ਹੁੰਦਾ ਹੁਣ ਕਿੱਥੇ ਮੈਂ ਚੌਥੇ ਪਿੰਡੋਂ ਆ ਕੇ ਇੱਥੇ ਬਹਿ ਗਿਆ ਕਿ ਯਾਰ ਮੈਂ ਕਿਰਾਏ 'ਤੇ ਬੈਠਾ ਮੈਂ ਤੂੰ ਐਂ ਦੇਖ ਵੀ ਚੰਗੇ ਮਾੜੇ ਟਾਈਮ ਬਾਈ ਅਸੀਂ ਵੀ ਦੇਖੇ ਆ ਠੀਕ ਆ ਅਸੀਂ ਵੀ ਕੋਈ ਆਏ ਨੇ ਵੀ ਮੁੱਢੋਂ ਸਰਦਾਰ ਸੀ ਠੀਕ ਆ ਉਹੀ ਟਾਈਮ ਤੂੰ ਵੀ ਦੇਖਿਆ ਠੀਕ ਆ ਉਹ ਕਹਿੰਦੇ ਹੁੰਦੇ ਆ ਜਿਹੜਾ ਕੋਈ ਦੁੱਖ ਸੁੱਖ ਜਾਦੇ ਨਾਲ ਖੜ ਜੇ ਉਹ ਆਪਦਾ ਹੀ ਹੁੰਦਾ ਉਹਨੂੰ ਬਗਾਨਾ ਨਹੀਂ ਸਮਝੀਦਾ ਹੁੰਦਾ ਹੁਣ ਆਪਾਂ ਵਿਹਾਰ ਕਰਕੇ ਹਟਿਆ ਹਨਾ ਤੇ ਉਹਦੇ 'ਚ ਵੇਖ ਲਾ ਕਿੰਨਾ ਕੋਈ ਭੈਣ ਭਾਈ ਨਾਲ ਖੜ ਗਿਆ ਖੜ ਗਿਆ ਕੋਈ ਗੱਲ ਆ ਵੀ ਤਾਂ ਕਰਕੇ ਉੱਥੋਂ ਹੀ ਮਨ ਤੜਕ ਗਿਆ ਭੈਣ ਵੀ ਆਪਦਾ ਤਾਂ ਕਿ ਯਾਰ ਕੋਈ ਮੇਰੇ
ਕਿ ਘਰ ਬਾਰ ਬਣਾਏਗਾ ਉਹ ਜਦੋਂ ਉਹਨੂੰ ਘਰ ਬਾਰ ਬਣਾਏਗਾ ਉਦੋਂ ਤੇਰੀ ਉਮਰ ਲੰਘ ਜੂ ਮੁੜ ਕੇ ਵਿਆਹ ਸ਼ਾਦੀ ਨਹੀਂ ਹੋਣਾ ਕੋਈ ਤੁਰਿਆ ਫਿਰੇਗਾ ਐਂ ਤਾਂ ਹੈ ਬਈ ਤਰ ਲਈ ਆ 10 12 ਹਜ਼ਾਰ ਚ ਤੈਨੂੰ ਪਤਾ ਕੀ ਹੁੰਦਾ ਤੇਲ ਤੂਲੀ ਮੱਚ ਜਾਂਦਾ ਹੈ ਉਹੀ ਤਾਂ ਗੱਲ ਆ ਬਾਕੀ ਤੂੰ ਕੋਈ ਐਵੇਂ ਦਿਲ ਤੇ ਨਾ ਲਾਇਆ ਗੱਲ ਕੋਈ ਐਡੀ ਸੋਚ ਵਾਲੀ ਗੱਲ ਨਹੀਂ ਆਪਾਂ ਮੈਂ ਤੈਨੂੰ ਦੱਸੂਗਾ ਮੈਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਤੇ ਆਪਾਂ ਚੱਲਾਂਗੇ ਕਚਹਿਰੀਆਂ ਚ ਠੀਕ ਆ ਉੱਥੇ ਲਿਖ ਲਿਖਾ ਕਰਕੇ ਇਧਰਲਾ ਤੁਸੀਂ ਕਰ ਲਿਓ ਥਾਂ ਰੱਖ ਲਿਓ ਠੀਕ ਆ ਬਾਕੀ ਤਿਆਰ ਤੂਰ ਤੂੰ ਆਦੀ ਮਰਜ਼ੀ ਨਾਲ ਜਿਵੇਂ ਕਰਾਉਣਾ ਹੋਇਆ ਕਰਾ ਲਈ ਯਾਰ ਕੋਈ ਬਾਹਲੀ ਵੱਡੀ ਗੱਲ ਨਹੀਂ ਇਹ ਚੱਲ ਦੇਖ ਲੈ ਬਈ ਤੇਰੀ ਮਰਜ਼ੀ ਆ ਮੇਰਾ ਮਣੀਰਾਮ ਤਾਂ ਨਹੀਂ ਮੰਨਦਾ ਉਹ ਨਹੀਂ ਨਹੀਂ ਯਾਰ ਤੂੰ ਮੇਰਾ ਆਪਦਾ ਭਰਾ ਹੈਗਾ ਹੈ ਮੈਨੂੰ ਤਾਂ ਇਹਦਾ ਲਾਲਾ ਮਾਤਾ ਮਨਿੰਦਰ ਨੂੰ ਵੀ ਭੈਣ ਕਹਿਣਾ ਹੁੰਦਾ ਉਹਨੂੰ ਵੀ ਨਹੀਂ ਮਾਤਾ ਉਧਰਲੇ ਰਿਸ਼ਤੇ ਨਾਲ ਨਹੀਂ ਦੇਖਿਆ ਕਦੇ ਵੀ ਭਾਈ ਭਾਬੀ ਕਹਾਂ ਮੈਂ ਇਹ ਤਾਂ ਹੈ ਜੇ ਮੇਰੇ ਭੈਣ ਹੁੰਦੀ ਮੈਂ ਉਹਦੇ ਵਿਆਹ ਤੇ ਵੀ 8-10 ਲੱਖ ਰੁਪਇਆ ਲਾਉਂਦਾ ਨਾ ਤੂੰ ਐਂ ਸਮਝ ਲਾ ਵੀ ਮੈਂ ਉਹਦਾ ਵਿਆਹ ਹੀ ਕਰਤਾ ਥਾਂ ਦਾ ਜਿੰਨੇ ਦੇ ਪੈਸੇ ਬਣਦੇ ਸੀ ਉਹ ਚੱਲ ਬਸ ਆਹੀ ਸਮਝ ਲਾ ਵੀ ਮਨਿੰਦਰ ਤੇ ਹੀ ਲਾਤੇ ਹੈ ਬਹੁਤ ਵਧੀਆ ਸੋਚ ਆ ਤੇਰੀ ਭਰਾ ਯਾਰ ਤੇਰੀ ਸੋਚ ਨੂੰ ਸਲਾਮ ਆ ਨਹੀਂ ਅੱਜ ਕੱਲ ਕਿਹੜਾ ਸੋਚਦਾ ਹਰੇਕ ਬੰਦਾ ਪੈਰ ਖਿੱਚਦਾ ਪੈ ਨਾ ਆਪਦਾ ਵੀ ਨਹੀਂ ਸਾਥ ਦੇ ਰਿਹਾ ਕੋਈ ਯਾਰ ਹੋਰ ਨਹੀਂ ਨਹੀਂ ਸੋਚ ਵਾਲੀ ਕਿਹੜੀ ਗੱਲ ਆ ਯਾਰ ਸਾਨੂੰ ਤਾਂ ਸ਼ੁਰੂ ਤੋਂ ਹੀ ਇਹ ਸਿਖਾਇਆ ਵੀ ਲੋੜਵੰਦ ਦੇ ਕੰਮ ਆਓ ਨਹੀਂ ਰੱਜੇ ਨੂੰ ਰਜਾਉਣ ਦਾ ਫਾਇਦਾ ਕੀ ਹੁੰਦਾ ਇਹ ਤਾਂ ਹੈ ਯਾਰ ਅੱਜ ਕੱਲ ਨਹੀਂ ਸੋਚਦਾ ਨਹੀਂ ਕੋਈ ਜੇ ਸਿਖਾਇਆ ਵੀ ਹੈ ਕਿਸੇ ਨੇ ਉਹ ਗੱਲਾਂ ਯਾਦ ਨਹੀਂ ਰੱਖਦਾ ਅੱਜ ਕੱਲ ਸਿਖਾਉਂਦਾ ਤਾਂ ਹਰੇਕ ਹੀ ਚੱਲ ਕੋਈ ਨਹੀਂ ਤੂੰ ਐਵੇਂ ਪਰਵਾਹ ਨਾ ਕਰੀ ਠੀਕ ਆ ਮੈਂ ਤੈਨੂੰ ਦੱਸੂਗਾ ਕੋਈ ਨਹੀਂ ਆਪਾਂ ਚੱਲਾਂਗੇ ਕਚਹਿਰੀਆਂ 'ਚ ਫਿਰ ਹੈ ਚੱਲ ਮੈਨੂੰ ਦੱਸ ਕੰਮ ਧੰਦਾ ਜੇ ਫੀਟਰ ਫੂਟਰ ਦਾ ਕਰਨਾ ਉਹ ਨਹੀਂ ਨਹੀਂ ਬਸ ਇਹਦਾ ਹਾਲ ਕੱਟਤਾ ਤੇਲ ਜਾਂ ਤਾਂ ਮੈਂ ਦੇਖਦਾ ਇਹਨੂੰ ਸਟਾਰਟ ਕਰਕੇ ਗਿਰਾਂ ਠੀਕ ਆ ਚੱਲ ਕਰਦਾ ਰਹਿ ਮੈਂ ਵੀ ਕੁਝ ਹਾਂ ਕੋਈ ਨਹੀਂ ਠੀਕ ਆ ਬਈ ਹੋਰ ਕੀ ਆ ਫਿਰ ਨੀਰਾ ਲਿਆਉਂਗਾ ਯਾਰ ਕਾਲਾ ਵੀਰਾ ਤਾਂ ਕਹੀ ਜਾਂਦਾ ਵੀ ਤੁਸੀਂ ਘਰ ਲੈ ਲਓ ਪਰ ਘਰ ਲੈਂਦੇ ਚੰਗੇ ਵੀ ਨਹੀਂ ਲੱਗਦੇ ਪਰ ਐਂ ਆ ਜੇ ਰਾਜਪਾਲ ਦਾ ਘਰ ਬਣ ਜੇ ਤਾਂ ਇਹਦਾ ਛੇਤੀ ਵਿਆਹ ਵੀ ਹੋ ਜੂਗਾ ਚੱਲ ਇਹਦਾ ਘਰ ਵੱਸ ਜੂਗਾ ਮੈਂ ਤਾਂ ਇੰਨਾ ਵਾਰੀ ਸੋਚਦੀ ਹਾਂ ਇੱਕ ਵਾਰ ਲਾਡੀ ਨਾਲ ਗੱਲ ਕਰਕੇ ਦੇਖਦੀ ਹਾਂ ਵੀ ਉਹ ਕੀ ਕਹਿੰਦਾ ਹੁਣ ਤਾਂ ਪਤਾ ਹੀ ਹੋਊਗਾ ਇਹਨਾਂ ਦੇ ਸੁਭਾਅ ਦਾ ਜਿਵੇਂ ਚਲੋ ਉਹ ਕਹਿਣਗੇ ਫਿਰ ਉਵੇਂ ਕਰ ਲਵਾਂਗੇ ਅਸੀਂ ਚੱਕਦੇ ਪਏ This call is now being recorded. ਹੈਲੋ ਹਾਂਜੀ ਕਿਵੇਂ ਹੋ ਠੀਕ ਹੈ ਵਧੀਆ ਤੁਸੀਂ ਦੱਸੋ ਵਧੀਆ ਵਧੀਆ ਕੀ ਕਰੀ ਜਾਂਦੇ ਸੀ ਕੁਝ ਨਹੀਂ ਕਰਨਾ ਕੀ ਹੁਣ ਹੀ ਆਇਆ ਸੀ ਕੰਮ ਤੋਂ ਅੱਛਾ ਉਹ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਹਾਂਜੀ ਬੋਲੋ ਅੱਪੂਗਾ ਹੋਰੇ ਨਾ ਐਂ ਕਹਿੰਦੇ ਆ ਮੰਮੀ ਹੋਰਾਂ ਨੂੰ ਹਾਂ ਵੀ ਜਿੱਥੇ ਹੁਣ ਅਸੀਂ ਕਿਰਾਏ ਤੇ ਰਹਿੰਦੇ ਆ ਵੀ ਇਹ ਵਾਲੀ ਜਗ੍ਹਾ ਵੀ ਤੁਸੀਂ ਰੱਖ ਹੀ ਲਓ ਇੱਥੇ ਆਪਦਾ ਘਰ ਬਣਾ ਲਓ ਹਾਂ ਵੀ ਉਹ ਤਾਂ ਹੀ ਕਹਿੰਦੇ ਆ ਵੀ ਅਸੀਂ ਤੁਹਾਨੂੰ ਵੀ ਫ੍ਰੀ ਦੇ ਦਿੰਦੇ ਹਾਂ ਵੀ ਕੋਈ ਪੈਸਾ ਧੇਲਾ ਵੀ ਨਹੀਂ ਲੈਂਦੇ ਪਰ ਰਾਜਪਾਲ ਨਾਲ ਗੱਲ ਕੀਤੀ ਸੀ ਰਾਜਪਾਲ ਕਹਿੰਦਾ ਵੀ ਐਂ ਨਹੀਂ ਮੈਂ ਵੀ ਹੈ ਨਾ ਸਾਨ ਲੈਂਦਾ ਕਿਸੇ ਦਾ ਵੀ ਕੋਈ ਗੱਲ ਨਹੀਂ ਮੈਂ ਗੱਲ ਕਰ ਲੂੰਗਾ ਇਹਨਾਂ ਨਾਲ ਵੀ ਕਿਸ਼ਤਾਂ 'ਤੇ ਗੱਲ ਕਰ ਲੂੰਗਾ ਵੀ ਹੌਲੀ ਹੌਲੀ ਕਿਸ਼ਤਾਂ 'ਚ ਪੈਸੇ ਦੇਈ ਜਾਊਂਗਾ ਹਾਂ ਮੈਂ ਤਾਂ ਹੀ ਤੁਹਾਡੇ ਨਾਲ ਰਾਏ ਕਰਦੀ ਸੀ ਵੀ ਤੁਸੀਂ ਦੱਸੋ ਵੀ ਕਿਵੇਂ ਕਰੀਏ ਹੈ ਨਾ ਵੀ ਤੁਹਾਨੂੰ ਕਿਵੇਂ ਲਾ ਤੁਸੀਂ ਤਾਂ ਚੱਲ ਪਹਿਲਾਂ ਤੋਂ ਵਰਤਦੇ ਹੋ ਇਹਨਾਂ ਨਾਲ ਚੱਲ ਅਸੀਂ ਤਾਂ ਹੁਣ ਹੀ ਵਰਤਣ ਲੱਗੇ ਹਾਂ ਉਹ ਤਾਂ ਚੱਲ ਗੱਲ ਠੀਕ ਹੈ ਹੁਣ ਤੈਨੂੰ ਪਤਾ ਹੀ ਹੈ ਹੁਣ ਭੂਆ ਦਾ ਸੁਭਾਅ ਹੈਗਾ ਠੀਕ ਹੈ ਜਮਾਂ ਠੀਕ ਹੈ ਤੇ ਮੈਂ ਕਰਦਾ ਨਾ ਮੈਂ ਮੰਮੀ ਨੂੰ ਕਹੂੰਗਾ ਮੰਮੀ ਗੱਲ ਤੋਰ ਕੇ ਦੇਖੋ ਵੀ ਭੂਆ ਨਾਲ ਤੁਸੀਂ ਆਪ ਹੀ ਸਾਰੀ ਗੱਲਬਾਤ ਦੱਸ ਦੇਣਗੇ ਨਹੀਂ ਫਿਰ ਮੈਂ ਪੁੱਛ ਲੂੰਗਾ ਭੂਆ ਨੂੰ ਤੈਨੂੰ ਪਤਾ ਹੀ ਹੈ ਫਿਰ ਹੁਣ ਥਾਂ ਉਹਨਾਂ ਦਾ ਉਹਦੇ ਵਿੱਚ ਆਪਾਂ ਦਖਲ ਅੰਦਾਜ਼ੀ ਨਹੀਂ ਨਾ ਕਰ ਸਕਦੇ ਕੋਈ ਹਾਂ ਤੁਸੀਂ ਐਂ ਕਰੋ ਨਾ ਤੁਸੀਂ ਕਾਲੇ ਨਾਲ ਗੱਲ ਕਰਿਓ ਭੂਆ ਨਾਲ ਚੱਲ ਮੰਮੀ ਗੱਲ ਕਰ ਲੈਣਗੇ ਪਰ ਕਾਲੇ ਨਾਲ ਤੁਸੀਂ ਇੱਕ ਵਾਰੀ ਗੱਲ ਕਰਿਓ ਵੀ ਕਾਲਾ ਕੀ ਕਹਿੰਦਾ ਹਨਾ ਹਾਂ ਕੋਈ ਗੱਲ ਨਹੀਂ ਕਾਲੇ ਨਾਲ ਤਾਂ ਮੈਂ ਗੱਲ ਕਰ ਲੂੰਗਾ ਪੁੱਛ ਲੂੰਗਾ ਵੀ ਕੀ ਕਹਿੰਦਾ ਕੀ ਨਹੀਂ ਤੇ ਬਾਕੀ ਮੈਂ ਤਾਂ ਆਪਾਂ ਹੀ ਕਹਿੰਦਾ ਸੀਗਾ ਵੀ ਆ ਵੀ ਐਂ ਫ੍ਰੀਜ ਦੇ ਵਿੱਚ ਲੈਣ ਨਾਲ ਦਾ ਆਪਾਂ ਪੈਸੇ ਦੇ ਕੇ ਲੈ ਲਈਏ ਜਦੋਂ ਆਪਾਂ ਚੀਜ਼ ਲੈਣੀ ਹੁੰਦੀ ਆ ਕੱਲ ਨੂੰ ਅਗਲਾ ਕਹਿੰਦਾ ਨਹੀਂ ਹੁੰਦਾ ਨਾ ਆਪਾਂ ਨੂੰ ਬਾਅਦ 'ਚ ਫਿਰ ਵੀ ਇਹ ਚੁਣਤਾ ਸੀ ਥਾਂ ਦਿੱਤਾ ਗਾ ਮੈਂ ਵੀ ਐਂ ਕਹਿੰਦੀ ਸੀ ਰਾਜਪਾਲ ਵਿਚਾਰਾ ਐਂ ਕਹਿੰਦਾ ਬਾਕੀ ਚੱਲ ਵੀ ਕਾਲੇ ਨਾਲ ਐਂ ਗੱਲ ਕਰ ਲਾਂਗੇ ਵੀ ਇਹਨੂੰ ਕਿਸ਼ਤਾਂ 'ਚ ਪੈਸੇ ਦੇਈ ਜਾਵਾਂਗੇ ਆਪਾਂ ਵੀ ਚੱਲ ਇਹਦੇ ਥਾਂ ਬਣ ਜੂਗਾ ਹਨਾ ਗੱਲ ਪਤਾ ਕੀ ਹੁੰਦੀ ਆ ਮਨਿੰਦਰ ਗੱਲ ਆਏ ਆ ਵੀ ਚੱਲ ਅੱਜ ਤਾਂ ਆਪਾਂ ਇਕੱਠੇ ਆ ਠੀਕ ਹੈ ਅੱਜ ਆਪਾਂ ਬੋਲਦੇ ਹਾਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ ਕੱਲ ਨੂੰ ਕੋਈ ਇਹ ਜੀ ਗੱਲਬਾਤ ਹੋ ਜਾਂਦੀ ਆ ਠੀਕ ਹੈ ਤੇ ਕੱਲ ਨੂੰ ਪਤਾ ਹੀ ਅਗਲਾ ਬੰਦਾ ਮਿੰਟ 'ਚ ਮਿਹਣਾ ਮਾਰ ਦਿੰਦਾ ਹਾਂ ਆਹੀ ਗੱਲ ਤੋਂ ਡਰਦੇ ਆ ਬਸ ਚੱਲ ਕੋਈ ਗੱਲ ਨਹੀਂ ਮੈਂ ਕਰੂੰਗਾ ਕਾਲੇ ਨਾਲ ਗੱਲ ਠੀਕ ਹੈ ਤੇ ਉਹ ਹੈ ਨਹੀਂ ਇਹ ਜਿਹੇ ਬੰਦੇ ਦਾ ਹੈ ਨਹੀਂ ਕਿ ਤੇ ਜਿਵੇਂ ਕਹਿਣਗੇ ਫਿਰ ਮੈਂ ਉਹ ਹਿਸਾਬ ਨਾਲ ਤੁਹਾਨੂੰ ਦੱਸ ਦੂੰਗਾ ਹਾਂਜੀ ਤੁਸੀਂ ਗੱਲ ਕਰ ਲਿਓ ਤੇ ਸੱਚ ਹਾਂ ਇਹ ਕੈਂਪ ਪੁੱਛਦੀ ਸੀ ਕੱਲ ਨੂੰ ਵੀ ਆਉਂਗੇ ਤਾਂ ਸਹੀ ਮੰਮੀ ਨਾਲ ਆਉਣਗੇ ਤੁਹਾਡੇ ਨਹੀਂ ਫਿਰ ਮੰਮੀ ਨੇ ਤਾਂ ਕੀ ਕਰਨਾ ਮੈਂ ਆ ਜੂੰਗਾ ਮੈਂ ਆ ਕੇ ਲੈ ਜੂੰਗਾ ਬੜਾ ਖਰਚਾ ਕੈਂਪ ਕਰਾਉਣਾ ਇਹਨਾਂ ਦਾ ਤੈਨੂੰ ਪਤਾ ਪੈ ਜਾਂਦਾ ਹੁਣ ਆਪਣੇ ਸਾਹਮਣੇ ਹੈ ਸਾਰਾ ਕੁਛ ਉਹ ਤਾਂ ਹੈ ਜੀ ਮੈਂ ਕਹਿੰਦੀ ਸੀ ਫਿਰ ਕਾਲ ਕਰਦੇ ਸਵੇਰੇ ਕਿੰਨੇ ਕੁ ਵਜੇ ਆਉਂਗੇ ਫਿਰ ਉਸ ਹਿਸਾਬ ਨਾਲ ਮੰਮੀ ਰੋਟੀ ਪਾਣੀ ਤਿਆਰ ਕਰ ਲੈਣਗੇ ਬਸ ਮੈਂ ਸਵੇਰੇ ਸਵੇਰੇ ਆਉਂਗਾ ਤੈਨੂੰ ਪਤਾ ਹੀ ਆ ਬਾਅਦ ਜੌਬ ਤੇ ਜਾਣਾ ਹੋਊਗਾ ਉਸ ਤੋਂ ਪਹਿਲਾਂ ਪਹਿਲਾਂ ਲੈ ਕੇ ਮੁੜ ਜਾਵਾਂਗਾ
ਠੀਕ ਹੈ ਜੀ ਚਲੋ ਦੇਖ ਲਓ ਹਾਂ ਸਵੇਰ ਨੂੰ ਆਈ ਆਉਂਗਾ ਤੇ ਰਾਜਪਾਲ ਨੂੰ ਕਹਿ ਦੀ ਕਿ ਤੂੰ ਡਿਊਟੀ ਚਲਾ ਜਾ ਲੇਟ ਜਾਵੇ ਹਾਂ ਹਾਂ ਕੋਈ ਨਾ ਉਹ ਤਾਂ ਮੈਂ ਕਹਿ ਦੂੰਗੀ ਉਹਨੂੰ ਕਰ ਲੂੰਗਾ ਉਸ ਨਾਲ ਗੱਲ ਨਾਲ ਮੈਂ ਕਾਇਰ ਨਾਲ ਗੱਲ ਕਰਨਾ ਤੇ ਉੱਥੇ ਬੈਠ ਕੇ ਆਪਾਂ ਸਾਰੀ ਗੱਲਬਾਤ ਕਰ ਲਾਂਗੇ ਹਨਾ ਵੀ ਕੀ ਕਹਿੰਦਾ ਸੀ ਮੈਨੂੰ ਕਾਲ ਅੱਜ ਹੀ ਗੱਲ ਪੱਕੀ ਕਰਦਾ ਜੀ ਕਹਿੰਦਾ ਸੀ ਨਾਲ ਮੈਂ ਤੁਹਾਨੂੰ ਐਂ ਕਹਿੰਦੀ ਸੀ ਜੇ ਕੱਲ ਨੂੰ ਆਪਾਂ ਉਧਰ ਜਾ ਆਉਂਦੇ ਏਜੰਟ ਵੱਲ ਹਨਾ ਵੀ ਕਿਉਂ ਦਿਨ ਪਾਈ ਜਾਂਦੇ ਆ ਵਿੱਚ ਫਿਰ ਐਂ ਹੋਊਗਾ ਨਾ ਮੈਨੂੰ ਇੱਕੋ ਦਮ ਛੁੱਟੀ ਨਹੀਂ ਮਿਲਣੀ ਜਾਂ ਤਾਂ ਐਂ ਕਰਾਂਗੇ ਵੀ ਤੁਸੀਂ ਆ ਜਾਇਓ ਉਦੋਂ ਬਾਅਦ ਘਰੇ ਆ ਜਾਇਓ ਫਿਰ ਮੈਂ ਉੱਥੇ ਜਾ ਕੇ ਹਾਫੜੇ ਲੈ ਕੇ ਆ ਜਾਊਂ ਬਾਈ ਕੋ ਨਾ ਮੈਂ ਛੁੱਟੀ ਮਿਲ ਜਾ ਤੇ ਜਾ ਕੇ ਦੱਸਣਾ ਪਊਗਾ ਰੀਤ ਨੂੰ ਚਲੋ ਠੀਕ ਹੈ ਜੀ ਫਿਰ ਹਾਂ ਦੇਖ ਲਓ ਤੁਸੀਂ ਆਪਾਂ ਫਿਰ ਦੁਪਹਿਰੇ ਚਲੇ ਜਾਵਾਂਗੇ ਠੀਕ ਹੈ ਠੀਕ ਹਾਂ ਤੁਸੀਂ ਐਂ ਕਰੋ ਡਾਕੂਮੈਂਟ ਵਗੈਰਾ ਸਾਰੇ ਹੁਣ ਚੱਕ ਲੈ ਜਾਣਾ ਕੋਈ ਡਾਕੂਮੈਂਟ ਨਾ ਰੱਖਿਓ ਠੀਕ ਹੈ ਜੀ ਰਿਸ਼ਤੇਦਾਰ ਹੈਗੇ ਚਲ ਇਹਨਾਂ ਨੂੰ ਪਤਾ ਹੋਊਗਾ ਨਹੀਂ ਪੁੱਤ ਆਪਣਾ ਦੱਸਣ ਦਾ ਹੱਕ ਹੈ ਫਿਰ ਕੀ ਕਹਿੰਦਾ ਇਹ ਤਾਂ ਐਂ ਕਹਿੰਦੇ ਵੀ ਚੱਲ ਕੋਈ ਗੱਲ ਨੀ ਵੀ ਇੱਕ ਵਾਰੀ ਮੈਂ ਆਪ ਕਾਲ ਨਾਲ ਗੱਲ ਕਰਕੇ ਦੇਖੂਗਾ ਬਾਕੀ ਇਹ ਵੀ ਐਂ ਕਹਿੰਦੇ ਸੀ ਰਾਜਪਾਲ ਵਾਂਗੂ ਵੀ ਆਏ ਹਾਂ ਵੀ ਕੱਲ੍ਹ ਨੂੰ ਕਿਸੇ ਮਿਹਨਤ ਥੱਲੇ ਨਾ ਹੋ ਜਾਵੇ ਆਪਾਂ ਹਨਾ ਵੀ ਚੱਲ ਜੇ ਕਿਸ਼ਤਾਂ 'ਚ ਗੱਲ ਹੁੰਦੀ ਹੈ ਤਾਂ ਉਹ ਵਧੀਆ ਹੈਗੀ ਆ ਨਹੀਂ ਪੁੱਤ ਜੇ ਕਾਲੀ ਹੋਰੀ ਕਹਿਣਗੇ ਆਪਾਂ ਫ੍ਰੀ ਤਾਂ ਵੀ ਨਹੀਂ ਲੈਂਦੇ ਠੀਕ ਹੈ ਇੰਨਾ ਕਰ ਲਾਂਗੇ ਵੀ ਪੈਸੇ ਘੱਟ ਦੇ ਦਾਂਗੇ ਦੇਵਾਂਗੇ ਉਹਨਾਂ ਨੂੰ ਪੈਸੇ ਤਾਂ ਹੀ ਮੈਂ ਕਹਿੰਦੀ ਐਂ ਉਹ ਕਹਿੰਦੇ ਆ ਫਿਰ ਜਿਵੇਂ ਉਹ ਕਹਿਣਗੇ ਆਪਾਂ ਨੂੰ ਤਾਂ ਵੀ ਕਰਨਾ ਪਊਗਾ ਮੰਮੀ ਹਨਾ ਨਹੀਂ ਭਾਈ ਜਮਾਈ ਭਾਈ ਸੋਚ ਸੋਚਦਾ ਹੁੰਦਾ ਉਹਨੇ ਵੀ ਸੋਚ ਕੇ ਗੱਲ ਕਹੀ ਹੈ ਵੀ ਅਗਲੇ ਕਹਿਣਗੇ ਕੱਲ ਨੂੰ ਇਸੇ ਨੂੰ ਵੀ ਮਿਹਣਾ ਹੋ ਜਾਂਦਾ ਹੈ ਵੀ ਤੇਰੇ ਸਾਲੇ ਨੂੰ ਤਾਂ ਫ੍ਰੀ ਘਰ ਦਿੱਤਾ ਸੀ ਤੂੰ ਕੀ ਬੋਲਣ ਨੂੰ ਮਰਦਾ ਅੱਜ ਕੱਲ ਪਤਾ ਹੀ ਨਹੀਂ ਹੁੰਦਾ ਕਿਹੜੇ ਵੇਲੇ ਅਗਲਾ ਕੋਈ ਮਿਹਣਾ ਦੇ ਦੇ ਹਾਂ ਹੀ ਇਹ ਕਹਿੰਦਾ ਸੀ ਅੱਜ ਤਾਂ ਆਪਾਂ ਵਰਤਦੇ ਹਾਂ ਵਧੀਆ ਹਨਾ ਕੱਲ ਨੂੰ ਕੋਈ ਪਤਾ ਹੀ ਨਹੀਂ ਹੁੰਦਾ ਕਦੋਂ ਵਿਗੜ ਜੇ ਬੰਦੇ ਦੀ ਹਨਾ ਤੇ ਕੱਲ ਨੂੰ ਫਿਰ ਅਗਲਾ ਮਿੰਟ 'ਚ ਕੋਈ ਗੱਲ ਕਹੇ ਆਪਦਾ ਮਰਨ ਹੋ ਜਾਂਦਾ ਫਿਰ ਹਾਂ ਤੇ ਆਉਣ ਦਾ ਪੁੱਛਿਆ ਸੀ ਤੂੰ ਹਾਂ ਸੱਚੋ ਪੁੱਛਿਆ ਸੀ ਮੈਂ ਕੱਲੇ ਨਾ ਨਾ ਕੱਲੇ ਹੀ ਆਉਣਗੇ ਉਹ ਨਾਲੇ ਸਦਿਆ ਹੀ ਆਉਣਗੇ ਤੇ ਤੇਰੀ ਸੱਸ ਵੀ ਆ ਜਾਂਦੀ ਨਾਲ ਕੁੜੇ ਪਤਾ ਨਹੀਂ ਕੋਈ ਘਰੇ ਕੰਮ ਹੋਊਗਾ ਫਿਰ ਉਹਨੂੰ ਘਰੇ ਨਹੀਂ ਕੋਈ ਹੋਣਾ ਅੱਛਾ ਹਾਂ ਤਾਂ ਕਰਕੇ ਇਕੱਲੇ ਆਉਣਗੇ ਤੇ ਰਾਜਪਾਲ ਨੂੰ ਵੀ ਕਹਿ ਦਿਓ ਕਹਿੰਦੇ ਸੀਗੇ ਵੀ ਘਰੇ ਰਹੂਗਾ ਹਨਾ ਜਦੋਂ ਆ ਕੇ ਵਾਗੇ ਦੁਆ ਕੋਈ ਨਾ ਫਿਰ ਰਾਜਪਾਲ ਨੂੰ ਕਹਿ ਦੇ ਵੀ ਸਬਜ਼ੀ ਸੁਬਜ਼ੀ ਕੋਈ ਵਧੀਆ ਲਿਆ ਕੇ ਰੱਖ ਲਿਆ ਜੀ ਤੜਕੇ ਸਨੇਹਾ ਕਿੱਥੇ ਜਾਊਗਾ ਇਹ ਹਾਂ ਮੈਂ ਚੱਲ ਮੈਂ ਕੋਈ ਨਾ ਦੇਖਦੀ ਹਾਂ ਚੰਗਾ ਫਿਰ ਕਰਤਾ ਫੀਟਰ ਜਾਂ ਲੋਟ ਹਾਂ ਫੀਟਰ ਜਾਂ ਤਾਂ ਕਰਤਾ ਉਹਦਾ ਹਵਾ ਲਈ ਸੀ ਉਹਨੇ ਹਵਾ ਹੀ ਕੱਢ ਕੇ ਤੇਲ ਪਾਤਾ ਸੀ ਮੈਂ ਚੱਲ ਪਿਆ ਕੇ ਰਹਿੰਦਾ ਮੈਂ ਤਾਂ ਬਥੇਰਾ ਮੱਥਾ ਉਹਨੇ ਮੁੰਡੇ ਨੇ ਮਾਰਿਆ ਤੇ ਚੱਲਿਆ ਨੀਗਾ ਹਰ ਕਿਉਂ ਮੈਂ ਜਿਕਰ ਸੰਨੀ ਸਿੱਟਤੀ ਚੱਲੂਗਾ ਕਿੱਥੋਂ ਜੇ ਤੇਲ ਤਾਂ ਦੇਣੇ ਨਹੀਂ ਵੀ ਹੈਗਾ ਕਿਸੇ ਨਹੀਂ ਲੈ ਉਹ ਤਾਂ ਹੁਣ ਉਹਨੇ ਵੇਖਣਾ ਸੀਗਾ ਹੁਣ ਮੈਂ ਕਿਹੜਾ ਹੁਣ ਤੇਲ ਪਾਉਣਾ ਸੀ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਬੇਬੇ ਹੈ ਅਗਲੇ ਨੂੰ ਕਹੇ ਤੇ ਵੀ ਭਾਈ ਮਾੜਾ ਤੇਲ ਪਾਣੀ ਚੈੱਕ ਕਰ ਲੈ ਇਹਦੇ 'ਚ ਮੈਂ ਤਾਂ ਹੁਣ ਉਹਨੂੰ ਕਹਿ ਕੇ ਆਵਾਂ ਤਾਂ ਚਾਹ ਕਰਨ ਲੱਗ ਗਈ ਮੈਂ ਹਾਂ ਚੱਲ ਚਾਹ ਪੀ ਜੂਗਾ ਘੁੱਟ ਉਹ ਆਰੰਭ ਬਹੁਤ ਚੱਲਦਾ ਨਹੀਂ ਆ ਕਿ ਪਤਾ ਨਹੀਂ ਕੀ ਹੋ ਗਿਆ ਜਿਹੜਾ ਵਿੱਚ ਰੇਤਾ ਮਿੱਟੀ ਹੁੰਦਾ ਉਹ ਖਿੱਚ ਜਾਂਦਾ ਪੰਪ ਮੁੜ ਕੇ ਉਹ ਨਿਓਜਲਾਂ ਵੱਢੀ ਜਾਂਦਾ ਹਾਂ ਇਹ ਤਾਂ ਹੈਗਾ ਫਿਰ ਹੁਣ ਮੈਨੂੰ ਕੀ ਪਤਾ ਸੀਗਾ ਤੇ ਉਹ ਰਾਜਪਾਲ ਆਇਆ ਸੀ ਮੇਰੇ ਕੋਲੇ ਉਹਨੇ ਕਰੀ ਹੋਊਗੀ ਮੈਂ ਲੱਗਦਾ ਉਹਦੀ ਮੰਮੀ ਨੇ ਗੱਲ ਉਹਨਾਂ ਨਾਲ ਅੱਛਾ ਤੇ ਕਹਿੰਦਾ ਵੀ ਐਂ ਕਰਕੇ ਵੀ ਬਾਈ ਅਸੀਂ ਪੈਸੇ ਦੇ ਦਿਆਂਗੇ ਕਹਿੰਦਾ ਥਾਂ ਦੇ ਕਹਿੰਦਾ ਜੇ ਤੁਸੀਂ ਉਹ ਕਰਨਾ ਮੈਂ ਯਾਰ ਪੈਸਿਆਂ ਵਾਲੀ ਤਾਂ ਕਿਹੜੀ ਗੱਲ ਆ ਹੈ ਮੈਂ ਕਿਹਾ ਬਾਕੀ ਐਂ ਗੱਲ ਸਵੇਰ ਨੂੰ ਹੁਣ ਮੇਰਾ ਭੈਣ ਭਰਾ ਆਊਗਾ ਇੱਥੇ ਰਿਸ਼ਤੇਦਾਰ ਤਾਂ ਆਉਣਗੇ ਹੈ ਨਾ ਵੀ ਹੁਣ ਅਗਲਾ ਵੀ ਬਸ਼ਰਮੀ ਮੰਨਦਾ ਹੈ ਸਵੇਰ ਨੂੰ ਮੈਂ ਅਗਲਾ ਕਹੂ ਯਾਰ ਵੀ ਕਿਰਾਏ 'ਤੇ ਬੈਠੇ ਉਹਨਾਂ ਦਾ ਰਿਸ਼ਤਾ ਲੈ ਲਿਆ ਹੈ ਨਾਲੇ ਐਂ ਕਹੂ ਅਗਲਾ ਵੀ ਨਾਲੇ ਤਾਂ ਰਿਸ਼ਤੇਦਾਰ ਆ ਇਹਨਾਂ ਦੇ ਨਾਲੇ ਇਹਨਾਂ ਤੋਂ ਕਿਰਾਇਆ ਲਈ ਜਾਂਦੇ ਆ ਵੀ ਬਾਹਲੇ ਪੈਸੇ ਦਾ ਲੋਭ ਕਰਦੇ ਆ ਇਹ ਉਹ ਤਾਂ ਹੈਗਾ ਬੇਬੇ ਬਾਕੀ ਚੱਲ ਵਿਚਾਰੇ ਦਾ ਬਣ ਜੂਗਾ ਕੋਈ ਸਾਹਿਬ ਦੇ ਅਰਗਾ ਹੀ ਆ ਹੈ ਪਰ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਤੇ ਉਹ ਮੰਨਣਗੇ ਉਹ ਚੱਲ ਆਪਾਂ ਤਾਂ ਅਗਲੇ ਨੂੰ ਕਹੇ ਤਾਂ ਮੰਨਣ ਨਾ ਮੰਨਣ ਉਹ ਤਾਂ ਹੁਣ ਉਹਨਾਂ ਦੀ ਸਿਰ ਦਰਦੀ ਆ ਕੀ ਆਦਾ ਸੀ ਕਹਿੰਦਾ ਰੱਖ ਲਾਂਗੇ ਹਾਂ ਕਹਿੰਦਾ ਬਈ ਥਾਂ ਤਾਂ ਅਸੀਂ ਰੱਖ ਲਾਂਗੇ ਮੈਂ ਪੈਸੇ ਦੇ ਦਿਆਂਗੇ ਯਾਰ ਐਂ ਕਹਿੰਦਾ ਹੁਣ ਵੀ ਚੱਲ ਤੁਸੀਂ ਵੀ ਆਪਦਾ ਬਣਾਇਆ ਮੈਂ ਕਿਹਾ ਜੇ ਅਸੀਂ ਦੋ ਭਰਾ ਹੁੰਦੇ ਫਿਰ ਵੀ ਅੱਡੋ ਅੱਡ ਹੋ ਹੀ ਜਾਂਦਾ ਕੰਮ ਹੈ ਮੈਂ ਕਿਹਾ ਐਂ ਸਮਝ ਲਾਂਗੇ ਵੀ ਚੱਲ ਅਸੀਂ ਦੋ ਭਾਈ ਸੀ ਭਈ ਆ ਤੇਰੇ ਹਿੱਸੇ ਆ ਗਿਆ ਮੈਂ ਕਿਹਾ ਹੈ ਮੈਂ ਕਿਹਾ ਬਾਕੀ ਰਹਿਣਾ ਹੀ ਨਹੀਂ ਮੈਂ ਤਾਂ ਇੱਥੇ ਕਿਹੜਾ ਰਹਿਣਾ ਗਾ ਮੈਂ ਕਿਹਾ ਬੇਬੇ ਆ ਇਕੱਲੀ ਚੱਲ ਉਹਨੂੰ ਭਾਈ ਮਾੜਾ ਮੋਟਾ ਤੂੰ ਦਵਾਈ ਬੂਟੀ ਕੋਈ ਲੋੜ ਹੁੰਦੀ ਆ ਦਵਾ ਲਿਆ ਕਰ ਨਹੀਂ ਐਂ ਤਾਂ ਤੇਰੇ ਬਿਨਾਂ ਕਹਿਣ ਤੋਂ ਆਖੇ ਤਾਂ ਖਰੋ ਲੱਗ ਜਾਂਦਾ ਗਾ ਜੇ ਕੋਈ ਚੀਜ਼ ਵਸਤ ਮੰਗਾਉਣੀ ਹੁੰਦੀ ਆ ਮੈਂ ਜਾਂ ਹਰਪ੍ਰੀਤ ਨੇ ਕੋਈ ਦਾਲ ਸਬਜ਼ੀ ਉਹ ਵੀ ਆਖੇ ਤਾਂ ਲੱਗ ਜਾਂਦਾ ਬਾਕੀ ਐਂ ਹੁੰਦਾ ਬੇਬੇ ਲੋਕ ਗੁਰਦੁਆਰੇ ਦੇ ਨਾਂ ਲਵਾ ਦਿੰਦੇ ਆ ਥਾਂ ਜਾ ਕੇ ਹੈ ਕੋਈ ਇਹਨੇ ਜ਼ਮੀਨ ਲਵਾਤੀ ਉਹ ਵੀ ਤਾਂ ਅਗਲਾ ਉੱਥੇ ਦਾਨ ਕਰ ਹੀ ਦਿੰਦਾ ਇਹ ਤਾਂ ਹੈ ਚੱਲ ਜੇ ਤਾਂ ਭਾਈ ਉਹ ਮੰਨੇ ਇਸ ਲੋਟ ਤਾਂ ਠੀਕ ਹੈ ਨਹੀਂ ਫਿਰ ਆਪਾਂ ਬਾਹਰੀ ਦਾਬ ਨਹੀਂ ਪਾਉਂਦੇ ਕੀ ਪਤਾ ਅਗਲੇ ਢਿੱਡ 'ਚ ਕੀ ਹੁੰਦਾ ਹਨਾ ਹਾਂ ਇਹ ਤਾਂ ਹੈਗਾ ਬਾਕੀ ਮੈਂ ਕਰੂੰ ਨਾ ਮੈਂ ਲਾਡੀ ਨੂੰ ਕਹਿ ਦੂੰਗਾ
ਹੈ ਵੀ ਉਹ ਮਨਾ ਲੂਗਾ ਇਹਨਾਂ ਨੂੰ ਹਾਂ ਵੀ ਚੱਲ ਭਾਈ ਵੀ ਆਪਾਂ ਦੇ ਦਿਆਂਗੇ ਥਾਂ ਇਹਨਾਂ ਨੂੰ ਹਨਾ ਉਹਦੇ ਉਹਦਾ ਕਿਹਾ ਤਾਂ ਨਹੀਂ ਮੋੜਦੇ ਉਹ ਆਹੋ ਐਂ ਤਾਂ ਹੈ ਚੱਲ ਜੇ ਫਿਰ ਜਮਾਂ ਮੂਲੋ ਹੀ ਨਾ ਮੰਨੇ ਫਿਰ ਕਹੇ ਕੋਈ ਨਹੀਂ ਜਦੋਂ ਹੋਏ ਉਦੋਂ ਦੇ ਦਿਓ ਆਹੋ ਚੱਲ ਐਂ ਤੇਰਾ ਉਹ ਕਰ ਦਿਆਂਗੇ ਫਿਰ ਆਪਾਂ ਨਾ ਕਰਵਾ ਦਿਆਂਗੇ ਆਪਾਂ ਤੰਗ ਨਹੀਂ ਕਰਦੇ ਪਰ ਕਿਰਾਏ ਪਾੜੇ ਦਾ ਤਾਂ ਆਪਾਂ ਹੁਣ ਜਮੀ ਨਹੀਂ ਕਰਨਾਗਾ ਉਹਦੇ ਨਾਲ ਬੇਬੇ ਕੀ ਹੋਈ 2000 2000 2000 ਨਾਲ ਉਹਦੇ ਨਾਲ ਫਰਕ ਪੈਂਦਾ ਬਾਕੀ ਅਗਲੇ ਨੇ ਆਪਣੀ ਐਡੀ ਰੱਖੀ ਆ ਆਪਣੇ ਕਹਿਣ ਤੇ ਗੱਲ ਨਹੀਂ ਹੋਈ ਯਾਰ ਰਸਤਾ ਦੇਤਾ ਨਹੀਂ ਅਗਲਾ ਅੱਜ ਕੱਲ ਕੌਣ ਤੇਜਦਾ ਕਿਸੇ ਦੇ ਨਾਲੇ ਹੁਣ ਕਿੰਨੇ ਰਿਸ਼ਤੇ ਵਾਲੇ ਆ ਕੇ ਮੁੜ ਗਏ ਸੀ ਲਾਡੀ ਨੂੰ ਹੁੰਦਾ ਨਹੀਂ ਸੀ ਰਿਸ਼ਤਾ ਉਹੀ ਤਾਂ ਗੱਲ ਆ ਚੱਲ ਨਾਲੇ ਉਹਦਾ ਘਰ ਵੱਜ ਗਿਆ ਉਹੀ ਤਾਂ ਹੈ ਨਾਲੇ ਚੱਲ ਮੇਰੀ ਜਾਨ ਸੌਖੀ ਹੋ ਗਈ ਮੈਨੂੰ ਵੀ ਐਂ ਹੋਗਾ ਚੱਲ ਜਵਾਕ ਵਿਆਹ ਹੈਗਾ ਆਪਦਾ ਵੀ ਤੈਨੂੰ ਪਤਾ ਪੇਕਿਆਂ ਨਾਲ ਹੀ ਹੁੰਦਾ ਬੁੜੀ ਦਾ ਤਾਂ ਕੀ ਆਏ ਆ ਬੇਬੇ ਗੱਲ ਵੀ ਚੱਲ ਹੁਣ ਨਾਲ ਲਾਡੀ ਦੀ ਜ਼ਿੰਦਗੀ ਬਣ ਜੂਗੀ ਉਹ ਲੱਕੜ ਨਾਲ ਲੋਹਾ ਤਰਨ ਵਾਲੀ ਗੱਲ ਆ ਜੇ ਟੱਪ ਕੇ ਬਾਹਰ ਚੱਲ ਜਿਹੋ ਜਿਹਾ ਹੁਣ ਉਹੀ ਗੱਲ ਜਿਹੋ ਜਿਹਾ ਪਹਿਲਾਂ ਹੋਣਾ ਸੀ ਗੱਲਾਂ ਚੱਲ ਹਨਾ ਉਹੋ ਜਿਹਾ ਅਗਲਾ ਵੀ ਭੁੱਲ ਜਾਂਦਾ ਵੀ ਭਾਈ ਐਂ ਕਰਿਆ ਸੀ ਅਗਲੇ ਨੇ ਹਨਾ ਉਹੀ ਤਾਂ ਹੈ ਤਾਂ ਹੀ ਤਾਂ ਮੈਨੂੰ ਤਾਂ ਆਪ ਬਥੇਰਾ ਵੱਡਾ ਲਾਂਭਾ ਰਹਿੰਦਾ ਇਸ ਗੱਲ ਦਾ ਵੀ ਮੈਨੂੰ ਵੀ ਐਂ ਰਹਿੰਦਾ ਵੀ ਮੈਂ ਮੇਰੀ ਵਜ੍ਹਾ ਨਾਲ ਇਹਨਾਂ ਨਾਲ ਐਂ ਹੋਇਆ ਅਤੇ ਵੀ ਮੈਂ ਇਹਨਾਂ ਨੂੰ ਆਪਦੇ ਬਰਾਬਰ ਰੱਖਾਂ ਵੀ ਚੱਲ ਜਿੰਨੀ ਕੁ ਆਪਣੀ ਬਾਹ ਲੱਗੀ ਆਪਾਂ ਲਾਈ ਹੈ ਹਾਂ ਅੱਗੇ ਇਹਨਾਂ ਦੇ ਕਰਮ ਨੇ ਭਾਈ ਮੈਂ ਤਾਂ ਕੋਈ ਪਹਿਲਾਂ ਵੀ ਨਹੀਂ ਮੂੰਹ ਢੱਡ ਕੇ ਮੰਗਿਆ ਸੀ ਇਹਨਾਂ ਤੋਂ ਕੁਛ ਚੱਲ ਜਿਹੜਾ ਕੁਛ ਹੋ ਗਿਆ ਬਸ ਉਹ ਵਧੀਆ ਉਹ ਤਾਂ ਫਿਰ ਹੁਣ ਪਰਮਾਤਮਾ ਨੇ ਸਾਰੇ ਦੀ ਗੱਲ ਨਹੀਂ ਸੀਗੀ ਕੋਈ ਮੇਰੇ ਵੀ ਉਦੋਂ ਚੱਲ ਜਿਹੜਾ ਕੁਛ ਉਹ ਤਾਂ ਲੰਘ ਗਿਆ ਟਾਈਮ ਅੱਜ ਦੇ ਟਾਈਮ 'ਚ ਚੱਲ ਫਿਰ ਵੀ ਬਰਾਬਰ ਤਾਂ ਹੋ ਜੂਗਾ ਜੇ ਬਾਹਰ ਜਾ ਵੜਿਆ ਬਥੇਰੇ ਸਾਲ ਪੁੱਜੀ ਆ ਮੈਂ ਵੀ ਉਹਨਾਂ ਗੱਲਾਂ ਨੂੰ ਯਾਦ ਕਰ ਕਰਕੇ ਚੱਲ ਹੁਣ ਮੈਨੂੰ ਵੀ ਆਏ ਆਤਮਾ ਜੀ ਨੂੰ ਆਏ ਸਾਂਝਾ ਸੌਖਾ ਆਉਂਦਾ ਵੀ ਚੱਲ ਜਵਾਕ ਦਾ ਘਰ ਵੱਜ ਗਿਆ ਨਾਲੇ ਚੱਲ ਭਾਈ ਭਰਜਾਈ ਆ ਉਹ ਨਹੀਂ ਮੇਰੇ ਕਦੇ ਸਿਰੇ ਗਈ ਸੀ ਚੱਲ ਉਹਦਾ ਮੂੰਹ ਮੱਥਾ ਰਹਿ ਗਿਆ ਕਿਵੇਂ ਤੇ ਸਬਰ ਹੀ ਹੁੰਦਾ ਹਾਂ ਹੁਣ ਤੂੰ ਦੇਖ ਲੈ ਕਦੇ ਮਾਮੀ ਨੇ ਗੱਲ ਮੂਹਰੇ ਲਿਆਂਦੀ ਆ ਉਹ ਨਾ ਜਮਾਂ ਨਹੀਂ ਲਿਆਂਦੀ ਕਦੇ ਨਹੀਂ ਵੇਖ ਲੈ ਗਿਆ ਆਇਆ ਤੋਂ ਵੀ ਉਹ ਗੱਲ ਛੇੜੀ ਹੋਵੇ ਭਾਈ ਤੁਹਾਡੀ ਵਜ੍ਹਾ ਨਾਲ ਆਈ ਹੋ ਗਿਆ ਸਾਡਾ ਉਹੀ ਤਾਂ ਗੱਲ ਹੈਗੀ ਤਾਂ ਹੀ ਤਾਂ ਮੈਨੂੰ ਆਪਦਾ ਢਿੱਡ ਮੇਰਾ ਮੱਚਦਾ ਰਹਿੰਦਾ ਵੀ ਦੇਖ ਲੈ ਜਮਾਂ ਕਦੇ ਮਿਹਣਾ ਨਹੀਂ ਦਿੱਤਾ ਉਹਨੇ ਮੈਨੂੰ ਇਸ ਗੱਲ ਦਾ ਵੀ ਹੁਣ ਆਹ ਜਿਹੜੇ ਇਹਨਾਂ ਦੇ ਜਵਾਕਾਂ ਚੱਲਣ ਦੇ ਫਰਜ਼ ਤਾਂ ਹੀ ਆ 2 ਰੁਪਏ ਮੈਂ ਕੁੜੀ 'ਤੇ ਲਾਈ ਜਾਂਦੀ ਹਾਂ ਪੜ੍ਹਾਈ 'ਤੇ ਹੋਰ ਕਿਉਂ ਲਾਈ ਜਾਂਦੀ ਹਾਂ ਬਾਕੀ ਹੋਰ ਵੀ ਹੈ ਗੱਲ ਮੈਂ ਆਪਣੇ ਬਾਣੀ ਨਾਲ ਵੀ ਕਰੀ ਸੀ ਗੱਲ ਮੈਂ ਕਿਹਾ ਵੀ ਭਾਈ 10-15 ਲੱਖ ਰੁਪਇਆ ਕਰਕੇ ਰੱਖੀ ਹੱਥ ਥੱਲੇ ਮੈਂ ਕਿਹਾ ਜੀ ਭਾਵੇਂ ਮੇਰਾ ਬਾਂਹ ਲਿਖਾ ਲਈ ਮੈਂ ਕਿਹਾ ਵੀ ਸਾਨੂੰ ਭਾਈ ਕੋਈ ਐਮਰਜੈਂਸੀ ਲੋੜ ਪਏਗੀ ਅਤੇ ਮੈਂ ਕਿਹਾ ਸਾਨੂੰ ਪੈਸੇ ਦੇਣੇ ਪੈਣਗੇ ਕਿਉਂ ਆਏ ਆ ਤੇ ਹੁਣ ਲਾਡੀ ਤੋਂ ਇੰਨੇ ਪੈਸੇ ਕਿੱਥੋਂ ਹੋਣੇ ਆ ਇਕੱਲੇ ਤੋਂ ਹੋਣੇ ਵੀ ਨਹੀਂ ਉਹੀ ਤਾਂ ਗੱਲ ਆ ਉਹ ਤਾਂ ਆਪਾਂ ਨੂੰ ਮਦਦ ਕਰਨੀ ਪਊ ਉਹਦੀ ਚੱਲ ਕੇਰਾਂ ਸਹਾਰਾ ਲਾ ਦਿਆਂਗੇ ਮੁੜ ਕੇ ਚੱਲ ਕੇ ਅਗਲਾ ਰੋਟੀ ਪਾ ਜਾਂਦਾ ਆਪੇ ਮੁੜ ਕੇ ਚੱਲ ਤੁਰਿਆ ਫਿਰਦਾ ਜਿਵੇਂ ਲੋਟ ਆਉਂਦਾ ਮੁੜ ਮੜਾ ਜਾਂਦੇ ਆ ਪੈਸੇ ਨਾਲੇ ਉਹ ਕਿਹੜਾ ਆਪਾਂ ਤੋਂ ਫਿਰ ਮੁਕਰੀ ਖਾਂਦਾ ਜਦੋਂ ਹੋਏ ਆਪੇ ਮੋੜ ਦੂਗਾ ਮੋੜਨੇ ਤਾਂ ਹੋਣੀ ਆ ਚੱਲ ਬਾਕੀ ਮੋੜਨੇ ਆ ਹੁਣ ਜੇ ਨਾ ਹੱਥ ਪਿਆ ਅਗਲੇ ਨੇ ਵਿਆਜ ਭਰਨਾ ਹੈ ਆਪੇ ਵਿਆਜ ਭਰੀ ਜਾਊਗਾ ਜਦੋਂ ਹੋਏ ਉਦੋਂ ਮੋੜ ਦੂਗਾ ਨਾਲੇ ਉਹ ਕਿ ਇਧਰੋਂ ਗਰੀਬ ਦਿੱਤੀ ਦਾ ਫਾਇਦਾ ਹੋ ਜਾਊਗਾ ਨਾਲੇ ਚੱਲ ਉਹਦਾ ਫਾਇਦਾ ਹੋ ਜਾਊਗਾ ਹੁਣ ਤਾਂ ਦੋਨੇ ਤੇਰਾ ਆਪਦੀਆਂ ਹੀ ਆਪਦਾ ਰਿਸ਼ਤੇਦਾਰ ਨੇ ਕਿਹੜਾ ਬਗਾਨੇ ਹੈਗੇ ਬਾਕੀ ਹੁਣ ਆਏ ਆ ਬੇਬੇ ਸਵੇਰ ਨੂੰ ਕੋਈ ਆਪਣਾ ਰਿਸ਼ਤੇਦਾਰ ਆਉਂਦਾ ਹਨਾ ਹੁਣ ਪਤਾ ਤਾਂ ਸਾਰੇ ਰਿਸ਼ਤੇਦਾਰੀਆਂ ਜੀ ਆ ਕਿ ਭਾਈ ਆਪਾਂ ਰਿਸ਼ਤਾ ਕਰਾਇਆ ਸਵੇਰ ਨੂੰ ਆਪਾਂ ਉੱਥੇ ਉਹ ਲਿਜਾ ਕੇ ਵਾੜਾਂਗੇ ਉਸ ਘਰੇ ਅਗਲਾ ਕੋਈ ਹਰੇ ਤਾਂ ਕਿਰਾਏ 'ਤੇ ਬੈਠਿਆਂ ਦਾ ਰਿਸ਼ਤਾ ਕਰਾਤਾ ਨਾ ਤੇਰੀ ਭੂਆ ਵਾਲਾ ਫੋਨ ਆਇਆ ਸੀ ਉਹ ਮੈਂ ਆਦੀ ਸੀਗੀ ਕਹਿੰਦੀ ਆ ਕਿ ਐਂ ਕਰਕੇ ਜਿਹੜੇ ਕਿਰਾਏ 'ਤੇ ਬਿਠਾਇਆ ਕਿ ਮੈਂ ਗੱਲ ਸੁਣੀ ਮੈਂ ਕਿਹਾ ਉਹ ਭਾਈ ਇਕੱਠ ਵੱਠ ਨਹੀਂ ਕਰਿਆ ਮੈਂ ਕਿਹਾ ਨਹੀਂ ਤਾਂ ਤੈਨੂੰ ਵੀ ਸੁਨੇਹਾ ਲਾਉਂਦੇ ਮੈਂ ਕਿਹਾ ਚੁੰਨੀ ਚੜਾਵਾ ਜਿਹਾ ਕਰਤਾ ਚੱਲ ਕਹਿੰਦੀ ਚੱਲ ਵਧੀਆ ਹੋ ਗਿਆ ਉਹ ਤਾਂ ਆਪ ਆਪਣੀ ਮੇਰ ਕਰਾਉਂਦੀਆਂ ਨੇ ਸਮਾਂ ਵਿਚਾਰੀਆਂ ਕਹਿੰਦੀਆਂ ਚੱਲ ਆ ਤਾਂ ਬਾਹਲਾ ਵਧੀਆ ਹੋ ਗਿਆ ਲਾਡੀ ਹੁਣ ਸਾਰੇ ਰਿਸ਼ਤੇਦਾਰੀਆਂ 'ਚ ਆਉਂਦਾ ਜਾਂਦਾ ਹੈ ਨਾ ਹਾਂ ਇਹ ਤਾਂ ਹੈਗਾ ਹਾਂ ਅਤੇ ਵਧੀਆ ਕੀਤਾ ਕਹਿੰਦੀ ਚੱਲ ਆ ਤਾਂ ਤੁਸੀਂ ਨਾਲੇ ਇਹਨਾਂ ਦਾ ਗਰੀਬਾਂ ਦਾ ਫਾਇਦਾ ਹੋ ਗਿਆ ਨਾਲੇ ਕਹਿੰਦੀ ਚੱਲ ਉਹ ਕਿਉਂ ਟਿਆ ਗਿਆ ਜਵਾਕ ਪਰੇ ਚੱਲ ਕੋਈ ਨਹੀਂ ਮੈਂ ਲਾਡੀ ਨਾਲ ਕਰੂੰਗਾ ਗੱਲ ਅਤੇ ਉਹਨੂੰ ਕਹੂੰਗਾ ਵੀ ਤੂੰ ਮਨਾ ਇਹਨਾਂ ਨੂੰ ਅਤੇ ਆਪਾਂ ਥਾਂ ਦੇ ਦਿੰਦੇ ਹਾਂ ਨਾਲੇ ਬੇਬੇ ਆਏ ਹਾਂ ਸਾਰੀਆਂ ਸਾਰੇ ਪੜਦੇ ਕੱਜੇ ਜਾਣਗੇ ਹਾਂ ਇਹ ਤਾਂ ਹੈ ਉਹੀ ਗੱਲ ਵੀ ਅਗਲਾ ਸਾਣ ਆਏ ਮੰਨੂਗਾ ਵੀ ਯਾਰ ਜਿਹੋ ਜਿਹਾ ਸਾਡਾ ਗਵਾਇਆ ਸੀ ਉਹੋ ਜਿਹਾ ਭਾਈ ਸਾਡੀ ਮਦਦ ਕਰਦੇ ਇਹ ਤਾਂ ਹੈ ਚੱਲ ਕੋਈ ਨਹੀਂ ਪਾਣੀ ਤਾਂ ਨਹੀਂ ਪੀ ਲਾ ਮੈਂ ਪੀ ਲਾ ਚਾਹ ਕਰੀ ਪਈ ਨਾਲੇ ਚਾਹ ਦੀ ਘੁੱਟ ਪੀ ਲਾ ਜੇ ਰੋਟੀ ਖਾਣੀ ਆ ਰੋਟੀ ਖਾ ਲਾ ਚੰਗਾ